दुनिया भर में स्काई चैनल 7-7-4 राही पॉलिटिक्स पंजाब देख रहा साढ़े प्यारे दर्शकों आप जी नूं अज दियां हफ्तावारी सरगर्मियां दे विच जी आयां नूं जी मैं तुहाडा अपना दुपिंदर जी सिंह फतेह प्रवान करनी वाहिगुरू जी का खालसा वाहिगुरू जी की फतेह। हफ्तावारी सरगर्मियां तकरीबन इस हफ्ते दे विच जिन्नियां वी घटनावां हुंदियां ने असीं उहनां दी चर्चा जिहड़ी आ उह तुहाडे नाल खास इस प्रोग्राम दे विच करिया करदे आ शनिचर और एतवार। सो दोनों दिन जिहड़े आ हफ्तावारी सरगर्मियां लई रखे हुए आ। सो इहदे विच असीं कोशिश करी दी आ कि नवीं खबरां दे नालों जो कुछ इस हफ्ते दे विच होया उहदा लेखा जोखा तुहाडे नाल खुल के जिहड़ा उह कीता जावे और ये प्रोग्राम जिहड़ा तकरीबन एक घर वांग जिवें आपां बहि के गलबात करदे आ एक कैजुअल प्रोग्राम रखीदा इहदे विच जिन्ने भी मेहमान आउंदे आ सो उहनां नूं भी खुल के बोलण दी जिहड़ी आ इजाजत हुंदी आ। खुल के बोलण तों भाव इह नहीं कि जो मर्जी बोल लो, खुल के बोलण तों भाव कि डिस्कशन जिहड़ी आ इह बिल्कुल ओपन हुंदी आ। इहदे विच इह जरूरी नहीं आपां किसे अहम विशे दे उत्ते गलबात करनी आ, कोई भी पॉइंट जिहड़ा आ जां कोई भी घटना जिहड़ी इस हफ्ते दे अंदर वापरी है दुनिया दे किसे भी कोने ते होए, चाहे यूके दे विच होए चाहे यूके तों बाहर होवे, सो उहदे ते खुल के विचार चर्चा जिहड़ी है उह आपां इस प्रोग्राम दे विच करदे हुंदे आ। सो अज वी आपां विचार चर्चा इस हफ्ते दे विच जो भी घटनावां होईयां उहनां दे उत्ते ही करनी है। तकरीबन इस हफ्ते दे विच सब तों वड्डा मुद्दा जिहड़ा भखिया रहा उह तुसीं सारे जाणदे हो, उह कैनेडा ने जिहड़ा भारत दे खिलाफ सख्त स्टैंड लिया है शहीद भाई हरदीप सिंह निज्जर होणां दी शहादत नूं लै के, जिथे भारत दीआं एजेंसियां जिहड़ियां उह इहदे विच मुलव्वस ने, उत्थे ही अमेरिका ने भी कैनेडा दे नाल खड़न दी जिहड़ी है उह गल कीती है और दुनिया दे बहुते मुल्कां ने जिहड़ा इहनूं निंदिया भी है, ये कोई चंगा काम नहीं। सो आस्ट्रेलिया ने फॉरन मिनिस्टर ने भी इहदे ते अपने विचार सांझे कीते आ। उत्थे ही अज सिख पूरी दुनिया तों किते ना किते भारत नूं जिहड़ा आ इक गहरी नज़र दे नाल जिहड़ा देख रहे आ, गुस्से दे नाल भी देख रहे आ कि एक समां सी जदों पंजाब दे विच इह सारा कुछ जिहड़ा आ उत्थों दे प्रशासन वल्लों उत्थों दीआं ताकतां वल्लों पंजाब दे लोकां दे नाल कीता गिआ। लंबा समा पंजाब दे विच ऑपरेशन वुडरोज़ दे राहीं बहुत सारे पंजाब दे नौजवान जिहड़े आ उह फेक इनकाउंटरां दे विच मार मुकाए, लेकिन अज दुनिया विच वसदे जिहड़े बाहर सिख रहिंदे ने भावें उह शांतिपूर्वक अपनी आज़ादी दी गल करदे आ उहनां नूं वायलेंस उहनां नूं जिहड़ा आ भारत वल्लों अपना शिकार बनाया जा रिहा। सो इहदी जिहड़ी आ पूरी दुनिया दे विच निंदा भी हो रही है। सो एक समा सी जदों भारत वल्लों सिखां दे उत्ते जां जिहड़े भी आज़ादी की गल करते उन्हां दे उत्ते टैग लाया जांदा सी कि अतवादी ने, ये टैरर फैलाउंदे ने, लोकां नूं साडे देश दे लोकां नूं इहनां तों खतरा। लेकिन अज शायद टेबल जिहड़ा आ उह टर्न हो चुका, अज इस तरह दुनिया नूं लग रहा कि टैररिज़म जिहड़ा आ उह भारत वल्लों फैलाया जा रहा, दूसरे मुल्क दी सोयल दे उत्ते आण के उत्थों दे सिटीजन नूं कतल करना। और उस तो बाद जदों कैनेडा दा प्राइम मिनिस्टर अपनी पार्लीमेंट विच खड़ के इहदे ते गल करदा उत्थे भारत वल्लों तकरीबन एक हफ्ता निकल चलिया, अज ताईं उत्थों दी सरकार वल्लों जिहड़ी आ ऑफिशियली कोई भी स्टेटमेंट नहीं आई। प्रधानमंत्री ने खड़ के इल्ज़ाम लाया, लेकिन भारत दे प्रधानमंत्री दा फर्ज़ बनदा सी कि उहनां नूं रिप्लाई कर दे, लेकिन खैर रिप्लाई तो आपां नूं तां पता ही है जिहड़े पंजाब दे खिते तों बिलोंग करदे आ उहनां लोकां नूं पता है कि उत्थे दा सिस्टम किद्दां चलदा, लेकिन उहनां वल्लों कोई भी रिप्लाई करना तां दूर दी गल, इहदे उत्ते किते कोई विचार चर्चा आपस विच वी नहीं उहनां ने अपने मीडिया दे उत्ते कीती। सो ना तां फॉरन मिनिस्टर वल्लों भारत वल्लों कोई स्टेटमेंट आई है, ना प्रधानमंत्री वल्लों ते ना ही होम मिनिस्टर वल्लों। सो जिहदा कि शायद सिख जगत दा गंभीर नोटिस लै ही रहा, उत्थे ही दुनिया दे दूसरे मुल्क कैनेडा अमेरिका जां वैसट विच जिन्ने भी फाइव आइज़ आ उह वी इहनूं चंगी तरह देख रही आ। सो खैर अज ये मसला जिहड़ा पूरी दुनिया दे विच भखिया होया मसला, सो उत्थे ही बहुत सारियां खबरां होर भी ने जिहड़ियां आपां तुहाडे नाल सांझियां करनियां। लिस्टां सिखां दीआं इह कोई नवीं गल नहीं है, पहलां तों बणदियां आईआं। सो सरकारां जदों भी सच दी आवाज़ नूं दबाउणा हुंदा ते इहो जिहियां लिस्टां तैयार करदियां ही हुंदियां। 1947 तों पहलां भी इह लिस्टां तैयार हुंदियां सी, 1947 तों बाद भी, और अज भी इह लिस्टां जिहड़ियां लगातार जारी आ। बेशक तुसीं उस खिते दे उत्ते रहिंदे होवो जां ना रहिंदे होवो, बेशक भारत तों बाहर वसदे होवो होरां मुल्कां दे विच, लेकिन भारत सरकार वल्लों जिहड़ियां इहो जिहियां लिस्टां जिहड़ियां उह तुहाडियां हमेशा ही तैयार कीतियां जांदियां। लेकिन इह मुल्क जिहड़े ने इत्थे सच दी आवाज़ जिहड़ी है इत्थों दीआं कोर्ट कचहरियां सुणदियां आ, इत्थों दे कानून जिहड़े आ अपने लोकां नूं प्रोटैक्ट करदे आ, जिहड़ा कोई कानून की उलंघना करदा उहनूं सज़ा जिहड़ी आ उह दित्ती जांदी है। लेकिन इहनां देशां दे विच उहनां लिस्टां दा कोई असर नहीं हुंदा, क्योंकि इहनां लोकां नूं पता है
जिहड़े सिख ने इत्थे लो अबाइडिंग सिटीजन ने, जे कोई गलत काम इन्हां मुल्कां दे विच करूगा तो इत्थों दी प्रशासन इत्थों दी जुडिशरी जिहड़ी आ उह बैठी आ उहदे उत्ते गलबात करन दे लई जां उहनां नूं कोर्ट कचहरी दे विच खड़िया करन दे लई। लेकिन भारत वल्लों लिस्टां जिहड़ियां आ हर वरे तैयार कीतियां जांदियां और हर वरे पब्लिश कीतियां जांदियां, शायद कानून जिहड़ा उत्थों दा उन्हां दा उहदे उत्ते की वर्जन आ इह तां हजे दूर दी गल हुंदी आ, लेकिन उत्थों दा जिहड़ा मीडिया आ उह पहलां ही जज बन के बहि जांदा। हजे कोर्ट कचहरी दे विच केस जिहड़ा भारत विच वी चल रिहा हुंदा, लेकिन मीडिया जिहड़ा उहनां नूं पहलां ही अतवादी गरदान दिंदा। सो ये सारा कुछ उत्थों दी धरती दे उत्ते हुंदा। मीडिया दा की स्थान आ दुनिया दे विच, इह तुसीं चंगी तरह जाणदे हो। तकरीबन सारिआं नूं पता कि अज भारत दा जिहड़ा मीडिया कदे 161वें नंबर दे, कदे 152वें ते कदे 150वें ते इदू कदे भी उहनां दा रैंक जिहड़ा थल्ले घटिया नहीं, हमेशा ही वधदा रहा। अज भी फ्रीडम नूं उत्थे किन्नी क आजादी आ, ये तुहाडे नाल असीं खुल के गलबात वी सांझी करनी आ। और मैं प्रोग्राम शुरू करन तों पहलां मैं तुहानूं दस दिंदा जिहड़ा अज दे प्रोग्राम दा दूजा हिस्सा आ, उहदे विच इक खास इंटरव्यू जिहड़ी असीं तुहानूं जिहड़ी आ उह दिखाउणी आ। सो जिन्ने भी मेरे वीर भैण सानूं देखदे ने सोशल मीडिया राहीं, टैलीविजन राहीं जां किसी भी माध्यम राही सानू देखते हैं, अज का जिहड़ा प्रोग्राम आ इहनू तुसीं अगे जरूर शेयर करना, क्योंकि अज असी गुरपतवंत सिंह पन्नू हुणा दी जिहड़ी अनकट वर्जन जिहड़ी इंटरव्यू है वह दिखाउणी आ। तुहानूं सारिआं नूं पता जगविंदर पटियाल जिहड़े कि ABP दे पत्रकार, सो उन्होंने कुछ महीने पहला गुरपतवंत सिंह पन्नू हुणा दी एक इंटरव्यू लई सी। उस इंटरव्यू नूं उन्होंने तकरीबन 1-2 दिन पहला जिहड़ी है वह जारी की है, और वो जिहड़ी इंटरव्यू सी उहदे विच बहुत सारिया चीज़ां जिहड़ियां उन्होंने कट के दुनिया के सामने पेश कीतियां। खैर उहदे विच भी गुरपतवंत सिंह पन्नू हुणा ने अपने तरीके नाल उन्हां नूं सच्चे ढंग दे नाल वधिया तरीके नाल जवाब भी दित्ते है, लेकिन फिर भी जदों असीं गुरपतवंत सिंह पन्नू हुणा नूं सिख फॉर जस्टिस नूं जिहड़ा उन्हां नूं कॉन्टैक्ट किया तो उन्होंने कहा कि साडे कोल साडा अनकट वर्जन है, असीं चाहुंदे आ कि वह पब्लिक ताईं जरूर जाना चाहीदा। ABP ने ते उन्हां दे पत्रकार ने जिस तरीके दे नाल वड टुक के जिहड़ी उह इंटरव्यू दुनिया ताईं पहुँचाई आ, असीं चाहुंदे कि उहदा फुल वर्जन जिहड़ा आ उह दुनिया दे सामने जाणा चाहीदा। सो इसे करके पॉलिटिक्स पंजाब नूं जिहड़ी उहनां ने अपनी अनकट वर्जन गुरपतवंत सिंह पन्नू हुणा ने भेजी है, सो असीं तुहाडे नाल दूजे दौर दे विच जिहड़ी है उह जरूर सांझी करनी आ। और उहदे नाल ही बहुत सारिया होर भी गल्लां बातां जिहड़ियां असीं तुहाडे नाल दूजे दौर दे विच जिहड़ियां इत्थे इंटरव्यू तो पहला जिहड़ियां दूजे दौर तो असीं तुहाडे नाल सांझियां करनियां, मेरे नाल मेरे मेहमान भी ने, सो आपां उहनां दे नाल गल्लबात जिहड़ी है वह भी तुहाडी करवाउणी है। और उत्थे ही इस इंटरव्यू नूं तुसीं जिहड़ा आ अगे जरूर शेयर करना, अज दा प्रोग्राम जिहड़ा वह तुसीं जरूर देखना। और नाल ही मैं एक होर बेनती एक तुहाडी जानकारी लई दस दिंदा कि इत्थों दीआं सिख ऑर्गनाइजेशनां ने जिहड़ा कल प्रोटेस्ट होने की गलबात मेरा ख्याल मैं अज तो तकरीबन परसों रोज़ जी थोड़े नाल सांझी की थी कि सोमवार को 25 तरीक वाले दिन जिहड़ा आ भारतीय हाई कमिशन लंडन के बाहर प्रोटेस्ट होना, लेकिन वो जिहड़ा प्रोटेस्ट आ कैंसल कर दिता गया। 2 तरीक नूं जिहड़ा आ इत्थों दीआं ऑर्गनाइजेशनां वल्लों जिहड़ा प्रोटेस्ट आ वह उलीक दिता गया। सिख फैडरेशन ऑफ ऑर्गनाइजेशन FSO वल्लों जिहड़ा आ वो जिहड़ा प्रोटेस्ट आ हुण 2 तरीक नूं 1 बजे तो लैके 3 बजे तक भारतीय हाई कमिशन लंडन के बाहर होना जी। सो उहदे विच सारिआं नूं पहुँचण दा सद्दा, सो इहनूं याद रख लिओ कि कल दा जिहड़ा सीगा इह कैंसल कर दित्ता गया। सो इह 2 तरीक नूं जिहड़ा हुण हो रिहा, सो सारिआं नूं तुहानूं उत्थे पहुँचण दा वी सद्दा। सो मेरे नाल मेरे मेहमान जुड़ चुके, आपां उहनां नाल गल्लबात वी करदे हां, फतेह सांझी करदे हां जी। मेरे नाल जसवंत वीर ते मनप्रीत दोनों जुड़े हुए हैं, दोनों वीरां नूं वाहिगुरू जी का खालसा वाहिगुरू जी की फतेह जी। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜਸਵੰਤ ਤੁਹਾਡਾ ਮਾਈਕ ਮਿਊਟ ਹੈ ਜੀ। ਹਾਂਜੀ, ਪੋਲਿਟਿਕਸ ਪੰਜਾਬ ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ ਦੋਨਾਂ ਵੀਰਾਂ ਦਾ ਪ੍ਰੋਗਰਾਮ ਦੇ ਵਿੱਚ ਜੁੜਨ ਦੇ ਲਈ, ਤੇ ਮੈਂ ਪਹਿਲਾਂ ਹੀ ਬੇਨਤੀ ਕਰ ਦਿੰਦਾ, ਵੈਸੇ ਤਾਂ ਤੁਸੀਂ ਮੈਨੂੰ ਸੁਣ ਹੀ ਲਿਆ ਮਨਪ੍ਰੀਤ ਤੇ ਜਸਵੰਤ ਵੀਰ ਦੋਨਾਂ ਵੀਰਾਂ ਨੂੰ ਕਿ ਅੱਜ ਜਿਹੜਾ ਵਿਚਾਰ ਚਰਚਾ ਦਾ ਆਪਣਾ ਵਿਸ਼ਾ ਹੈ ਉਹ ਖੁੱਲ੍ਹਾ ਆ। इस हफ्ते बहुत सारिया घटनावां मनप्रीत वापरियां, आपां परसों भी गलबात कीती सी, उस तो बाद लिस्टां जिहड़ियां उह भी जारी हुंदियां रहिंदियां, और उहदे नाल ही भारत दा जिहड़ा मसला आ खास तौर पर कैनेडा दा ते भारत दे जिहड़े अज रिलेशन दुनिया दे विच बिगड़ रहे आ। सो मैनूं लगदा कि इस हफ्ते दा सब तों वध चर्चा दा विशा रहा ये मसला आ। सो कदे समां सी जदों सिखां दी आवाज़ किते वी नहीं सी जांदी, अज
पूरे देश जिहड़े दुनिया दे ओह इहदे ते आपो अपनियां स्टेटमेंट्स दे रहे आ। सो जसवंत वीर मैं तुहाडे तों शुरुआत करदा जी और उस तो बाद मनप्रीत हुणां तों वी इहदे बारे गल्लबात जिहड़ी आपां जारी रखांगे। मैं चाहुंदा इहदे तों शुरू कर लैणे आ। सो तुहानूं पता कि पंजाब दे विच जो कुछ होया उहनूं कौण नहीं जाणदा और अज जदों असीं भाई हरदीप सिंह निज्जर हुणां दी शहादत नूं देखदे हां जिस तरीके नाल कीती गई है और उस दे नाल ही उत्थों दे खास तौर दे उत्ते कैनेडा दीआं जिन्नियां वी ऑर्गनाइजेशन आ भावें उह सिक्स फॉर जस्टिस होवे रेफरेंडम वाली धिर होवे जां होर होण उन्होंने पहले दिन तो यह गल कह दी सी कि इहनां दे पिछे जिहड़ा भारत दा हत्थ है और बड़े बड़े बिलबोर्ड जिहड़े आ उत्थे ला दित्ते गए सीगे कि भारतीय हाई कमिशन इहदे पिछे जिहड़े ने उह मुलव्वस ने। लेकिन कई बार विच इह वी लगदा सी कि कई कुछ इक लोक इह वी कहिंदे सी कि उहनां दीआं फोटो नहीं लाउणियां चाहीदियां। लेकिन अज कैनेडा ने यह गल जिहड़ी आ जग जाहिर कर दित्ती आ कि उहनां दा इहदे पिछे हत्थ रहा और दूजे बन्ने भारत का मीडिया भी आ जिहड़ा इहदे तों डिनाई करदा रहा। हालांकि सरकार वल्लों इहदे ते कोई स्टेटमेंट जां उहनां ने प्रधानमंत्री ने खड़ के कोई प्रेस कॉन्फ्रेंस नहीं की, उत्थों दे होम मिनिस्टर ने नहीं की, फॉरन मिनिस्टर ने नहीं की, लेकिन उहनां वल्लों जिहड़ा आ उह डिनाई किया गया। कल्ला यही नहीं, पंजाब दे नाल होर भी मसले जिन्ने मर्जी होण उहनां वल्लों जिहड़ा आ हमेशा ही उहदे ते जिहड़ा आ उहनां ने कदे भी कोई सिखां नूं जिहड़ा आ कोई जवाब नहीं दित्ता। जसवंत किवें देखदे हो? हाँ जी वीर जी, देखो जिहड़ी इंडियन स्टेट आ उहने अपने आप नूं जिहड़ा उत्थे जिहड़ा रजीम जिहड़ा उत्थे गवर्न करदा इंडियन स्टेट नूं उहनां ने अपना जिहड़ा अपने आप नूं सुप्रीम क्लास मन्निया होया उत्थे उस खित्ते दे विच वी असीं सुप्रीम आ ते बाकी जिहड़े आ उह साडे उह सिर्फ जिहड़े कीड़े मकौड़े आ वी असीं किसे नूं जवाब दे नहीं हैगे उत्थे उत्थे जो वी घटनावां वापरदियां ने ते जिहड़ा साडा उत्थे जिहड़ा 1.5 लाख शहादत जिन्ने वी साडे सिंघ सिंघणियां जां साडे ते जिन्ना वी जुल्म होया ਉਹਦੇ ਲਈ ਉਹਨਾਂ ਨੇ ਉਹ ਕਦੀ ਵੀ ਆਪਣੇ ਆਪ ਨੂੰ ਉਹਨੇ ਕਟਹਿਰੇ ਵਿੱਚ ਨਹੀਂ ਲਿਆਂਦਾ। ਉਹਨਾਂ ਨੇ ਜਿਹੜਾ ਸਾਨੂੰ ਹੀ ਜਿਹੜਾ ਦੋਸ਼ੀ ਬਣਾ ਕੇ ਸਾਨੂੰ ਲਗਾਤਾਰ ਮਾਰਿਆ ਤੇ ਅੱਜ ਵੀ ਉਹ ਲਗਾਤਾਰ ਸਾਨੂੰ ਮਾਰ ਰਹੇ ਆ। ਇਹਨਾਂ ਨੂੰ ਇਹ ਲੱਗਾ ਕਿ ਜਿਹੜੀਆਂ ਘਟਨਾਵਾਂ ਨੂੰ ਅਸੀਂ ਪੰਜਾਬ 'ਚ ਅੰਜਾਮ ਦਿੱਤਾ ਤੇ ਅਸੀਂ ਇਸੇ ਚੀਜ਼ ਨੂੰ ਦੁਨੀਆ ਦੇ ਉੱਪਰ ਜੇ ਕਿਤੇ ਕੋਈ ਸਿੱਖ ਆਪਣੀ ਆਵਾਜ਼ ਉਠਾਉਂਦਾ ਤੇ ਅਸੀਂ ਜੇ ਉਹ ਸਾਡੇ ਜਿਹੜੇ ਸਟੈਪ ਹੈਗੇ ਆ ਫਸਟ ਸੈਕੰਡ ਸਟੈਪ ਦੇ ਉੱਪਰ ਨਹੀਂ ਸਾਡੀ ਗੱਲ ਮੰਨਦਾ ਤੇ ਅਸੀਂ ਉਹਨੂੰ ਫਿਰ ਥਰਡ ਜਿਹੜਾ ਸਾਡਾ ਸਟੈਪ ਹੈਗਾ ਆ ਵੀ ਅਸੀਂ ਉਹਨੂੰ ਮਾਰ ਸਕਦੇ ਹਾਂ ਤੇ ਉਹ ਇਹਨਾਂ ਨੇ ਕੈਨੇਡਾ ਦੇ ਵਿੱਚ ਕੀਤਾ। ਤੇ ਹੁਣ ਜਦੋਂ ਜਿੱਥੇ ਸਾਡੇ ਉੱਪਰ ਜਿੰਨਾ ਵੀ ਜ਼ੁਲਮ ਹੋਇਆ ਅਸੀਂ ਉੱਥੇ ਦੀਆਂ ਅਦਾਲਤਾਂ ਵਿੱਚ ਉਹਨੂੰ ਪ੍ਰੈਕਟਿਸ ਕਰ ਚੁੱਕੇ ਆ। ਜਦੋਂ ਅਸੀਂ ਦਿੱਲੀ ਵਾਲਾ ਜਿਹੜਾ ਨਸਲਕੁਸ਼ੀ ਹੋਈ ਆ ਚਾਹੇ ਉਹ ਪੰਜਾਬ 'ਚ ਸਾਡੇ ਮਸਲੇ ਸੀਗੇ, ਅਸੀਂ ਉਸ ਦੇਸ਼ ਵਿੱਚ ਆਪਣੇ ਹੱਕ ਪ੍ਰੈਕਟਿਸ ਕੀਤੇ, ਭਾਵ ਐਂ ਕਹਿ ਲਓ ਵੀ ਅਸੀਂ ਜਿਹੜੇ ਉੱਥੇ ਕਾਤਲਾਂ ਕੋਲੋਂ ਇਨਸਾਫ਼ ਮੰਗਦੇ ਰਹੇ ਪਰ ਉੱਥੇ ਸਾਨੂੰ ਇਨਸਾਫ਼ ਤਾਂ ਮਿਲਿਆ ਨਹੀਂ। ਤੇ ਹੁਣ ਅਸੀਂ ਜਿਹੜਾ ਪੰਜਾਬ ਨੇ ਉਹ ਦੁਨੀਆ ਦੇ ਉੱਪਰ ਜਿਹੜੀ ਡੈਮੋਕ੍ਰੇਸੀ ਚੱਲਦੀ ਆ, ਜਿਹੜੇ ਦੁਨੀਆ 'ਚ ਇੰਟਰਨੈਸ਼ਨਲ ਕਾਨੂੰਨ ਬਣੇ ਆ ਉਹਦੇ ਵਿੱਚ ਇਹਨਾਂ ਨੂੰ ਜਿਹੜਾ ਆ ਉਹ ਕਟਹਿਰੇ ਵਿੱਚ ਲਿਆਉਣ ਦਾ ਜਿਹੜਾ ਜਿਹੜਾ ਸੰਕਲਪ ਲਿਆ ਜਾਂ ਉਹ ਪ੍ਰੈਕਟਿਸ ਸ਼ੁਰੂ ਕੀਤੀ ਆ ਉਹਦੇ ਵਿੱਚ ਹੁਣ ਇਹਨੂੰ ਇਹ ਆ ਨਹੀਂ ਰਿਹਾ ਹੈਗਾ। ਤੇ ਇਹਨਾਂ ਨੇ ਜਦੋਂ ਭਾਈ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕੀਤਾ ਆ ਤੇ ਹੁਣ ਉਹ ਮਸਲਾ ਜਦੋਂ ਇੰਟਰਨੈਸ਼ਨਲ ਲੈਵਲ ਦੇ ਉੱਪਰ ਉੱਠਿਆ, ਜਦੋਂ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹਨਾਂ ਨੂੰ ਕਟਹਿਰੇ ਵਿੱਚ ਖੜਾ ਕੀਤਾ ਆ, ਸੋ ਹੁਣ ਸਾਰੇ ਪਾਸੇ ਇਹਨਾਂ ਦੀ ਥੂ ਥੂ ਹੋਈ ਆ। ਤੇ ਹੁਣ ਹੁਣ ਕਹਿਣ ਦਾ ਭਾਵ ਜਿਹੜੀ ਮੈਂ ਕਹਿੰਦਾ ਵੀ ਬੋਲਦ ਨੂੰ ਪਜਾਲੀ 'ਚ ਲਿਆਉਣ ਵਾਲੀ ਗੱਲ ਆ ਵੀ ਹੁਣ ਉਹ ਸਮਾਂ ਜਿਹੜਾ ਉਹ ਬਹੁਤ ਨੇੜੇ ਆ ਰਿਹਾ ਕਿ ਹੁਣ ਇਹਨਾਂ ਨੂੰ ਪਜਾਲੀ 'ਚ ਅਸੀਂ ਜੋੜਾਂਗੇ, ਭਾਵ ਇਹਨੂੰ ਇੰਟਰਨੈਸ਼ਨਲ ਕਾਨੂੰਨਾਂ ਦਾ ਜਾਂ ਇੰਟਰਨੈਸ਼ਨਲ ਅਦਾਲਤਾਂ ਜਿੱਥੇ ਜਾ ਕੇ ਇਨਸਾਫ਼ ਹੋਣਾ ਸਿੱਖਾਂ ਦੇ ਨਾਲ ਪੰਜਾਬ ਦੇ ਨਾਲ, ਉਹਨਾਂ ਇੰਟਰਨੈਸ਼ਨਲ ਅਦਾਲਤਾਂ ਵੱਲ ਹੁਣ ਇਹਨਾਂ ਦਾ ਜਿਹੜਾ ਰੁਖ ਆ ਉਹ ਸ਼ੁਰੂ ਹੋਣ ਉੱਧਰ ਜਿਹੜੀ ਪ੍ਰੈਕਟਿਸ ਆ ਉਹਦਾ ਇਹ ਜਿਹੜਾ ਸਭ ਤੋਂ ਵੱਡਾ ਪਹਿਲਾ ਕਦਮ ਜਿਹੜਾ ਕਹਿ ਲਓ ਜਾਂ ਉਹ ਰਾਹ ਖੁੱਲ ਗਿਆ, ਉਹ ਗੇਟ ਖੁੱਲ ਗਿਆ ਵੀ ਹੁਣ ਇਹਨਾਂ ਨੂੰ ਇੰਟਰਨੈਸ਼ਨਲ ਕਾਨੂੰਨਾਂ ਦੇ ਵਿੱਚ ਇੱਕ ਅਪਰਾਧੀ ਦੇ ਤੌਰ ਤੇ ਇਹਨਾਂ ਤੇ ਦੋਸ਼ ਤਹਿਤ ਹੋਣਗੇ ਤਾਂ ਇਹਨਾਂ ਤੋਂ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦਾ ਜਿਹੜਾ ਇਨਸਾਫ਼ ਜਿਹੜਾ ਉਹ ਇੰਟਰਨੈਸ਼ਨਲ ਕਾਨੂੰਨਾਂ ਦੇ ਵਿੱਚ ਜਿਹੜਾ ਪੰਜਾਬ ਆ ਉਹ ਲਵੇਗਾ ਤੇ ਉਹਦੇ ਮਗਰ ਜਿਹੜੀਆਂ ਸਾਡੀਆਂ ਪਿਛਲਾ ਜਿੰਨਾ ਸਾਰਾ ਇਹਨਾਂ ਨੇ ਪੰਜਾਬ ਦੇ ਉੱਪਰ ਜ਼ੁਲਮ ਕੀਤਾ ਆ ਉਹਦਾ ਸਾਰਾ ਇਨਸਾਫ਼ ਹੁਣ ਇੰਟਰਨੈਸ਼ਨਲ ਕੋਰਟਾਂ ਦੇ ਵਿੱਚ ਹੋਊਗਾ। ਸੋ ਇਹ ਇੱਕ ਰਾਹ ਖੁੱਲਿਆ ਆ ਤੇ ਨਾਲ ਹੀ ਜਿਹੜੀਆਂ ਇਹਨਾਂ ਦਾ 600 ਚੈਨਲ ਨੇ ਤੋਪਾਂ ਖੋਲੀਆਂ ਆ ਹੁਣ ਕੈਨੇਡਾ ਵੱਲ ਨੂੰ ਤੇ ਉਹ ਵੀ ਸੜਾ ਜੱਗ ਜਾਹਰ ਹੋ ਰਿਹਾ ਹੈ। ਇਹਨਾਂ ਦੀ ਹਰ ਜਿਹੜੀ ਉਹ ਜਿਹੜੀ ਸ਼ਬਦਾਵਲੀ ਆ ਜਾਂ ਸਰਜੀਕਲ ਸਟ੍ਰਾਈਕ ਹੈਗੇ ਆ ਪਾਰਲੀਮੈਂਟ ਦੇ ਵਿੱਚ ਜੋ ਇਹ ਬੋਲ ਰਹੇ ਆ ਤੇ ਜਿਹੜੇ ਇਹਨਾਂ ਦੇ ਚੈਨਲਸ ਹੈਗੇ ਆ ਉਹ ਆਪਣੀਆਂ ਜਿਹੜੀਆਂ ਰੂਸ ਵਾਲੀਆਂ ਜਿਹੜੀਆਂ 35-35 ਸਾਲ ਪੁਰਾਣੀਆਂ ਜਿਹੜੀਆਂ ਪਣਡੁੱਬੀਆਂ ਉਹ ਲੈ ਕੇ ਜਿਹੜੀਆਂ ਡੀਜ਼ਲ ਤੇ ਚੱਲਦੀਆਂ ਉਹ ਉਹਨਾਂ ਦੇ ਵਿੱਚ ਕੀ ਉਹ ਨਿਊਕਲ ਬੰਬ ਰੱਖ ਕੇ ਤਾਂ ਇਹ ਕੈਨੇਡਾ ਵੱਲ ਨੂੰ ਚੱਲਣ ਦੀਆਂ ਜਿਹੜੀਆਂ ਤਿਆਰੀਆਂ ਆਰੰਭ ਕਰ ਰਹੇ ਆ। ਸਾਨੂੰ ਨਹੀਂ ਪਤਾ ਇਹ ਕੀ ਸੋਚ ਕੇ ਇਹਨਾਂ ਨੇ ਇਹ ਬਿਆਨ ਦਿੱਤੇ ਆ। ਸੋ ਜੋ ਆਪਾਂ ਕੱਲ ਵੀ ਗੱਲ ਕੀਤੀ ਵੀ ਜੋ ਜੀ ਹੋਵੇ ਸੋ ਗਵੇ, ਜੋ ਹੁਣ ਇਹਨਾਂ ਦੇ ਅੰਦਰ ਹੈਗਾ ਉਹ ਉਗਲ ਰਹੇ ਆ, ਬਾਹਰ ਆ ਰਿਹਾ ਹੁਣ ਇਹਨਾਂ ਦਾ ਸਾਰਾ ਕੁਝ ਵੀ। ਤੋ ਉਹ ਹੁਣ ਸਾਰੀ ਦੁਨੀਆ ਜਿਹੜੀ ਆ ਅੱਜ ਦੁਨੀਆ ਜਿਹੜੀ ਉਹ ਪੰਜਾਬ ਦੇ ਨਾਲ ਖੜੀ ਆ, ਇਹੀ ਸਾਡੇ ਵਾਸਤੇ ਚੰਗੀ ਗੱਲ ਆ ਤੇ ਸਾਨੂੰ ਇੱਥੇ ਸੁਚੇਤ ਸੂਝਵਾਨ ਹੋਣ ਦੀ ਲੋੜ ਆ। ਜਿਹਦੀ
ਆਪਣੇ ਭਾਜੀ ਮਨਪ੍ਰੀਤ ਸਿੰਘ ਉਹਨਾਂ ਨੇ ਵੀ ਪ੍ਰੋਗਰਾਮ 'ਚ ਗੱਲ ਕੀਤੀ ਵੀ ਸਾਨੂੰ ਬਹੁਤ ਸੁਚੇਤ ਹੋ ਕੇ ਆਪਣੇ ਜਿਹੜੇ ਕਦਮ ਆ ਉਹ ਸਵਾਰ ਕੇ ਰੱਖਣ ਦੀ ਲੋੜ ਆ, ਦੁਨੀਆ ਸਾਡੇ ਨਾਲ ਖੜੀ ਆ ਤੇ ਅੱਜ ਸਾਨੂੰ ਵੀ ਉਸੇ ਤਰ੍ਹਾਂ ਬਿਹੇਵੀਅਰ ਕਰਨਾ ਚਾਹੀਦਾ ਕਿ ਅਸੀਂ ਰਾਜ ਕਰਨ ਦੇ ਕਾਬਿਲ ਆ ਤੇ ਅਸੀਂ ਇਸ ਦੇ ਲਾਇਕ ਆ ਕਿ ਅਸੀਂ ਰਾਜ ਕਰ ਸਕਦੇ ਹਾਂ, ਤੇ ਇਹਨਾਂ ਨੂੰ ਇਹਨਾਂ ਦਾ ਜਿਹੜਾ ਚਿਹਰਾ ਉਹ ਦੁਨੀਆ ਵਿੱਚ ਨੰਗਾ ਹੋਇਆ ਆ। ਬਿਲਕੁਲ ਜੀ ਮਨਪ੍ਰੀਤ, ਤੁਹਾਡੇ ਤੋਂ ਆਉਣ ਤੋਂ ਪਹਿਲਾਂ ਨਾ ਮੇਰੇ ਕੋਲ ਇੱਕ ਵੀਡੀਓ ਹੈ ਜਿਹਦੇ ਵਿੱਚ ਉਹ ਰਿਪਬਲਿਕ ਭਾਰਤ ਨਾਂ ਦਾ ਇੱਕ ਟੈਲੀਵਿਜ਼ਨ ਹੈ, ਨੈਸ਼ਨਲ ਟੀਵੀ ਹੈ ਭਾਰਤ ਦਾ, ਉਹਦੇ ਵਿੱਚ ਨਾ ਉਹਨਾਂ ਨੇ ਇੱਕ ਇੰਟਰਵਿਊ ਕੀਤੀ ਆ ਉੱਥੋਂ ਦੇ ਜਿਹੜੇ ਭਾਰਤ ਦੇ ਐਕਸ ਆਫੀਸਰ ਵੀ ਨੇ, ਉੱਥੇ ਦੇ ਜਿਹੜੇ ਬਹੁਤ ਸਾਰੇ ਇਨਫਲੂਐਂਸ਼ੀਅਲ ਲੋਕ ਨੇ ਉਹਨਾਂ ਨੂੰ ਕਈ ਵਾਰ ਲੈਂਦੇ ਆ ਅਤੇ ਉਹਦੇ ਵਿੱਚ ਜਿਹੜੀਆਂ ਇੰਟਰਵਿਊਜ਼ ਵੀ ਕਰਦੇ ਆ। ਉਹਨਾਂ ਦੇ ਵਿੱਚ ਉਹਨਾਂ ਨੇ ਉਹਦੇ ਵਿੱਚ ਨਾ ਖੁੱਲ੍ਹ ਕੇ ਕੈਨੇਡਾ ਨੂੰ ਧਮਕੀ ਵੀ ਦਿੱਤੀ ਹੈ, ਈਵਨ ਇੱਥੇ ਤੱਕ ਕਿਹਾ ਕਿ ਸਾਡੇ ਕੋਲ ਨਿਊਕਲੀਅਰ ਸਬਮਰੀਨ ਨੇ, ਨਿਊਕਲੀਅਰ ਸਬਮਰੀਨ ਜਿਹੜੀਆਂ ਅਸੀਂ ਲਿਆ ਕੇ ਤੁਹਾਡੇ ਦੁਆਲੇ ਖੜੀਆਂ ਕਰ ਦਿਆਂਗੇ, ਤੁਹਾਡੇ ਨਿਊਕ ਮਾਰਾਂਗੇ, ਮਤਲਬ ਇਸ ਤਰੀਕੇ ਦੀਆਂ ਧਮਕੀਆਂ ਜਿਹੜੀਆਂ ਆ ਨੈਸ਼ਨਲ ਟੈਲੀਵਿਜ਼ਨ 'ਤੇ ਦਿੱਤੀਆਂ ਜਾ ਰਹੀਆਂ। ਮੈਨੂੰ ਨਹੀਂ ਪਤਾ ਕਿ ਜੇਕਰ ਭਾਰਤੀ ਸਰਕਾਰ ਸਮਝਦੀ ਹੈ ਕਿ ਅਸੀਂ ਜ਼ਿੰਮੇਵਾਰ ਆਪਣਾ ਰੋਲ ਨਿਭਾ ਰਹੇ ਹਾਂ ਦੁਨੀਆ ਦੇ ਵਿੱਚ, ਜਾਂ ਉਹਨਾਂ ਵੱਲੋਂ ਕਲੇਮ ਵੀ ਕੀਤਾ ਜਾਂਦਾ ਕਿ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਲੇਕਿਨ ਉਹਦੇ ਬਾਵਜੂਦ ਵੀ ਜੇਕਰ ਉਹਨਾਂ ਨੂੰ ਲੱਗਦਾ ਕਿ ਇਹ ਗੱਲਾਂ ਗਲਤ ਆ, ਜੇ ਸਰਕਾਰ ਕਹਿੰਦੀ ਆ ਕਿ ਇਹ ਸਾਡਾ ਵਰਜਨ ਨਹੀਂ ਹੈਗਾ, ਇਹ ਮੀਡੀਆ ਦਾ ਵਰਜਨ, ਅਤੇ ਇਹੋ ਜਿਹਾ ਮੀਡੀਆ ਦੇ ਉੱਤੇ ਪਾਬੰਦੀ ਵੀ ਲੱਗਣੀ ਚਾਹੀਦੀ ਆ, ਉਹਨਾਂ ਨੂੰ ਸੈਂਸਰ ਵੀ ਕਰਨਾ ਚਾਹੀਦਾ, ਸਾਡੇ ਉੱਤੇ ਵੀ ਇੱਥੇ ਆਫਕੋਮ ਹੈ, ਸੋ ਜੇਕਰ ਅਸੀਂ ਕੋਈ ਗਲਤ ਗੱਲ ਕਰਦੇ ਹਾਂ ਤਾਂ ਸਾਡੀਆਂ ਸ਼ਿਕਾਇਤ ਕੀਤੀਆਂ ਜਾਂਦੀਆਂ, ਜਾਂ ਸਾਨੂੰ ਜਿਹੜਾ ਆਫਕੋਮ ਵੱਲੋਂ ਜਿਹੜਾ ਆ ਉਹਦੇ ਲਈ ਸਾਨੂੰ ਜਵਾਬਦੇਹ ਵੀ ਹੋਣਾ ਪੈਂਦਾ। ਲੇਕਿਨ ਉਹਨਾਂ ਵੱਲੋਂ ਖੁੱਲ੍ਹੇਆਮ ਜਿਹੜੀਆਂ ਨੈਸ਼ਨਲ ਟੈਲੀਵਿਜ਼ਨ ਦੇ ਉੱਤੇ ਧਮਕੀਆਂ ਵੀ ਦਿੱਤੀਆਂ ਜਾਂਦੀਆਂ, ਈਵਨ ਕਿ ਉੱਥੋਂ ਦੇ ਜਿਹੜੇ ਚੁਣੇ ਹੋਏ ਸੰਸਦ ਆ ਉਹ ਸੰਸਦ ਦੇ ਵਿੱਚ ਖੜ੍ਹ ਕੇ ਜਿਹੜਾ ਆ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਜਿਹੜਾ ਆ ਉਹ ਇੱਕ ਅੱਤਵਾਦੀ ਗਰਦਾਨਦੇ ਆ। ਮੈਂ ਉਹਦੀ ਇੱਕ ਛੋਟੀ ਜਿਹੀ ਵਰਜਨ ਆ, ਮੈਂ ਚਾਹੁੰਦਾ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਉਹ ਸਾਂਝੀ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਵੀ ਜਾਰੀ ਰੱਖਦੇ ਹਾਂ। ਸੋ ਟੈਕ ਟੀਮ ਨੂੰ ਬੇਨਤੀ ਆ ਜੀ, ਜੇਕਰ ਤੁਸੀਂ ਉਹ ਚਲਾ ਦਿਓ ਤਾਂ ਉਸ ਤੋਂ ਬਾਅਦ ਆਪਾਂ ਗੱਲਬਾਤ ਜਿਹੜੀ ਆ ਇੱਦਾਂ ਹੀ ਜਾਰੀ ਕਰਦੇ ਹਾਂ। ਤਾਂ ਜੋ ਇਸ ਸਮੇਂ ਸਟੈਂਡ ਭਾਰਤ ਸਰਕਾਰ ਨੇ ਲਿਆ ਹੈ ਕਿ ਇਹ ਚੀਜ਼ ਆਪਣੇ ਲੌਜੀਕਲ ਐਂਡ ਤੱਕ ਜਾਣੀ ਚਾਹੀਏ, ਐਸਕਲੇਟ ਹੋਕਰ ਕੇ, ये नहीं कि बीच में खत्म कर। मिस्टर ट्रूडो तुम क्या हो, आज हमारी 10 सबमरीन हिंदुस्तान से जाएंगी, तुमको नियुक्त कर देंगी कैनेडा में, तुम्हारी अस्थि क्या है? एक नंबर। मिस्टर ट्रूडो तुम क्या हो, आज हमारी 10 सबमरीन हिंदुस्तान से जाएंगी, तुमको नियुक्त कर देंगी कैनेडा में, तुमको नियुक्त कर देंगी कैनेडा में, तुमको नियुक्त कर देंगी कैनेडा में। खाली जस्टिन ट्रूडो नहीं बोलता, मैं उनको बोलता हूँ जस्टिन ट्रूडो द टेररिस्ट। जो इस समय स्टैंड भारत सरकार ने लिया है कि ये चीज अपने लॉजिकल एंड तक जानी चाहिए, एस्केलेट होकर के, ये नहीं कि बीच में खत्म कर। मिस्टर ट्रूडो तुम क्या हो, आज हमारी 10 सबमरीन हिंदुस्तान से जाएंगी, तुमको नियुक्त कर देंगी कैनेडा में, तुम्हारी अस्थि क्या है? एक नंबर। मिस्टर ट्रूडो तुम क्या हो, आज हमारी 10 सबमरीन हिंदुस्तान से जाएंगी, तुमको नियुक्त कर देंगी कैनेडा में, तुमको नियुक्त कर देंगी कैनेडा में, तुमको नियुक्त कर देंगी कैनेडा में। खाली जस्टिन ट्रूडो नहीं बोलता, मैं उनको बोलता हूँ जस्टिन ट्रूडो द टेररिस्ट। बताऊं जो इस समय स्टैंड भारत सरकार ने लिया है कि ये चीज अपने लॉजिकल एंड तक जानी चाहिए, एस्केलेट होकर के, ये नहीं कि बीच में खत्म कर। मिस्टर ट्रूडो तुम क्या हो, आज हमारी 10 सबमरीन हिंदुस्तान से जाएंगी, तुमको नियुक्त कर देंगी कैनेडा में, तुम्हारी अस्थि क्या है? एक नंबर। हमारा देश दुनिया की ताकत है, इन देशों से झुकने वाला नहीं, हम पन्नू जैसे को सर्जिकल स्ट्राइक करके वहां से भी उठा सकते हैं, अगर ये गलत फहमी में कनेडा या कोई देश ना रहे। हमारा देश दुनिया की ताकत है, इन देशों से झुकने वाला नहीं, हम पन्नू जैसे को सर्जिकल स्ट्राइक करके वहां से भी उठा सकते हैं, अगर ये गलत फहमी में कनेडा या कोई देश ना रहे। हमारा देश मतलब ये जिम्मेवार लोग ने भारत दे, एक तां न्यूक्लीयर मिजाइलां मारन की धमकी दे रहा कि कैनेडा दे उत्ते असीं न्यूक्लीयर मिजाइलां मारांगे, जस्टिन ट्रूडो नूं मैं जिहड़ा अत्तवादी कह के उह कहिंदा संबोधन होऊंगा, तो दूजे बन्ने एक पग दे विच सिर फसाई खड़ा उहनां दा एम पी आ रवनीत बिट्टू। सो रवनीत बिट्टू जिहड़ा आ उह खुल्ह के धमकी दे रहा, चाहे वह अमेरिका दे विच पन्नू रहे ते चाहे रहे कैनेडा दे विच, उह गुरपतवंत सिंह पन्नू नूं कहिंदे कि सर्जिकल स्ट्राइक जिहड़ी असीं ਉਹ ਕਰਕੇ, ਮਤਲਬ ਬਈ ਉਹਨਾਂ ਨੂੰ ਮਾਰ ਮਕਾਉਣ ਦੀ ਗੱਲ, ਮਤਲਬ ਸਿੱਧੀ ਧਮਕੀ ਸਰਜੀਕਲ ਸਟ੍ਰਾਈਕ ਦੀ ਕੈਨੇਡਾ ਨੂੰ ਚਾਹੇ ਅਮਰੀਕਾ ਨੂੰ ਲਾ ਲਓ, ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿ ਉੱਥੇ ਹੋ ਕੀ ਰਿਹਾ ਹੈ। ਉਹ ਐਮ ਪੀ ਜਿਹੜੇ ਜਿਨ੍ਹਾਂ ਨੂੰ ਕਹਿੰਦੇ ਕਿ ਲੋਕ
चुन के जिहड़ा उह पार्लीमेंट विच भेजदे आ, जे उहनां दे चुने हुए नुमाइंदे इहो जिहियां गल्लां करनगे तां तुसीं आप हिसाब ला लो कि मणिपुर दे विच जो होया उहदे विच की सच्चाई होगी। बिल्कुल, देखो सब तो पहली गल तां दुपिंदरजीत सिंह जी कैनेडा नेटो दा फाउंडिंग मैंबर है, नेटो दे विच 31 कंट्री ने, ठीक है जी। ਉਹ 31 ਕੰਟਰੀਆਂ ਦਾ ਐਗਰੀਮੈਂਟ ਇਹ ਹੈ ਵੀ ਸਾਡੇ 31 ਕੰਟਰੀਆਂ 'ਚੋਂ ਕਿਸੇ 'ਤੇ ਵੀ ਹਮਲਾ ਉਹਨਾਂ 31 ਦੇ 31 'ਤੇ ਹਮਲਾ ਮੰਨਿਆ ਜਾਏਗਾ, ਠੀਕ ਹੈ। ਯੂਕਰੇਨ 'ਤੇ ਹਮਲਾ ਰਸ਼ੀਆ ਨੇ ਕੀਤਾ ਹੀ ਇਸੇ ਵਾਸਤੇ ਵੀ ਉਹ ਨੇਟੋ ਜੁਆਇਨ ਕਰਨ ਦੀਆਂ ਜਿਹੜੀਆਂ ਤਿਆਰੀਆਂ ਕਰੀ ਬੈਠਾ ਸੀ, ਅਤੇ ਜਦੋਂ ਉਹਨੇ ਨੇਟੋ ਜੁਆਇਨ ਕਰ ਲੈਣੀ ਸੀ ਅਤੇ ਉਸ ਤੋਂ ਬਾਅਦ ਪ੍ਰੈਕਟੀਕਲੀ ਉਹਦੇ 'ਤੇ ਹਮਲਾ ਕਰਨ ਦਾ ਇਕਨੋਮਿਕ ਸੈਂਸ ਨਹੀਂ ਸੀ ਬਣਨਾ, ਸੋ ਇਸ ਕਰਕੇ ਉਹਨੇ ਪਹਿਲੇ ਹਮਲਾ ਕੀਤਾ। ਸੋ ਸਭ ਤੋਂ ਪਹਿਲਾਂ ਤਾਂ ਇਹ ਆਪਣਾ ਫੈਕਟਸ ਚੈੱਕ ਕਰ ਲੈਣ ਸਾਰੇ ਵੀ ਇਹ 31 ਜਿਹੜੇ ਕਹਿ ਲਓ ਵੀ ਜਿਹੜੀਆਂ ਪਾਵਰਸ ਨੇ ਯੂਰੋਪੀਅਨ ਅਤੇ ਵੈਸਟਰਨ ਪਾਵਰਸ ਨੇ ਉਹਨਾਂ ਦੇ ਨਾਲ ਸਾਂਝੇ ਤੌਰ 'ਤੇ ਪਹਿਲੀ ਤਾਂ ਗੱਲ ਇੰਡੀਆ ਲੜਾਈ ਲੜ ਸਕਦਾ, ਮੈਂ ਤਾਂ ਕਹਿੰਦਾ ਕਰ ਦੇਵੇ ਜੇ ਇਹ ਕਰ ਸਕਦਾ ਤਾਂ ਸਮਾਂ ਸਾਡਾ ਵੀ ਕੰਮ ਸੌਖਾ ਹੋ ਜਾਏਗਾ, ਜਲਦੀ ਖਾਲਿਸਤਾਨ ਬਣਦਾ ਨਜ਼ਰ ਆਏਗਾ ਸਾਨੂੰ। ਸੋ ਕਹਿਣ ਤੋਂ ਭਾਵ ਇਹਨਾਂ ਦੀਆਂ ਧਮਕੀਆਂ ਖੋਖਲੀਆਂ। ਦੂਜੀ ਗੱਲ ਇਹ ਕਹਿੰਦਾ ਇਹਨਾਂ ਨੇ ਪੰਨੂ ਸਾਹਿਬ ਨੂੰ ਸਰਜੀਕਲ ਸਟਰਾਈਕ ਕਰਕੇ, ਰਵਨੀਤ ਬਿੱਟੂ ਕਹਿੰਦਾ ਇਹਨਾਂ ਨੇ ਲੈਣਾ ਹੈ ਅਮੈਰੀਕਾ ਦੇ ਵਿੱਚੋਂ। ਮੈਨੂੰ ਸਮਝ ਨਹੀਂ ਆਉਂਦੀ, ਜਿਹੜਾ ਕੰਟਰੀ ਇੱਕ ਡਾਕੂ ਸੀਗਾ ਵੀਰੱਪਨ ਨਾਂ ਦਾ, ਠੀਕ ਹੈ, ਉਹ ਕਿੰਨੇ ਸਾਲਾਂ ਤੱਕ ਜੰਗਲਾਂ 'ਚ ਇਹਨਾਂ ਦੇ ਤੁਰਦਾ ਫਿਰਦਾ ਰਿਹਾ, ਇਹ ਆਪਣੀ ਕੰਟਰੀ 'ਚੋਂ ਉਹਨੂੰ ਨਹੀਂ ਲੱਭ ਸਕੇ ਕਿੰਨੇ ਸਾਲਾਂ ਤੱਕ, ਅਤੇ ਇਹ ਬਾਹਰ ਕਹਿੰਦੇ ਵੀ ਅਸੀਂ ਸਟ੍ਰਾਈਕ ਕਰਕੇ ਜਿਹੜਾ ਉਹ ਲੱਭਾਂਗੇ। ਮੈਨੂੰ ਪਤਾ ਗੱਲ ਕੀ ਹੈ, ਸੱਚੀ ਹਾਸਾ ਆਉਂਦਾ ਜਿਹੜੀ ਉਹ ਕੰਟਰੀ 'ਚ ਨਾ, ਮੈਨੂੰ ਐਕਚੁਲੀ ਮੈਂ ਹਮੇਸ਼ਾ ਸੋਚਦਾ ਵਾਂ ਕਿ ਸਮੇਂ ਦੇ ਨਾਲ ਹਰ ਚੀਜ਼ ਬਦਲ ਰਹੀ ਹੈ ਨਾ, ਸਿੰਘਾਂ ਨੇ ਵੀ ਲੜਾਈ ਕਰਨ ਦੇ ਤਰੀਕੇ ਬਦਲ ਗਏ, ਸਾਡੀ ਅਪਰੋਚ ਬਦਲ ਗਈ, ਸਾਡਾ ਢੰਗ ਬਦਲ ਗਿਆ, ਸਾਡੇ ਨੈਰੇਟਿਵਸ ਵੀ ਅਸੀਂ ਆਪਣੇ ਚੇਂਜ ਕਰ ਰਹੇ ਹਾਂ ਸਮੇਂ ਦੇ ਅਨੁਸਾਰ। ਇੱਕ ਚੀਜ਼ ਨਹੀਂ ਬਦਲੀ, ਉਹ ਬਦਲਿਆ ਨਹੀਂ, ਉਹ ਬਦਲਿਆ ਨਹੀਂ ਹਿੰਦੁਸਤਾਨ ਦਾ ਘਮੰਡ, ਉਹ ਹਿੰਦੁਸਤਾਨ ਦਾ ਕਹਿ ਵੀ ਅੱਖੜਪੁਣਾ, ਜਿਹੜਾ ਕਿ ਨਾ ਕੁਛ ਹੁੰਦੇ ਸੁਣਦੇ ਵੀ ਜਿਹੜਾ ਹਵਾ ਦੇ ਵਿੱਚ ਕਹਿ ਲਓ ਐਮਟੀ ਥਰੈਟਸ ਦਿੰਦਾ ਰਹਿੰਦਾ। ਸੋ ਇਹ ਜਿਹੜੀ ਗੱਲਾਂ ਨੇ ਸਾਰੀਆਂ ਇਹਨਾਂ ਦੀਆਂ, ਇਹ ਆਪਣਾ ਹਾਸੋਹੀਣ ਸਥਿਤੀ ਇਹ ਆਪ ਬਣਾ ਰਹੇ ਨੇ। ਹੁਣ ਜਿਹੜੀ ਤੁਸੀਂ ਗੱਲ ਕੀਤੀ ਸੀ ਲਿਸਟ ਦੀ, ਉਹ ਜਦੋਂ ਵੀ ਕੋਈ ਇਹਨਾਂ 'ਤੇ ਉਂਗਲ ਚੱਕਦਾ, ਕੋਈ ਇਹਨਾਂ 'ਤੇ ਬਲੇਮ ਕਰਦਾ, ਜਾਂ ਕਦੀ ਵੀ ਇਹਨਾਂ ਨੇ ਆਪਣੇ ਆਵਾਮ ਨੂੰ ਸੈਂਸੇਸ਼ਨਲਾਈਜ਼ ਕਰਨਾ ਹੁੰਦਾ, ਇਹ ਕਹਿ ਦਿੰਦੇ ਦੇਖੋ ਜੀ ਅਸੀਂ ਜਾਇਦਾਦਾਂ ਜ਼ਬਤ ਕਰ ਦਿੱਤੀਆਂ, ਇਹ ਜਿਹੜੀ ਨਿਊਜ਼ ਹੈ ਅਤੇ ਇਹ ਜਿਹੜੀਆਂ ਫੋਟੋਆਂ ਨੇ ਅਸੀਂ ਪਿਛਲੇ 7 ਸਾਲਾਂ ਤੋਂ ਦੇਖ ਰਹੇ ਹਾਂ, ਹਰ 6-7 ਮਹੀਨੇ ਬਾਅਦ ਰਿਪੀਟ 'ਤੇ ਲੂਪ 'ਤੇ ਲਾ ਕੇ ਕੱਢ ਦਿੰਦੇ ਨੇ ਇਹ ਖਬਰ, ਅਤੇ ਲੋਕਾਂ ਦੇ ਵਿੱਚ ਸੈਂਸੇਸ਼ਨ ਫੈਲਾ ਦਿੰਦੇ ਜੀ ਅਸੀਂ ਕਬਜ਼ਾ ਕਰ ਲਿਆ। ਹੁਣ ਅਸਲ ਸੱਚਾਈ ਇਹਨਾਂ 'ਚੋਂ ਬਹੁਤ ਸਾਰੇ ਬੰਦੇ ਸਿੱਖਸ ਫੋਰ ਜਸਟਿਸ ਨੂੰ ਰੀਪ੍ਰਜੈਂਟ ਕਰਦੇ ਨੇ, ਅਤੇ ਜਿਹੜੀ ਸੰਸਥਾ ਦੇ ਵਿੱਚ ਮੈਨੂੰ ਜ਼ਿੰਮੇਵਾਰੀ ਮਿਲੀ ਹੈ ਵਰਲਡ ਸਿੱਖ ਪਾਰਲੀਮੈਂਟ ਦੇ ਵਿੱਚ ਵੀ 6 ਮੈਂਬਰ ਨੇ ਜਿਹੜੇ ਵਰਲਡ ਸਿੱਖ ਪਾਰਲੀਮੈਂਟ ਦੇ ਮੈਂਬਰ, ਠੀਕ ਹੈ ਜੀ, ਉਹਨਾਂ 'ਚੋਂ 1-2 ਤਾਂ ਹੁਣ ਐਕਟਿਵ ਵੀ ਨਹੀਂ ਹੈਗੇ। ਹੁਣ ਗੱਲ ਸੱਚ ਇਹ ਹੈਗੀ ਹੈ ਕਿ ਆਖਿਰ ਇਹ ਬੰਦੇ ਕਰ ਕੀ ਰਹੇ ਨੇ, ਕੋਈ ਜਰਨਲਿਜ਼ਮ ਕਰ ਰਿਹਾ, ਕੋਈ ਐਕਟੀਵਿਜ਼ਮ ਕਰ ਰਿਹਾ, ਨਾ ਤਾਂ ਕਿਸੇ ਨੇ ਕੋਈ ਹਥਿਆਰ ਚੁੱਕ ਕੇ ਕਿਸੇ ਨੂੰ ਕੋਈ ਧਮਕੀ ਦਿੱਤੀ ਹੈ ਹਿੰਦੁਸਤਾਨ ਦੀ ਤਰ੍ਹਾਂ ਜੋ ਹਿੰਦੁਸਤਾਨ ਨੇ ਨਿੱਜਰ ਸਾਹਿਬ ਦੇ ਨਾਲ ਕੀਤਾ, ਅਤੇ ਨਾ ਹੀ ਇਹਨਾਂ ਨੇ ਕਦੀ ਕੋਈ ਕੁਛ ਕੀਤਾ, ਜਾਂ ਯੂਨਾਈਟਿਡ ਨੇਸ਼ਨ 'ਚ ਲੋਬਿੰਗ ਕਰਦੇ ਨੇ, ਜਾਂ ਕੰਟਰੀਆਂ ਨਾਲ ਲੋਬਿੰਗ ਕਰਦੇ ਨੇ, ਜਾਂ ਮੁਜ਼ਾਹਰੇ ਕਰਦੇ ਨੇ, ਜਾਂ ਜਰਨਲਿਜ਼ਮ ਕਰਦੇ ਨੇ। ਹੁਣ ਅਸਲ ਸੱਚਾਈ ਇਹ ਨਾ ਵੀ ਇਹ ਤਾਂ ਹੁਣ ਇੰਡੀਆ ਦੀ ਆਵਾਮ ਨੂੰ ਤਾਂ ਦੱਸਣ ਵਾਲਾ ਕੋਈ ਹੈ ਨਹੀਂ, ਕਿਉਂਕਿ ਉੱਥੇ ਤਾਂ ਦਿਨ ਤੋਂ ਰਾਤ ਇਹੀ ਸਟੋਰੀਆਂ ਚੱਲ ਰਹੀਆਂ ਜੀ, ਇਹ ਅੱਤਵਾਦੀ ਨੇ, ਵੱਖਵਾਦੀ ਨੇ, ਇਹਨਾਂ ਨੇ ਇਹ ਕਰ ਦਿੱਤਾ ਹੈ, ਅਤੇ ਟੈਰਰਿਸਟ ਨੇ, ਇਹ ਬੋਮਬ ਮੇਕਿੰਗ 'ਚ ਐਕਸਪਰਟ ਨੇ, ਫਲਾਂ ਟੀਂਗ ਇਹ ਉਹ ਸਾਰਾ ਕੁਛ ਹੈ ਨਾ। ਸੋ ਜਿਹੜਾ ਇਹ ਝੂਠ ਆਪਣੀ ਜਨਤਾ ਨੂੰ ਭਰੋਸ ਰਹੇ ਨੇ ਉਹ ਚਲੋ ਭਰੋਸੀ ਜਾਣ, ਪਰ ਗੱਲ ਸੱਚ ਇਹ ਹੈ ਵੀ ਇਹ ਹੁਣ ਐਕਸਪੋਜ਼ ਹੋ ਚੁੱਕੇ ਨੇ, ਔਰ ਮੈਨੂੰ ਇਹ ਲੱਗਦਾ ਕਿ ਹੁਣ ਜਿਹੜਾ ਸਾਡਾ ਸਿੱਖਾਂ ਦਾ ਅਗਲਾ ਨੈਰੇਟਿਵ ਇਹ ਹੋਣਾ ਚਾਹੀਦਾ ਕਿ ਆਪਾਂ ਕੈਨੇਡਾ ਦੀ ਸਰਕਾਰ 'ਤੇ ਦਬਾਅ ਪਾਈਏ ਕਿ ਇਸ ਐਕਟ ਨੂੰ ਉਹ ਐਕਟ ਆਫ ਟੈਰਰਿਜ਼ਮ ਡਿਕਲੇਅਰ ਕਰਨ, ਕਿ ਇਹ ਇਸ ਕੰਟਰੀ 'ਤੇ ਟੈਰਰਿਜ਼ਮ ਦਾ ਹਮਲਾ ਹੈ ਜਿਹੜਾ ਜੋ ਨਿੱਜਰ ਸਾਹਿਬ ਦੇ ਨਾਲ ਹੋਇਆ, ਔਰ ਉਹਦੇ ਨਾਲ ਜਿਹੜਾ, ਬਲਕਿ ਮੈਨੂੰ ਲੱਗਦਾ ਵੀ ਸਿੱਖਾਂ ਨੂੰ ਨੇਟੋ ਦੇ ਨਾਲ ਵੀ ਲੋਬਿੰਗ ਕਰਨੀ ਚਾਹੀਦੀ ਵੀ ਤੁਹਾਡੀ ਇੱਕ ਮੈਂਬਰ ਸਟੇਟ 'ਤੇ ਇੰਡੀਆ ਦੀ ਇੱਕ ਕੰਟਰੀ ਨੇ ਹਮਲਾ ਕੀਤਾ ਹੈ, ਆਏ ਬਗਾਏ ਉਹ ਆਪਣੀ ਕੰਟਰੀ ਨੂੰ ਮੋਟੀਵੇਟ ਕਰ ਰਹੇ ਨੇ ਵੀ ਅਸੀਂ ਤਾਂ ਨਿਊਕ ਵੀ ਕਰ ਸਕਦੇ ਹਾਂ ਇਹਨਾਂ ਨੂੰ, ਮਤਲਬ ਕੋਈ ਨਾ ਕੋਈ ਦਬਾਅ ਇਹਨਾਂ 'ਤੇ ਪਾਉਣਾ ਚਾਹੀਦਾ ਵੀ ਕੋਈ ਨਾ ਕੋਈ ਐਕਸ਼ਨ, ਜਿਹੜਾ ਕੋਈ ਇੰਬਾਰਗੋ ਹੋ ਜਾਏ, ਜਾਂ ਇਹਨਾਂ ਦੇ ਨਾਲ ਟ੍ਰੇਡ ਡੀਲਸ ਤੋੜੀਆਂ ਜਾਣ, ਜਾਂ ਡਿਪਲੋਮੈਟਿਕ ਟਾਈਜ਼ ਤੋੜੀਆਂ ਜਾਣ। ਜਸਟਿਨ ਟਰੂਡੋ ਨੇ ਉਸੇ ਚੀਜ਼ ਵੱਲ ਇਸ਼ਾਰਾ ਕੀਤਾ, ਅਸਲ ਵਿੱਚ ਜਿਸ ਚੀਜ਼ ਵੱਲ ਉਹਨਾਂ ਨੇ ਇਸ਼ਾਰਾ ਕੀਤਾ ਉਹ ਇਸੇ ਲਈ ਕੀਤਾ ਵੀ ਸਾਡੀ ਸੋਵਰੈਨਿਟੀ ਨੂੰ ਇਹਨਾਂ ਨੇ ਜਿਹੜਾ ਵੈ ਉਹ ਕਰਟੇਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਤੇ ਅਸੀਂ ਇਸ ਚੀਜ਼ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੇ ਹਾਂ, ਪਰ ਭਾਰਤ ਨਹੀਂ ਲੈ ਰਿਹਾ ਜੋ ਕਿ ਉਹਨੂੰ ਲੈਣਾ ਚਾਹੀਦਾ। ਉਹ ਸਿੱਧੇ ਤੌਰ 'ਤੇ ਇੱਕ ਉਹਨਾਂ ਨੂੰ ਧਮਕੀ ਹੈ ਵੀ ਜੇ ਅਸੀਂ ਇਸ ਐਕਸ਼ਨ ਨੂੰ ਆਪਣੇ 'ਤੇ ਹਮਲਾ ਕੈਟੇਗਰਾਈਜ਼ ਕਰ ਦਿੱਤਾ
ਤੇ ਫਿਰ ਅਕੋਰਡਿੰਗ ਟੂ ਜਿਹੜੇ ਇੰਟਰਨੈਸ਼ਨਲ ਲਾਜ਼ ਦੇ ਅਕੋਰਡਿੰਗ ਜਾਂ ਨੇਟੋ ਦੀਆਂ ਟ੍ਰੀਟੀਜ਼ ਦੇ ਅਕੋਰਡਿੰਗ ਇੰਡੀਆ ਬਹੁਤ ਵੱਡੀ ਟ੍ਰਬਲ 'ਚ ਫਸ ਸਕਦਾ। ਬਿਲਕੁਲ ਜੀ ਮਨਪ੍ਰੀਤ, ਆਪਾਂ ਇਹਦੇ 'ਤੇ ਵੀ ਉਹਨੇ ਲਿਸਟ ਵੈਸੇ ਟੈਕ ਟੀਮ ਨੇ ਲਾ ਵੀ ਦਿੱਤੀ ਹੈ, ਸੋ ਮੈਂ ਚਾਹੁੰਦਾ ਸੀ ਇਹਦੇ 'ਤੇ ਵੀ ਗੱਲਬਾਤ ਹੋ ਜਾਏ, ਸੋ ਇਹਦੇ 'ਤੇ ਵੀ ਆਪਾਂ ਗੱਲਬਾਤ ਕਰਦੇ ਹਾਂ ਦੁਬਾਰਾ, ਫਿਰ ਇੱਕ ਵਾਰੀ ਮੈਂ ਤੁਹਾਡਾ ਇਹਦੇ 'ਤੇ ਪ੍ਰਤੀਕਰਮ ਲੈਣਾ। ਉਦੋਂ ਪਹਿਲਾਂ ਜਸਵੰਤ ਵੀਰ, ਜਦੋਂ ਇਹ ਗੱਲ ਆਉਂਦੀ ਹੈ ਕਿ ਆਜ਼ਾਦੀ ਦੀ ਜਾਂ ਖਾਲਿਸਤਾਨ ਦੀ ਕਹਿ ਲਓ ਜਾਂ ਪੰਜਾਬ ਨੂੰ ਵੱਖਰੇ ਕਰਨ ਦੀ ਗੱਲ ਕਹਿ ਲਓ, ਕਈ ਲੋਕ ਕਹਿੰਦੇ ਕਿ ਇਹਦੇ ਪਿੱਛੇ ਕੀ ਕਾਰਨ ਰਹੇ ਆ ਜਾਂ ਲੋਕ ਕਿਉਂ ਚਾਹੁੰਦੇ ਆ। ਇਕੋਨਮੀ ਤਾਂ ਜਿੰਨੀ ਵੱਡੀ ਹੋਵੇ ਉਨਾ ਹੀ ਚੰਗਾ ਆ, ਸੋ ਤੁਸੀਂ ਇਕੋਨਮੀ ਦੇ ਸੁੰਗੜਨ ਦੀ ਗੱਲ ਕਰਦੇ ਆ ਜਾਂ ਆਪਣੇ ਦੇਸ਼ ਦੀ ਗੱਲ ਕਰਦੇ ਆ, ਮੈਨੂੰ ਲੱਗਦਾ ਉਹਦੇ ਪਿੱਛੇ ਪੰਜਾਬ ਨਾ ਹੋਏ ਵਿਤਕਰੇ ਜਾਂ ਪੰਜਾਬ ਨਾ ਹੋਏ ਝੂਠੇ ਵਾਅਦੇ ਜਾਂ ਬਹੁਤ ਕੁਛ ਹੈ ਉਹਦੇ ਪਿੱਛੇ, ਸਾਡਾ ਇਤਿਹਾਸ ਭਰਿਆ ਪਿਆ। ਲੇਕਿਨ ਉੱਥੇ ਹੀ ਰੀਸੈਂਟ ਟਾਈਮ ਦੇ ਵਿੱਚ ਮੇਰਾ ਖਿਆਲ UN ਦੇ ਜਿਹੜੇ ਐਂਟੋਨੀਓ ਗਟਰਸ ਆ ਉਹਨਾਂ ਦੀ ਵੀ ਕੋਈ ਸਟੇਟਮੈਂਟ ਆਈ ਸੀ ਹੜ੍ਹ ਪੀੜਤਾਂ ਨੂੰ ਲੈ ਕੇ, ਉਹਨਾਂ ਨੇ ਪੰਜਾਬ ਨੂੰ ਜੋ ਕੁਛ ਪੰਜਾਬ ਦੇ ਵਿੱਚ ਹੁਣ ਰੀਸੈਂਟ ਟਾਈਮ ਦੇ ਵਿੱਚ ਹੜ੍ਹਾਂ ਦੌਰਾਨ ਹੋਇਆ, ਉਹਨਾਂ ਨੇ ਪੰਜਾਬ ਦਾ ਜਿਹੜਾ ਆ ਕੋਈ ਵੀ ਇਲਾਕਾ ਜਾਂ ਭਾਰਤ ਨੇ ਪੰਜਾਬ ਦੇ ਲਈ ਕੋਈ ਵੀ ਪੈਰਵੀ ਨਹੀਂ ਕੀਤੀ ਇੰਟਰਨੈਸ਼ਨਲ ਲੈਵਲ 'ਤੇ, ਜਿਸ ਹਿਸਾਬ ਨਾਲ ਐਂਟੋਨੀਓ ਗਟਰਸ ਦੂਸਰੇ ਦੇਸ਼ਾਂ ਦੀ ਤਾਂ ਗੱਲ ਕਰ ਰਹੇ ਆ, ਲੇਕਿਨ ਉਹ ਸੂਚੀ ਦੇ ਵਿੱਚ ਪੰਜਾਬ ਦਾ ਕਿਤੇ ਨਾਂ ਨਹੀਂ। ਮੇਰਾ ਖਿਆਲ ਤੁਹਾਡੇ ਕੋਲ ਇਹਦੀ ਫੁੱਲ ਰਿਪੋਰਟ ਵੀ ਆ, ਮੈਂ ਚਾਹੁੰਦਾ ਸੰਖੇਪ ਦੇ ਵਿੱਚ ਸਾਨੂੰ ਕੁਛ ਜ਼ਰੂਰ ਉਹਦੇ ਬਾਰੇ ਦੱਸ ਦਿਓ। ਹਾਂਜੀ, ਮੈਂ ਇੱਕ ਵੀਡੀਓ ਵੀ ਭੇਜੀ ਆ ਟੈਕ ਟੀਮ ਦੇ, ਚਲਾਉਣੀ ਚਾਹੁੰਦੇ ਤਾਂ ਚਲਾ ਸਕਦੇ ਆ। ਉਹਦੇ ਵਿੱਚ ਆ ਵੀ ਜਿਹੜਾ ਅਮਰੀਕਾ ਦੇ ਵਿੱਚ 78ਵਾਂ ਜਿਹੜਾ UN ਦਾ ਜਨਰਲ ਇਜਲਾਸ ਚੱਲ ਰਿਹਾ ਆ, ਉਹਦੇ ਵਿੱਚ ਹਰੇਕ ਦੇਸ਼ ਨੇ ਆਪਣੀ ਆ ਕੇ ਆਪਣੀ ਗੱਲਬਾਤ ਕੀਤੀ ਆ। ਤੇ ਉਹਦੇ ਵਿੱਚ ਜਦੋਂ UN ਦਾ ਸੈਕਟਰੀ ਜਨਰਲ ਸੈਕਟਰੀ ਜਿਹੜਾ ਐਂਟੋਨੀਓ ਗੁਟਰੇਸ ਬੋਲਿਆ ਆ, ਤੇ ਪਿਛਲੇ ਆਹ 10-11 ਸਤੰਬਰ ਨੂੰ ਲੀਬੀਆ ਦਾ ਜਿਹੜਾ ਡਰੀਨਾ ਸ਼ਹਿਰ ਆ ਉਹਦੇ ਵਿੱਚ ਬੱਦਲ ਫਟਣ ਕਾਰਨ ਹੜ੍ਹ ਆ ਗਿਆ, ਉੱਥੇ ਡੈਮ ਵਗੈਰਾ ਉੱਛਲ ਗਿਆ, ਤੇ ਉੱਥੇ ਲੋਕਾਂ ਦੇ ਘਰਾਂ 'ਚ ਪਾਣੀ ਜਾ ਵੜਿਆ, ਲੋਕਾਂ ਦੀਆਂ ਮੌਤਾਂ ਵੀ ਹੋਈਆਂ ਤੇ ਬਹੁਤ ਸਾਰੀਆਂ ਲੋਕਾਂ ਦੀਆਂ ਲਾਸ਼ਾਂ ਸਮੁੰਦਰ ਦੇ ਵਿੱਚ ਜਾ ਪਈਆਂ। ਤੇ ਉਹਦੀ ਜਿਹੜੀ ਗੱਲ ਆ, ਉਹ ਇੱਕ UN ਦਾ ਸੈਕਟਰੀ ਜਿਹੜਾ ਜਨਰਲ ਜਿਹੜਾ ਮੁਖੀ ਆ, ਉਹ ਉੱਥੇ ਸਾਰੇ ਦੇਸ਼ਾਂ ਦੇ ਸਾਹਮਣੇ ਜਿਹੜੀ ਆ ਇਹ ਸਪੀਚ ਕਰਦਾ ਵੀ ਉੱਥੇ ਲੀਬੀਆ ਦੇ ਵਿੱਚ ਇਹ ਹੜ੍ਹ ਆਏ ਆ ਤੇ ਉੱਥੇ ਬਹੁਤ ਲੋਕ ਮਰ ਗਏ ਤੇ ਸਾਡਾ ਅਸੀਂ ਲੋਕ ਕੀ ਕਰ ਰਹੇ ਹਾਂ, ਤੇ ਉਹਦੀ ਸਪੀਚ ਆਪਾਂ ਸੁਣ ਵੀ ਸਕਦੇ ਹਾਂ। ਪਰ ਜਦੋਂ ਹੁਣ ਪਿਛਲੇ ਦਿਨਾਂ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਹੜ੍ਹ ਆਏ ਆ, ਜਦੋਂ ਆਪਾਂ ਦੇਖਦੇ ਪੰਜਾਬ ਨਾਲ ਕਿੰਨਾ ਧੱਕਾ ਹੋਇਆ ਜਾਂ ਪੰਜਾਬ ਨੂੰ ਕਿੰਨਾ ਦਬਾਇਆ ਜਾ ਰਿਹਾ, ਜਾਂ ਪਿਛਲੇ 75 ਸਾਲਾਂ ਤੋਂ ਜਾਂ 1984 ਵਿੱਚ ਸਾਡੇ ਉੱਪਰ ਜੋ ਕਤਲੇਆਮ ਹੋਇਆ, ਵੀ ਅੱਜ ਤੱਕ ਸਾਡੀ ਗੱਲ ਹੀ ਨਹੀਂ ਸਟੇਟ ਕਿੱਦਾਂ ਸਾਡੇ ਉੱਪਰ ਉਹਦੀਆਂ ਜਿਹੜੀ ਪਲੈਨਿੰਗਸ ਹੈਗੀਆਂ ਜਾਂ ਕਿੱਦਾਂ ਉਹਦੀਆਂ ਪੋਲਿਸੀਜ਼ ਹੈਗੀਆਂ, ਕਿੱਦਾਂ ਪੰਜਾਬ ਨੂੰ ਦੱਬਦੇ ਆ। ਪੰਜਾਬ ਜਦੋਂ ਹੜ੍ਹ ਆਉਂਦੇ ਆ ਤੇ ਪੰਜਾਬ ਸਰਕਾਰ ਤੇ ਇੰਡੀਅਨ ਗੌਰਮੈਂਟ ਨੇ ਰਲ ਕੇ ਪੰਜਾਬ ਨੂੰ ਹੜ੍ਹ ਪ੍ਰਭਾਵਿਤ ਇਲਾਕਾ ਤੱਕ ਨਹੀਂ ਲਾਨਿਆ, ਜਿਹਦੀ ਗੱਲਬਾਤ ਉੱਠੀ ਵੀ ਸੀਗੀ ਵਿਰੋਧੀ ਪਾਰਟੀ ਨੇ ਬਿਠਾਈ ਸੀ ਵੀ ਪੰਜਾਬ 'ਚ ਹੜ੍ਹ ਆਏ ਆ, ਲੋਕ ਮਰ ਰਹੇ ਆ, ਡੈਮ ਤੁਹਾਡੇ ਉੱਛਲ ਗਏ ਆ, ਤੇ ਤੁਸੀਂ ਜਿਹੜਾ ਆ ਪੰਜਾਬ ਨੂੰ ਹੜ੍ਹ ਪ੍ਰਭਾਵਿਤ ਇਲਾਕਾ ਲਾਨੋ ਵੀ ਸਰਕਾਰੀ ਰਿਪੋਰਟਾਂ ਦੇ ਵਿੱਚ ਆਵੇ। ਤੇ ਇਸ ਕਰਕੇ ਪੰਜਾਬ ਸਰਕਾਰ ਨੇ ਉਹਨੂੰ ਹੜ੍ਹ ਪ੍ਰਭਾਵਿਤ ਨਹੀਂ ਲਾਨਿਆ ਤੇ ਨਾ ਹੀ ਕੇਂਦਰ ਸਰਕਾਰ ਨੇ ਮੁਆਵਜ਼ਾ ਦਿੱਤਾ, ਇਸ ਕਰਕੇ ਵੀ ਪੰਜਾਬ ਸਰਕਾਰ ਨੇ ਹੜ੍ਹ ਪ੍ਰਭਾਵਿਤ ਨਹੀਂ ਲਾਨਿਆ। ਪਰ ਇਹ ਅਸਲ ਵਿੱਚ ਇਹਨਾਂ ਦੀ ਮਿਲੀ ਭੁਗਤ ਸੀਗੀ। ਜੇ ਹੁਣ ਪੰਜਾਬ ਨੂੰ ਪੰਜਾਬ ਦੀ ਸਰਕਾਰ ਜਾਂ ਇੰਡੀਅਨ ਗੌਰਮੈਂਟ ਹੀ ਹੜ੍ਹ ਪ੍ਰਭਾਵਿਤ ਨੇ ਐਲਾਨ ਰਹੀ, ਉੱਥੇ ਸਾਡੇ ਲੋਕ ਜਿਹੜੇ ਉਹ ਮਰ ਗਏ, ਡੁੱਬ ਗਏ, ਫਸਲਾਂ ਇੰਨਾ ਸਾਡਾ ਏਡੇ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋਇਆ, ਉਹਦੀ ਗੱਲ ਨੂੰ ਦੱਬ ਲਿਆ ਗਿਆ ਵੀ ਕੱਲ ਨੂੰ ਕੋਈ ਰਿਪੋਰਟ ਵੀ ਜੇ ਨਿਕਲੂਗੀ ਤਾਂ ਉਹਦੇ ਵਿੱਚ ਕਿਤੇ ਨਹੀਂ ਆਊਗਾ ਸਰਕਾਰੀ ਰਿਪੋਰਟਾਂ ਦੇ ਵਿੱਚ ਵੀ ਪੰਜਾਬ 'ਚ ਹੜ੍ਹ ਆਏ ਸੀ। ਹੁਣ ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਲੀਬੀਆ ਦੇ ਵਿੱਚ ਸੇਮ ਇਹੀ ਘਟਨਾ ਵਾਪਰਦੀ ਆ, ਉੱਥੇ ਹੜ੍ਹ ਆਉਂਦੇ, ਅੱਜ ਅਮਰੀਕਾ ਦੇ ਵਿੱਚ ਹੋ ਰਿਹਾ UN ਦੇ ਜਨਰਲ ਇਜਲਾਸ ਦੇ ਵਿੱਚ ਜਿਹੜਾ UN ਦਾ ਮੁਖੀ ਆ ਐਂਟੋਨੀਓ ਗੁਟਰੇਸ ਜਿਹੜਾ ਉਹ ਇਹ ਗੱਲ ਨੂੰ ਰੇਜ਼ ਕਰ ਰਿਹਾ ਵੀ ਦੁਨੀਆ ਕਿੱਥੇ ਖੜੀ ਆ, ਲੀਬੀਆ ਵਿੱਚ ਤਾਂ ਹੜ੍ਹ ਆਏ ਆ, ਉੱਥੇ ਲੋਕ ਮਰ ਗਏ ਆ, ਸਾਡੀ ਰਾਜਨੀਤੀ ਕੀ ਕਰ ਰਹੀ ਆ, ਅਸੀਂ ਕੀ ਕਰ ਰਹੇ ਹਾਂ ਨਾ। ਉੱਥੇ ਕਹਿ ਰਿਹਾ ਵੀ ਬੜੇ ਬੜੇ ਮਹਿੰਗੇ ਜਿਹੜੇ ਜਹਾਜ਼ ਲੈ ਕੇ ਤੁਸੀਂ ਸਮੁੰਦਰਾਂ 'ਚ ਧੁੱਪ ਸੇਕ ਰਹੇ ਆ, ਪਰ ਉੱਥੇ ਜਿਹੜੀਆਂ ਲੋਕਾਂ ਦੀਆਂ ਲਾਸ਼ਾਂ ਜਿਹੜੀਆਂ ਰੁੜ ਰਹੀਆਂ ਨੇ। ਤੋ ਮੈਂ ਇਹ ਗੱਲ ਇੱਥੇ ਲਿਆਉਣੀ ਚਾਹੁੰਦਾ ਕਿ ਜਦੋਂ ਜੇ ਤੁਸੀਂ ਆਪਣੀ ਗੱਲ ਦੁਨੀਆ ਤੱਕ ਲੈ ਕੇ ਨਹੀਂ ਜਾਓਗੇ ਤਾਂ ਤੁਹਾਡੀ ਗੱਲ ਕੋਈ ਨਹੀਂ ਕਰੂਗਾ। ਜੇ ਅੱਜ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋਈ ਆ ਤਾਂ ਇੱਕ ਦੇਸ਼ ਜੇ ਤੁਸੀਂ ਆਪਣੀ ਗੱਲ ਉਠਾਈ ਆ ਤਾਂ ਦੇਸ਼ ਤੁਹਾਡੇ ਨਾਲ ਖੜੇ ਹੋਏ ਆ ਤੇ ਇੰਡੀਆ ਕਟਹਿਰੇ ਵਿੱਚ ਆਇਆ। ਤਾਂ ਜਿਹੜਾ ਸਾਡਾ ਪੰਜਾਬ ਆਕੂਪਾਈਡ ਕੀਤਾ ਹੋਇਆ ਪਿਛਲੇ 75 ਸਾਲਾਂ 'ਚ, ਜੋ ਉੱਥੇ ਘਟਨਾਵਾਂ ਜੋ ਸਟੇਟ ਜ਼ੁਲਮ ਕਰਦੀ ਆ ਜਾਂ ਉੱਥੇ ਸਾਡਾ ਚਾਹੇ ਕੁਦਰਤੀ ਗਰੋਪੀਆਂ ਆਉਂਦੀਆਂ, ਇਹ ਵੀ ਉਹ ਸਟੇਟ ਇੱਕ ਪੋਲਿਸੀ ਤਹਿਤ ਸਾਨੂੰ ਮਾਰਿਆ ਗਿਆ, ਸਾਡੇ ਅੰਦਰ ਹੜ੍ਹ ਲਿਆਂਦੇ ਗਏ, ਉਹਨੂੰ ਛੁਪਾਇਆ ਗਿਆ। ਜੇ ਉਹਨੂੰ ਸਰਕਾਰੀ ਕਾਗਜ਼ਾਂ ਜਾਂ ਉਹਨੂੰ ਦੁਨੀਆ ਤੱਕ ਲਿਜਾਂਦਾ ਜਾਂਦਾ, ਸਾਨੂੰ ਕੋਈ ਏਡ ਮਿਲਦੀ ਜਾਂ ਸੈਂਟਰ ਵੱਲੋਂ ਕੋਈ ਮਿਲਦੀ, ਕੁਛ ਨਹੀਂ ਮਿਲਿਆ, ਔਰ ਉਸਨੂੰ ਦਬਾਇਆ ਗਿਆ। ਤੇ ਨਾ ਹੀ ਤੁਹਾਡੀ ਅੱਜ UN ਦੇ ਵਿੱਚ ਜਦੋਂ ਜਿਹੜਾ ਉੱਥੇ ਦਾ ਮੁਖੀ ਗੱਲ UN ਦਾ ਮੁਖੀ ਲੀਬੀਆ ਦੀ ਗੱਲ ਕਰ ਰਿਹਾ, ਉੱਥੇ ਪੰਜਾਬ ਦੇ ਹੜ੍ਹਾਂ ਦੀ ਗੱਲ ਨਹੀਂ ਹੋਈ। ਉਹਦਾ ਕਾਰਨ ਇਹ ਆ ਕਿ ਸਟੇਟ ਤੁਹਾਨੂੰ ਮਾਰ ਰਹੀ ਆ, ਤੁਹਾਡੇ ਉੱਪਰ ਜ਼ੁਲਮ ਨੂੰ ਦਬਾ ਰਹੀ ਆ ਤਾਂ ਜੋ ਤੁਹਾਡੀ ਗੱਲ ਹੀ ਨਾ ਬਾਹਰ ਨਿਕਲੇ। ਜਸਵੰਤ, ਇਹ ਸਮਝਦੇ ਹਾਂ ਕਿ ਜੇ ਲੀਬੀਆ ਜਿਹੜਾ ਇੱਕ ਸਟੇਟ ਹੈ, ਮਤਲਬ ਸਟੇਟ ਆਪਣਾ ਮਸਲਾ ਤਾਂ UN ਦੇ ਵਿੱਚ ਲੈ ਗਈ, ਸ਼ਾਇਦ ਪੰਜਾਬ ਇੱਕ ਸਟੇਟ ਹੁੰਦਾ ਤੇ ਉਹ ਆਪਣਾ ਮਸਲਾ ਜਿਹੜਾ ਹੜ੍ਹਾਂ ਦਾ UN ਦੇ ਵਿੱਚ ਲਿਜਾ ਸਕਦਾ।
हाँ जी बिल्कुल, देखो वही गल जो भगवंत मान का बयान आया तुम सारे ने सुनया, कहिंदा भी असी जो ये गल कही भी तुम पंजाब नूं हड़ प्रभावित इलाका ऐलान के तां केंद्र सरकार कोलों फंड लवो, ते पंजाब सरकार ने कहा असी केंद्र सरकार कोलों भीख नहीं मंगनी हैगी, असी आप ही मतलब असी तां कट्टुआं बछुआं की हो कहिंदे मुर्गी मरियां दे भी जिहड़े आ अंडियां तक दे भी असी पैसे देवांगे, पर वह कोई किसी को पैसा नहीं मिलिया। पंजाब नूं जिहड़ा दवाया गया तुसीं अज ही देख लो ਵੀ ਉਹ ਰਾਘਵ ਚੱਡਾ ਦਾ ਵਿਆਹ ਹੋ ਰਿਹਾ ਆ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਸਭ ਤੋਂ ਗਰੀਬ ਉਹ ਵਿਧਾਇਕ ਸੀਗਾ, ਤੇ ਅੱਜ ਉਹ ਜਿਹੜਾ ਪੈਸਾ ਪੰਜਾਬ ਲਈ ਲਾਉਣ ਦੀ ਬਜਾਏ ਉਹ ਜਿਹੜਾ ਬੰਦਾ ਆ ਉਹ ਜੈਪੁਰ ਦੇ ਹੋਟਲਾਂ ਦੇ ਵਿੱਚ ਜਿਹੜਾ 10 ਲੱਖ 7 ਸਟਾਰ ਜਿਹੜਾ 7 ਸਟਾਰ ਹੋਟਲ ਜਿਹੜੇ ਉਹਨਾਂ ਦੇ ਵਿੱਚ ਉਹਦਾ ਵਿਆਹ ਜਿੱਥੇ 10-10 ਲੱਖ ਰੁਪਇਆ ਕਹਿੰਦੇ ਕਮਰੇ ਦਾ ਰਾਤ ਦਾ ਜਿਹੜਾ ਉਹਦਾ ਬਿੱਲ ਜਿਹੜਾ ਉਹਦਾ ਰੈਂਟ ਹੈਗਾ ਆ, ਤੇ ਪੰਜਾਬ ਦੇ ਲੋਕ ਜਿਹੜੇ ਆ ਉਹ ਪਾਣੀ 'ਚ ਡੁੱਬ ਗਏ, ਤੇ ਉੱਥੇ ਦਾ ਇੱਕ ਜਿਹੜਾ ਜਿਹੜਾ ਤੁਸੀਂ ਬਣਾ ਕੇ ਉਹ ਦਿੱਲੀ ਦੇ ਵਿੱਚ ਭੇਜਿਆ ਤੇ ਉਹ ਜਿਹੜਾ ਆ ਮਹਿੰਗੇ ਹੋਟਲਾਂ 'ਚ ਆਪਣੇ ਵਿਆਹ ਕਰ ਰਿਹਾ ਆ, ਜਿੱਥੇ ਭਗਵੰਤ ਮਾਨ ਸਰਕਾਰ ਨੇ ਕਾਂਗਰਸ ਸਰਕਾਰ ਦੇ ਇਹ ਇਲਜ਼ਾਮ ਲਾਇਆ ਕਿ ਤੁਸੀਂ ਪੰਜਾਬ ਵਿੱਚ ਜਾ ਕੇ ਬੱਸਾਂ ਬਣਵਾਈਆਂ ਤੇ ਪੰਜਾਬ 'ਚ ਰਾਜਸਥਾਨ 'ਚ ਬੱਸਾਂ ਬਣਵਾਈਆਂ, ਕੀ ਪੰਜਾਬ ਦੇ ਵਿੱਚ ਜਿਹੜੇ ਆ ਉਹ ਬੱਸਾਂ ਦੀਆਂ ਬਾਡੀਆਂ ਨਹੀਂ ਲੱਗ ਸਕਦੀਆਂ ਸੀ। ਅੱਜ ਅਸੀਂ ਭਗਵੰਤ ਮਾਨ ਨੂੰ ਪੁੱਛਦੇ ਹਾਂ ਵੀ ਜਿਹੜਾ ਰਾਘਵ ਚੱਡੇ ਦਾ ਵਿਆਹ ਸੀ ਜੈਪੁਰ 'ਚ ਹੁਣ ਕਰ ਰਹੇ ਹਾਂ, ਕੀ ਪੰਜਾਬ 'ਚ ਹੋਟਲ ਨਹੀਂ ਸੀਗੇ, ਤੇ ਪੰਜਾਬ ਦੀ ਜੇ ਤੁਸੀਂ ਇੰਨਾ ਪੈਸਾ ਜਿਹੜਾ ਰਾਜਸਥਾਨ 'ਚ ਲਾ ਰਹੇ ਹਾਂ। ਸੋ ਇਹ ਜਿਹੜੀਆਂ ਗੱਲਾਂ ਮੈਂ ਲਿਆ ਰਿਹਾ ਕੱਢ ਕੇ ਅੱਜ ਜਦੋਂ ਜਨਰਲ ਮੈਂ ਸਾਰੀਆਂ ਦੀਆਂ ਇੰਟਰਵਿਊਜ਼ ਦੇਖ ਰਿਹਾ ਵੀ ਇੰਡੀਆ ਵੀ ਜਾ ਕੇ ਉੱਥੇ ਬੋਲਿਆ ਆ, ਬੰਨ ਅਰਥ ਦੀ ਗੱਲ ਕਰਦਾ ਆ ਕਿ ਬੰਨ ਅਰਥ 'ਚ ਅਖੰਡ ਭਾਰਤੀ ਆਉਂਦਾ ਆ ਜਿਹੜਾ ਪੰਜਾਬ, ਉਹ ਨਹੀਂ ਬੰਨ ਅਰਥ ਵਿੱਚ ਆਉਂਦਾ, ਪੰਜਾਬ ਦੇ ਹੱਕ ਨਹੀਂ ਆਉਂਦੇ, ਬੰਨ ਫੈਮਿਲੀ ਦੀ ਗੱਲ ਕਰਦੇ ਆ ਤੁਸੀਂ, ਪੰਜਾਬ ਦੇ ਘਰਾਂ ਵਿੱਚ ਆਪਣੇ ਤੁਹਾਡੀਆਂ ਫੌਜਾਂ ਲੈ ਕੇ ਵੜ ਜਾਂਦੇ ਹੋ, ਕੀ ਉਹ ਫੈਮਿਲੀ 'ਚ ਨਹੀਂ ਆਉਂਦੇ ਹੈਗੇ, ਤੁਸੀਂ ਜਿਹੜੀ ਆ ਫਿਊਚਰ ਬੰਨ ਫਿਊਚਰ ਦੀ ਗੱਲ ਕਰਦੇ ਆ ਕਿ ਪੰਜਾਬ ਦਾ ਕੋਈ ਫਿਊਚਰ ਨਹੀਂ ਉਸ ਬੰਨ ਫਿਊਚਰ ਵਿੱਚ ਆਉਂਦਾ, ਇਹ ਆ ਕੇ ਇੱਥੇ G20 'ਚ ਆਪਣੇ UN 'ਚ ਆ ਕੇ G20 ਦੀਆਂ ਜਿਹੜੀਆਂ 2-4 ਗੱਲਾਂ ਕਰਕੇ ਨਿਕਲ ਗਏ ਉੱਥੋਂ। ਪਰ ਇਹ ਜਿਹੜਾ ਆਪਾਂ ਦੇਖ ਰਹੇ ਹਾਂ ਕਿ UN ਦੇ ਵਿੱਚ ਲੀਵਿਆ ਚਾਹੇ ਹੜਾਂ ਦੀ ਗੱਲ ਜਿਹੜੀ ਆ UN ਦਾ ਸੈਕਟਰੀ ਕਰ ਰਿਹਾ ਆ, ਪਰ ਪੰਜਾਬ 'ਚ ਆਏ ਹੜਾਂ ਦੀ ਗੱਲ ਜਿਹੜੀ ਆ ਉਹ ਦਬਾ ਦਿੱਤੀ ਗਈ, ਤੇ ਪੰਜਾਬ ਸਾਡਾ ਡੁੱਬਿਆ ਰਿਹਾ। ਪੰਜਾਬ ਦੀ ਗੱਲ ਕਿਸੇ ਨੇ ਨਹੀਂ ਕਰਨੀ, ਜੇ ਤੁਸੀਂ ਆਪ ਉੱਠ ਕੇ ਸਾਨੂੰ ਲੋੜ ਆ ਕਿ ਅਸੀਂ ਆਪਣੇ ਪੰਜਾਬ ਦੀ ਗੱਲ ਕਰੀਏ, ਤਾਂ ਜਾ ਜੇ ਅਸੀਂ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋਈ ਆ ਉਹਦੇ ਪਿੱਛੇ ਕੰਪੇਨ ਹੋਈ ਆ, ਤਾਂ ਜਿਹੜੇ ਦੇਸ਼ ਤੁਹਾਡੇ ਨਾਲ ਖੜੇ ਹੋਏ ਆ। ਸੋ ਇਹ ਲੋੜ ਆ ਕਿ ਅਸੀਂ ਜਿਹੜਾ ਆਪਣਾ ਘਰ ਸਿਰਜੀਏ, ਤੇ ਜੇ ਕੱਲ ਨੂੰ ਅਸੀਂ ਆਪਣੇ ਖੁਦ ਮੁਖਤਿਆਰ ਬਣੀਏ, ਤੇ ਇਹੋ ਜਿਹੀਆਂ ਜਿਹੜੀਆਂ ਕੁਦਰਤੀ ਗਰੋਪੀਆਂ ਜਾਂ ਜਿਹੜੀਆਂ ਸਟੇਟ ਦੀਆਂ ਗਰੋਪੀਆਂ ਤੋਂ ਹਮੇਸ਼ਾ ਹੀ ਬਚਿਆ ਜਾ ਸਕਦਾ ਆ। ਬਿਲਕੁਲ ਜੀ, ਉੱਥੇ ਨਾ ਮਨਪ੍ਰੀਤ ਮੈਂ ਤੁਹਾਡੇ ਤੋਂ ਨਾ ਤੁਸੀਂ ਲਿਸਟ ਦੀ ਵੀ ਗੱਲ ਕੀਤੀ ਆ, ਜਸਵੰਤ ਵੀਰ ਹੁਣਾਂ ਨੇ ਬਹੁਤ ਚੰਗੀ ਤਰ੍ਹਾਂ ਕਲੀਅਰ ਕਰ ਦਿੱਤਾ, ਇਹ ਪਹਿਲੀ ਵਾਰ ਹੀ ਨਹੀਂ ਹੋਇਆ ਜਦੋਂ ਵੀ ਪੰਜਾਬ ਦੇ ਵਿੱਚ ਇਹੋ ਜਿਹਾ ਹੁੰਦਾ, ਚਾਹੇ ਉਹ ਕੁਦਰਤੀ ਕਰੋਪੀ ਹੋਵੇ, ਵੈਸੇ ਇਹਨੂੰ ਕੁਦਰਤੀ ਕਰੋਪੀ ਕਿਹਾ ਜਾ ਰਿਹਾ ਲੇਕਿਨ ਕੁਦਰਤੀ ਕਰੋਪੀ ਹੈ ਨਹੀਂ, ਮੈਨੂੰ ਲੱਗਦਾ ਇਹਦੀ ਵੀ ਇੱਕ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਅਦਰਵਾਈਜ਼ ਇੱਦਾਂ ਫਲੱਡ ਜਿਹੜਾ ਡੈਮ ਦਾ ਪਾਣੀ ਜੇ ਪਤਾ ਆ, ਤੁਹਾਨੂੰ ਪਤਾ ਕਿ ਮੌਸਮ ਵਿਭਾਗ ਜਿਹੜਾ ਉਹਨੂੰ ਸਾਰਾ ਕੁਛ ਪਹਿਲਾਂ ਪਤਾ ਲੱਗ ਜਾਂਦਾ ਕਿ ਮੀਂਹ ਕਿੰਨਾ ਕੁ ਪੈਣਾ, ਕਿੱਥੇ ਪੈਣਾ, ਕਦੋਂ ਪੈਣਾ, ਲੇਕਿਨ ਜੇਕਰ ਇਹ ਸਾਰਾ ਕੁਛ ਪਹਿਲਾਂ ਹੀ ਤੈਅ ਹੁੰਦਾ ਤਾਂ ਮੈਨੂੰ ਲੱਗਦਾ ਇਹ ਸਾਰੇ ਕਾਸੇ ਤੋਂ ਬਚਿਆ ਜਾ ਸਕਦਾ ਸੀ। ਖੈਰ ਉਹਦੀ ਗੱਲ ਇੰਟਰਨੈਸ਼ਨਲ ਲੈਵਲ 'ਤੇ ਤਾਂ ਕੀ ਹੋਣੀ ਸੀ, ਤੁਹਾਨੂੰ ਪਤਾ ਹੀ ਆ, ਉਹ ਤਾਂ ਉੱਥੇ ਭਾਰਤ ਦੇ ਦੂਜੇ ਹਿੱਸਿਆਂ ਦੇ ਵਿੱਚ ਵੀ ਨਹੀਂ ਜਾਣ ਦਿੰਦੇ ਪੰਜਾਬ ਦੀ ਗੱਲ ਤਾਂ। ਮਨਪ੍ਰੀਤ ਤੁਸੀਂ ਲਿਸਟਾਂ ਦੀ ਵੀ ਗੱਲ ਕੀਤੀ ਸੀ, ਸੋ ਡਿਟੈਕਟਿਵ ਨੂੰ ਬੇਨਤੀ ਆ ਜੀ ਲਿਸਟ ਵੀ ਲਾ ਦਿਓ ਤਾਂ ਕਿ ਪਤਾ ਲੱਗ ਜਾਏ। ਸੋ ਬਹੁਤ ਸਾਰੇ ਬਾਹਰ ਬੈਠੇ ਲੋਕ ਜਿਹੜੇ ਆਜ਼ਾਦੀ ਦੀ ਗੱਲ ਕਰਦੇ ਆ, ਹਾਲਾਂਕਿ ਪੀਸਫੁੱਲ ਤਰੀਕੇ ਦੇ ਨਾਲ ਜਿਹੜੀ ਆਜ਼ਾਦੀ ਦੀ ਗੱਲ ਚੱਲਦੀ ਹੈ, ਸੋ ਬਹੁਤ ਸਾਰੇ ਬੰਦੇ ਇਹਦੇ ਵਿੱਚ ਉਹ ਨੇ ਜਿਹੜੇ ਸੋਸ਼ਲ ਮੀਡੀਆ ਰਾਹੀਂ ਵੀ ਬੋਲਦੇ ਆ, ਬਹੁਤ ਸਾਰੇ ਬੰਦੇ ਉਹ ਆ ਜਿਹੜੇ ਪੀਸਫੁੱਲ ਤਰੀਕੇ ਦੇ ਨਾਲ ਅੱਜ ਆਪਣੀ ਆਜ਼ਾਦੀ ਦੀ ਗੱਲ ਕਰਦੇ ਆ। ਇੱਥੋਂ ਦੇ ਕਾਨੂੰਨ ਜਿਹੜੇ ਆ ਉਹਨਾਂ ਨੂੰ ਉਹਨਾਂ ਦੀ ਗੱਲ ਜਿਹੜੀ ਆ ਰੱਖਣ ਦਾ ਔਰ ਕਰਨ ਦਾ ਜਿਹੜਾ ਆ ਉਹ ਅਧਿਕਾਰ ਵੀ ਦਿੰਦੇ ਆ, ਲੇਕਿਨ ਉਹਦੇ ਬਾਵਜੂਦ ਵੀ ਭਾਰਤ ਵੱਲੋਂ ਇਹ ਲੈ ਕੇ 19 ਗਰਮ ਖਿਆਲੀਆਂ ਦੀ ਸੂਚੀ, ਵੈਸੇ ਸੂਚੀਆਂ ਇਹ ਮਨਪ੍ਰੀਤ ਦੇ ਪਹਿਲੀ ਵਾਰੀ ਨਹੀਂ ਹੋਇਆ, ਇਹ ਸੂਚੀ ਪਤਾ ਨਹੀਂ ਕਿੰਨੀ ਵਾਰੀ ਦੁਬਾਰਾ ਜਾਰੀ ਹੋਈ ਆ। 7 ਵਾਰ ਤਾਂ ਗੁਰਪਤਵੰਤ ਸਿੰਘ ਪੰਨੂ ਹੋਣਾ ਦੀ, ਬਹੁਤ ਸਾਰੇ ਪਰਮਜੀਤ ਹੋਣਾ ਦੀ, ਹੋਰ ਵੀ ਬਹੁਤ ਸਾਰੇ ਸਿੰਘ ਨੇ ਜਿਹਨਾਂ ਦੀਆਂ ਜ਼ਮੀਨਾਂ ਜ਼ਬਤ ਹੁੰਦੀਆਂ, ਲੇਕਿਨ ਗੁਰਪਤਵੰਤ ਸਿੰਘ ਪੰਨੂ ਹੋਣਾ ਦੀ 7ਵੀਂ ਵਾਰ, ਮੈਨੂੰ ਨਹੀਂ ਪਤਾ ਇਹ ਕਿਹੋ ਜਿਹੀਆਂ ਸੂਚੀਆਂ, 7ਵੀਂ ਵਾਰ ਜਿਹੜੀ ਜ਼ਮੀਨ ਆ ਉਹ ਜ਼ਬਤ ਹੋਈ ਆ। ਬਿਲਕੁਲ ਭਾਈ ਸਾਹਿਬ, ਇਹ ਜਿਸ ਤਰ੍ਹਾਂ ਅਸੀਂ ਪਹਿਲੇ ਕਿਹਾ ਵੀ ਜਦ ਵੀ ਉਹਨਾਂ ਨੇ ਹੁਣ ਕੁਛ ਕਹਿਣਾ ਤੇ ਹੈ ਹੀ ਹੈ ਨਾ, ਹੁਣ ਏਡੇ ਵੱਡੇ ਮੁਲਜ਼ਮ ਗਰਦਾਨੇ ਗਏ ਨੇ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ, ਸੋ ਹੁਣ ਆਪਣੀ ਆਵਾਮ ਨੂੰ ਵੀ ਤੇ ਕੋਈ ਨਾ ਕੋਈ ਜਵਾਬ ਦੇਣਾ ਪੈਣਾ ਨਾ, ਤੇ ਆਵਾਮ ਨੂੰ ਜਵਾਬ ਇਹ ਦੇ ਰਹੇ ਨੇ ਵੀ ਇਹ ਤੇ ਬੰਦੇ ਪਹਿਲਾਂ ਹੀ ਟੈਰੋਰਿਸਟ ਸੀਗੇ, ਚਾਹੇ ਨਿੱਜਰ ਭਾਜੀ ਹੋਣ ਚਾਹੇ ਦੂਜੇ ਹੋਣ ਪੰਨੂ ਭਾਜੀ ਹੋਣ। ਗੱਲ ਸੱਚ ਇਹ ਹੈ ਵੀ ਇਹਨਾਂ ਦੀ ਜਿਹੜੀ ਇਹ ਜਿਹੜੀ ਸੋਚ ਹੈ ਜਿਹੜੀ ਕੀ ਹੈ, ਬਾਰ ਬਾਰ ਉਹਨੂੰ ਨਸ਼ਰ ਕਰਦੇ ਨੇ, ਹੁਣ ਕਿੰਨੀਆਂ ਲਿਸਟਾਂ ਨੇ, ਕਾਲੀਆਂ ਸੂਚੀਆਂ ਨੇ, ਕਈਆਂ ਅਣਕਈਆਂ ਕਾਲੀਆਂ ਸੂਚੀਆਂ ਨੇ, ਹਨਾ, ਬਹੁਤਿਆਂ ਦੇ ਘਰ ਪੁਲਿਸ ਦਾ ਫੇਰਾ ਪੈ ਚੁੱਕਾ, ਜਿਹੜੇ ਹੱਕ ਸੱਚ ਦੀ ਗੱਲ ਕਰਦੇ ਨੇ ਉਹ ਉਹਨਾਂ ਦੀ ਜਾਇਦਾਦ ਜ਼ਬਤ ਕਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ, ਕਈਆਂ ਦੀਆਂ ਕੀਤੀਆਂ ਵੀ ਗਈਆਂ, ਤੇ ਉਹ ਕੀਤੀਆਂ ਭਾਵੇਂ 6-7 ਸਾਲ ਪਹਿਲੇ ਹੋਣ, ਹਰ ਸਾਲ ਉਹਨੂੰ ਇਹ ਚਲਾਉਂਦੇ ਰਹਿੰਦੇ ਨੇ। ਖੈਰ ਗੱਲ ਇਹ ਹੈ ਕਿ ਜਿਹੜੀ ਗੱਲ ਨਾ ਮੈਂ
थोड़ी जी गल टच करना चाहना जी गल जसवंत भाजी ने की थी, वो बड़ी बड़ी सही गल है कि असल च क्यों नहीं यूनाइटेड नेशन च गल लैके जाते, क्योंकि जो पंजाब का फ्लड है वो दैट इज बीन इनफ्लिक्टेड ऑन पंजाब, एक्चुअल दे विच नैचुरल कैलमिटी है ही नहीं असल जे गल देखिए, वो साढ़े नैचुरल रिसोर्स नू जदों फ्री वंडना है तो दूजे सूबे ने, जदों हड़ां दे नाल जां सोके नाल डोबना है तो असी हाँ। सो इस करके एदा ते एदा भी जिहड़ा जे चंगी तरह की इनवैसटीगेशन कराई जाए तो पता लगेगा भी इंडिया एक किस तरीके दे नाल साढ़े खिलाफ वरतदा है। सो गल तो सच ये भी जिथे सिखां की गल आ जाए जां पंजाब की गल आ जाए उदों सेंटर का शाइनिंग इंडिया नहीं है, एक गुजरात जिहड़ा कि एक बहुत गरीब सूबा सी 25वें 26वें नंबर ते आंदा सी जदों 29 स्टेटां होंदियां सन भारत दीआं ते उदों पंजाब होंदा सी पहले के नंबर ते, ते ओ हुण पंजाब चला गया 17वें नंबर ते, ते आ गया दूजे तीजे नंबर ते। सो कहण तों भाव इह है वी इह जिहड़ी डिवेलपमेंट हो रही है लॉपसाइडिड क्यों है, ये टारगेटिड क्यों है। मैं कई बार तुहाडे चैनल ते मेरे ख्याल शायद पहला भी गल की होवे, पंजाब की सारी इंडस्ट्री ऑन परपज भजाई गई है, ठीक है जी, वह किवें भजाई गई है, पंजाब दे इर्द गिर्द स्पैशल इकोनॉमिक जोन ला के नोएडा चलाया, गुड़गांव चलाया, मेरठ चलाया, उस तो बाद बद्दी अगे चले जाओ हिमाचल वाले पासे लाया, जिहड़ियां पंजाब दीयां इंडस्ट्रियां सन, चाहे वह टैक्सटाइल इंडस्ट्री सी, चाहे वह रबड़ की इंडस्ट्री सी, चाहे वह होजरी की इंडस्ट्री सी, वह सारियां चली गईयां, चाहे स्पोर्ट्स की इंडस्ट्री सी, सारियां इंडस्ट्रियां बाहर चली गईयां। दूजी गल, जदों भी कभी भारत की भी कोई वड्डी कंपनी ने पंजाब दे विच इन्वेस्टमेंट करन दी कोशिश की, मैनूं अज तक नहीं याद है, टाटा ने कोशिश की सी संगरूर दे विच प्लांट लाण दी, जिहड़ा कि नैनो दा प्लांट सी, उदों उह भी नहीं लगण दित्ता, कहिंदे वी इह डिस्टर्बड एरिया है। रिलायंस भी एक प्लांट लाण लगी सी पहले एक समय पंजाब दे विच, उहनूं भी जिहड़ा है कभी कांग्रेस ने अपोज करता, कभी अकाली दल ने कर दिता अपोज। सो कहण तों भाव इह है वी पंजाब दी डिवेलपमेंट नूं हॉल्ट किया गया है, पंजाब दी ईवन फॉर दैट मैटर असी किसानी करते हैं, पंजाब का मेन जिहड़ा हैगा कह लो भी खेता वै, ते ओदी फूड प्रोसैसिंग इंडस्ट्री तो है ही नहीं पंजाब दे विच। तुसी देखो जिहड़ा राइस जिहड़ा झोना, पहली तो गल सानू झोना बीजण लई भी मजबूर किया गया, अच्छा जिहड़ा झोना असी बीजदे हाँ तुसी हैरान होवोगे वह कराची जांदा है, ठीक है, कराची पर किवें जांदा है, इधरों राइस जांदा है पैडी की फॉर्म के विच गुजरात, गुजरात के राइस शैलरां तो शैल होकर कराची के पोर्ट तो जांदा है, जबकि 15-20 मिनट दूर है लाहौर पंजाब तो, उधरों नहीं जा सकता, क्यों, सानू फूड इंडस्ट्री नहीं दिती गई। और एक बार मैं तुहानू दसदा जिहड़े ऑक्सफोर्ड के इत्थे प्रोफेसर ने प्रीतम सिंह करके, उन्होंने ये गल एक बार टीवी से, मैं उन्होंने नाल शो ते सीगा, खैर वो साढ़े नैरेटिव नाल एग्री नहीं सी करदे, पर उन्होंने गल कही कि मैं पुराने बंदियां दे नाल टच विच सी जिहड़े पीसीएस ऑफिसर सन, कि जद भी पंजाब कोई इंडस्ट्री की मंग करता सी सेंटर तो भी सानू इंडस्ट्री लाने के राइट्स दिओ, जां सानू कोटा दिओ, जां सानू SEZ दिओ भी असी राइट्स दे सकीए लोगों नू, भी उन्होंने टैक्स माफ होएगा जां उन्होंने जमीन सस्ती मिलेगी, तो उस फाइल के उत्ते एक वड्डा क्रॉस का निशान बन के आ जाता हुंदा सी वापस सेंटर तो, भी तुसी इंडस्ट्री की करनी है, तुसी एग्रीकल्चर करो, तो ताइयो अज पंजाब दी जिहड़े माली हालात ने वो माड़े हो गए ने। फिर जिहड़ा साडा नैचुरल रिसोर्स है, अंग्रेजां वेले ते सानू जिहड़ा वै वो बीकानेर नहर दा जिहड़ा वै वो मुआवजा मिलदा हुंदा सी पंजाब नू, ठीक है, जिहड़ी इक्को एक नहर जांदी सी बीकानेर नहर पंजाब नू, पर हुण इन्नियां नहरां जा रहीयां ते सानू एक पैसा नहीं मिल रहा, बल्कि करजे ते करजा पंजाब दे सिर ते चढ़ा रहे ने, बिजली पानी दोवें ही साढ़े नेबरिंग स्टेटां च सस्ते ने, जबकि पानी साडा बंद ला के बाहर रोकिया गया। सो जिहड़ी पंजाब दे बिट्रेयल दी कहानी है, जे मैं 2 मिनट वास्ते सिखी आस्पैक्ट नूं एक साइड ते भी रख देवां, जो इन्हां ने पंजाब दे नाल कीता उसदा इह देना कदों देणगे, जिस दिन कदी इनवैसटीगेशन होएगी इंडिपेंडेंट सबूतां दे तहत, उस दिन लोकां नूं पता लगेगा कि की होया। और मैनू तो मैं तो बेनती करना इन्हों बाहर के मुल्कों को, क्योंकि साढ़े पंजाबी भी कई बार साड़ी गल नहीं सुनते, अज ट्रूडो खड़ा हो गया तो सारियां नूं यकीन हो गया भी निज्जर भाजी का कतल जिहड़ा वै वो इन्होंने किया, असीं तो सानूं तो एक पहले दिन तो पता भी ये कुछ होया, साड़ी गल नहीं सी पर मनते, इन्हां दी गल मनते सी, ते जिद्दां अज अमेरिकन एजेंसी ने BBC ते इनवैसटीगेशन करके जिहड़ी वो रिपोर्ट कढ़ी जिहड़ी मुड़ के इंडिया च बैन हुई, जिस कारण BBC दे ऑफिसां ते रेडां भी पईआं, मैं तो इन्हों भी कहना भी तुसी पंजाब केस नू इनवैसटीगेट करो, असी फॉर्मल तौर पर इन्हों दी कुछ एजेंसियां नू लिखिया भी है इंडिपेंडेंट एजेंसियां नू, भी तुसी पंजाब दे इकोनोसाइड नू तुसी स्टडी करो भी साडा इकोनोसाइड किदां कीता जा रहा है,
ਉਹਦੀ ਰਿਪੋਰਟ ਨਸ਼ਰ ਕਰੋ ਸ਼ਾਇਦ ਹੋ ਸਕਦਾ ਸਾਡੇ ਲੋਕ ਫਿਰ ਮੰਨ ਜਾਣ ਵੀ ਪੰਜਾਬ ਦੇ ਨਾਲ ਕੀ ਹੋ ਰਿਹਾ ਹਰ ਵੇਲੇ ਹਿੰਦੂ ਸਿੱਖ ਕਾਰਡ ਤੇ ਨਹੀਂ ਨਾ ਖੇਡਿਆ ਜਾ ਸਕਦਾ ਬਈ ਇਹ ਸਿੱਖਾਂ ਦੇ ਰਾਈਟ ਨੇ ਤੇ ਹਿੰਦੂਆਂ ਦੇ ਨੇ ਹੁਣ ਪੰਜਾਬ ਤਾਂ ਸਾਰਿਆਂ ਦਾ ਸਾਂਝਾ ਹੈ ਹਿੰਦੂ ਵੀ ਕਿੰਨੇ ਕਿੰਨੇ ਪੀੜ੍ਹੀਆਂ ਤੋਂ ਉੱਥੇ ਰਹਿਣ ਦੇ ਨੇ ਅਸੀਂ ਤਾਂ ਨਹੀਂ ਕਹਿੰਦੇ ਵੀ ਤੁਸੀਂ ਇੱਥੇ ਦੇ ਵਸਨੀਕ ਨਹੀਂ ਹੈਗੇ ਜੇ ਪਾਣੀ ਜ਼ਹਿਰੀਲਾ ਹੈ ਤੇ ਤੁਸੀਂ ਵੀ ਪੀਣ ਦੇ ਹੋ ਅਸੀਂ ਵੀ ਪੀਣ ਦੇ ਹਾਂ ਜੇ ਥੱਲੋਂ ਪਾਣੀ ਜੇ ਕੈਂਸਰ ਦੀ ਪ੍ਰੋਬਲਮ ਹੈ ਤੁਹਾਨੂੰ ਵੀ ਹੋ ਰਹੀ ਹੈ ਸਾਨੂੰ ਵੀ ਹੋ ਰਹੀ ਹੈ ਤੇ ਜੇ ਅਮਨ ਕਾਨੂੰਨ ਦੀ ਸਥਿਤੀ ਕਦੀ ਵੀ ਖਰਾਬ ਹੁੰਦੀ ਹੈ ਤੇ ਉਹਦੇ ਵਿਕਟਿਮ ਕੌਣ ਹੁੰਦੇ ਨੇ ਦੋਵੇਂ ਧਿਰਾਂ ਹੁੰਦੀਆਂ ਨੇ ਨਾ ਗੱਲ ਕਹਿਣ ਤੋਂ ਭਾਵ ਇਹ ਹੈ ਵੀ ਪੰਜਾਬ ਨੂੰ ਬਹੁਤ ਬੁਰੀ ਤਰ੍ਹਾਂ ਡੈਮੇਜ ਕੀਤਾ ਜਾ ਰਿਹਾ ਹੈ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਬਿਲਕੁਲ ਜੀ ਇਨਵੈਸਟੀਗੇਸ਼ਨ ਤਾਂ ਮੈਨੂੰ ਲੱਗਦਾ ਮਨਪ੍ਰੀਤ ਸਿੰਘ ਸ਼ਾਇਦ ਪਤਾ ਨਹੀਂ ਇਨਵੈਸਟੀਗੇਸ਼ਨ ਤਾਂ ਪਹਿਲਾਂ ਵੀ ਕਦੇ ਨਹੀਂ ਹੋਈ ਬਹੁਤ ਸਾਰੇ ਮਸਲੇ ਆ ਸੋ ਇਨਵੈਸਟੀਗੇਸ਼ਨ ਕਰੇ ਕੌਣ ਮੈਨੂੰ ਲੱਗਦਾ ਨਾ ਤਾਂ ਸਾਡੇ ਕੋਈ ਐਸੀ ਅਥਾਰਟੀ ਆ ਜਿਹੜੀ UN ਲੈਵਲ ਦੇ ਉੱਤੇ ਜਾ ਕੇ ਇਨਵੈਸਟੀਗੇਸ਼ਨ ਕਰਾ ਦੇ ਨਾ ਕੋਈ ਸਟੇਟ ਦੀ ਪਾਵਰ ਆ ਸੋ ਖੈਰ ਸਮਾਂ ਦੱਸੂਗਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਸਿੱਖ ਆਪ ਜਾਂ ਪੰਜਾਬ ਜੀ ਮੈਂ ਸੋਰੀ ਤੁਹਾਨੂੰ ਕਹਿੰਦਾ ਪਰ ਅਸੀਂ ਆਪ ਆਪਣੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੇ ਜੈਨੋਸਾਈਡ ਦੀ ਗੱਲ ਕਰੀਏ ਤੇ ਇਨਸਾਫ ਗਰੁੱਪ ਤੇ ਹੋਰ ਦੂਜੇ ਤੀਜੇ ਗਰੁੱਪ ਉਹ ਖਾਲੜਾ ਸਾਹਿਬ ਦਾ ਮਿਸ਼ਨ ਲੈ ਕੇ ਤੁਰੇ ਨੇ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਸੇਵਿੰਗ ਪੰਜਾਬ ਨਾਮਕ ਸੰਸਥਾ ਹੁਣ ਸਾਡਾ ਦੋਸਤ ਹੀ ਹੈ ਗੁਰਪ੍ਰੀਤ ਸਿੰਘ ਤੁਹਾਨੂੰ ਤੁਸੀਂ ਜਾਣਦੇ ਹੋ ਬਿਲਕੁਲ ਤੇ ਉਹ ਹੁਣ ਆਪ ਹੀ ਲੈ ਕੇ ਮਿਸ਼ਨ ਤੁਰ ਪਿਆ ਵੀ ਮੈਂ ਹੁਣ ਇਨਵੈਸਟੀਗੇਸ਼ਨ ਕਰਾਂਗਾ ਗੱਲ ਤਾਂ ਸੱਚ ਹੈ ਵੀ ਹੁਣ ਮਹਾਰਾਜ ਜੀ ਦਾ ਕਹਿੰਦੇ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ ਹੈ ਵੀ ਅਸੀਂ ਆਪ ਕਰਾਂਗੇ ਤੇ ਫਿਰ ਉਹ ਸਬੂਤਾਂ ਦਾ ਕੋਈ ਸਾਥ ਦੇਗਾ ਹਨਾ ਹੁਣ ਅੱਜ ਲੋਕੀ ਖੜੇ ਸਨ ਆਪਣੇ ਪੈਰਾਂ ਤੇ ਖੁਦ ਮੁਖਤਿਆਰੀ ਲਈ ਤੇ ਕੈਨੇਡਾ ਜਿਹੜਾ ਐਡੇ ਸਾਲ ਨਹੀਂ ਬੋਲਿਆ ਅੱਜ ਬੋਲ ਹੀ ਪਿਆ ਨਾ ਫਾਈਨਲੀ ਸੋ ਇਦਾਂ ਹੀ ਹੋਏਗਾ ਹੌਲੀ ਹੌਲੀ ਬੋਲ ਪੈਣਗੇ ਲੋਕੀ ਮੈਨੂੰ ਲੱਗਦਾ ਪੂਰੀ ਦੁਨੀਆ ਨੂੰ ਵੀ ਇਸ ਗੱਲ ਦੇ ਉੱਤੇ ਇਸ ਵੇਲੇ ਯਕੀਨ ਹੋ ਗਿਆ ਕਿ ਵਾਕਈ ਭਾਰਤ ਵੱਲੋਂ ਜਿਹੜੀਆਂ ਹਿਊਮਨ ਰਾਈਟਸ ਵਾਇਲੇਸ਼ਨ ਜਿਹੜੀਆਂ ਉਸ ਧਰਤੀ ਦੇ ਉੱਤੇ ਹੁੰਦੀਆਂ ਹੀ ਹੁੰਦੀਆਂ ਕਿਉਂਕਿ ਜੇਕਰ ਦੂਸਰੇ ਮੁਲਕ ਦੇ ਵਿੱਚ ਆਣ ਕੇ ਇੱਦਾਂ ਦਾ ਕਾਰਾ ਕਰ ਸਕਦਾ ਤਾਂ ਉਸ ਧਰਤੀ ਦੇ ਉੱਤੇ ਕੀ ਕਰਦੇ ਹੋਣਗੇ ਜਿੱਥੇ ਉਹਨਾਂ ਦੀ ਆਪਣੀ ਫੌਜ ਅਤੇ ਆਪਣੀ ਪੁਲਿਸ ਖੜੀ ਹੈ ਸੋ ਉੱਥੇ ਨਾਲ ਹੀ ਇਕੱਲਾ ਬੱਸ ਨਹੀਂ ਹੋਈ ਇੱਥੇ ਹੀ ਉਲਟਾ ਹੋਰ ਵੀ ਕਾਰਵਾਈਆਂ ਕਰਨ ਦੀ ਧਮਕੀ ਦਿੱਤੀ ਜਾ ਰਹੀ ਹੈ ਸਰਜੀਕਲ ਸਟ੍ਰਾਈਕਸ ਜਿਹੜੀਆਂ ਦੂਸਰੀਆਂ ਧਰਤੀਆਂ ਦੇ ਉੱਤੇ ਜਾ ਕੇ ਕਰਨ ਦੀ ਧਮਕੀ ਦਿੱਤੀ ਜਾ ਰਹੀ ਹੈ ਜਸਵੰਤ ਵੀਰ ਇਹਦੇ 'ਤੇ ਕੁਛ ਕਹਿਣਾ ਚਾਹੁੰਦੇ ਹੋ ਅਦਰਵਾਈਜ਼ ਆਪਣੇ ਕੋਲ ਸਮਾਂ ਵੀ ਤਕਰੀਬਨ ਥੋੜ੍ਹਾ ਹੀ ਹੈ ਮੈਂ ਤੁਹਾਡੇ 'ਤੇ ਆਉਣ ਤੋਂ ਪਹਿਲਾਂ ਇੱਕ ਬੇਨਤੀ ਦੁਬਾਰਾ ਫੇਰ ਕਰ ਦਿੰਦਾ ਜੀ ਕੱਲ੍ਹ ਨੂੰ ਜਿਹੜਾ ਲੰਡਨ ਹਾਈ ਕਮਿਸ਼ਨ ਦੇ ਬਾਹਰ ਪ੍ਰੋਟੈਸਟ ਹੋਣਾ ਸੀ ਉਹ ਕੈਂਸਲ ਕਰ ਦਿੱਤਾ ਗਿਆ ਜੀ ਉਹ ਹੁਣ 2 ਤਰੀਕ ਨੂੰ 2 ਅਕਤੂਬਰ ਨੂੰ ਹੋ ਰਿਹਾ ਜੀ ਸਮਾਂ ਸੇਮ ਹੀ ਹੈ 1 ਵਜੇ ਤੋਂ ਲੈ ਕੇ 3 ਵਜੇ ਦਾ ਸੋ 2 ਅਕਤੂਬਰ ਨੂੰ ਹੋ ਰਿਹਾ ਜੀ ਉਹ ਜਿਹੜਾ ਕੱਲ੍ਹ ਦਾ ਪ੍ਰੋਟੈਸਟ ਆ ਉਹ ਕੈਂਸਲ ਕਰ ਦਿੱਤਾ ਗਿਆ ਸੋ ਆਰਗਨਾਈਜੇਸ਼ਨਾਂ ਵੱਲੋਂ ਜਿਹੜਾ ਆ ਇਹ ਇਨਫੋਰਮੇਸ਼ਨ ਵੀ ਦਿੱਤੀ ਗਈ ਆ ਕਿ ਤੁਸੀਂ ਜਿਹੜਾ ਆਪਣੇ ਮਾਧਿਅਮ ਰਾਹੀਂ ਆਪਣੇ ਪ੍ਰੋਗਰਾਮਾਂ ਦੇ ਵਿੱਚ ਜਿਹੜਾ ਆ ਉਹ ਸੰਗਤਾਂ ਦੇ ਇਸ ਇਨਫੋਰਮੇਸ਼ਨ ਨੂੰ ਪਹੁੰਚਾ ਦਿਓ ਸੋ ਕੱਲ੍ਹ ਨੂੰ ਉੱਥੇ ਕੋਈ ਨਾ ਜਾਏ ਜੀ 2 ਤਰੀਕ ਨੂੰ ਜਿਹੜਾ ਆ ਉਹ ਪ੍ਰੋਟੈਸਟ ਦੁਆਰਾ ਲੀਕ ਦਿੱਤਾ ਗਿਆ ਜਸਵੰਤ ਵੀਰ ਕੁਛ ਕਹਿਣਾ ਚਾਹੁੰਦੇ ਹੋ ਅਦਰਵਾਈਜ਼ UAE ਦੇ ਵਿੱਚ ਵੀ ਇੱਕ ਜਿਹੜੀ ਹੈ ਇੱਕ ਮੀਟਿੰਗ ਹੋਈ ਆ ਸੋ ਮੁਸਲਮਾਨਾਂ ਦੀ ਗਲੋਬਲ ਉਹਨਾਂ ਦੀ ਇੱਕ ਸੰਸਥਾ ਆ ਉਹਨਾਂ ਵੱਲੋਂ ਇੱਕ ਮੀਟਿੰਗ ਸੱਦੀ ਗਈ ਸੀ ਜਿਹੜੀ ਕਿ ਸਾਊਦੀ ਅਰਬ ਦੇ ਵਿੱਚ ਸੱਦੀ ਗਈ ਔਰ ਉੱਥੇ ਜਿਹੜਾ ਉਹਨਾਂ ਨੇ ਭਾਰਤ ਦੇ ਖਿਲਾਫ਼ ਵੀ ਬਿਆਨ ਦਿੱਤਾ ਸੋ ਟੈਕ ਟੀਮ ਨੂੰ ਬੇਨਤੀ ਆ ਜੀ ਉਹ ਵੀ ਲਾ ਦਿਓ ਜੀ ਸੋ ਉਹਨਾਂ ਨੇ ਵੀ ਕਸ਼ਮੀਰ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਉੱਥੇ ਤੁਰਕੀ ਚੁੱਪ ਰਿਹਾ ਇੱਕ ਬੰਨੇ ਤਾਂ ਇੱਕ ਹਜੇ ਕੈਨੇਡਾ ਦਾ ਝਟਕਾ ਜਿਹੜਾ ਭਾਰਤ ਦੇ ਲਈ ਉਹ ਕੀ ਕਹਿੰਦੇ ਹੁੰਦੇ ਕਿ ਬਰਦਾਸ਼ਤ ਕਰਨ ਤੋਂ ਬਾਹਰ ਹੈ ਦੂਜੇ ਬੰਨੇ ਜਿਹੜਾ ਆ ਕਿਤੇ ਨਾ ਕਿਤੇ ਸਾਊਦੀ ਅਰਬ ਅਤੇ ਤੁਰਕੀ ਵੱਲੋਂ ਵੀ ਇਹ ਝਟਕਾ ਉਹਨਾਂ ਨੂੰ ਦਿੱਤਾ ਗਿਆ ਹਾਲਾਂਕਿ ਇਹਨਾਂ ਦੋਨਾਂ ਕੰਟਰੀਆਂ ਨੇ ਕਿਹਾ ਸੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਇਹ ਵੀ ਬ੍ਰਿਕਸ ਜੁਆਇਨ ਕਰ ਲੈਣ ਜਸਵੰਤ ਵੀਰ ਕੁਛ ਕਹਿਣਾ ਚਾਹੁੰਦੇ ਹੋ ਹਾਂਜੀ ਬਿਲਕੁਲ ਜੀ ਹੁਣ ਆਪਾਂ ਇਸ ਖਬਰ ਦੇ ਉੱਪਰ ਹੀ ਗੱਲ ਕਰ ਲੈਂਦੇ ਹਾਂ ਵੀ ਦੇਖੋ ਹੁਣ ਜਿਹੜੇ ਇਹੀ ਆ ਸਮੀਕਰਨ ਬਦਲ ਰਹੇ ਆ ਜਦੋਂ ਸਹੀ ਸਮਾਂ ਆਉਂਦਾ ਆ ਉਦੋਂ ਜਿਹੜੀਆਂ ਚੀਜ਼ਾਂ ਆ ਉਹ ਫਿਰ ਬੋਲਦੀਆਂ ਆ ਉਹ ਹੁਣ ਇਹ ਜਿਹੜੀ ਹੁਣ ਜਿਹੜਾ ਵਰਲਡ ਆਰਡਰ ਨਵਾਂ ਸੈੱਟ ਹੋ ਰਿਹਾ ਹੈ ਜਾਂ ਇਹ ਕਹਿ ਲਓ ਵੀ ਜਿਹੜਾ ਬਣਿਆ ਨੂੰ ਜਿਹੜੇ ਦੇਸ਼ ਡਿਸਟਰਬ ਕਰ ਰਹੇ ਆ ਚਾਹੇ ਬ੍ਰਿਕਸ ਦੀ ਆਪਾਂ ਗੱਲ ਕਰ ਲਈਏ ਨਾ ਤੇ ਹੁਣ ਆਪਾਂ ਕਾਫੀ ਸਮੇਂ ਤੋਂ ਆਪਾਂ ਪ੍ਰੋਗਰਾਮਾਂ ਤੇ ਗੱਲ ਕਰਦੇ ਰਹੇ ਹਾਂ ਵੀ ਅਰਬ ਕੰਟਰੀਆਂ ਜਿਹੜੀਆਂ ਕਸ਼ਮੀਰ ਦੇ ਮਸਲੇ ਤੇ ਬੋਲਦੀਆਂ ਨੇ ਜੇ ਅੱਜ ਇਹ ਬੋਲੇ ਆ ਤੇ ਇਸ ਤੋਂ ਗੱਲ ਸਪਸ਼ਟ ਹੋ ਗਈ ਆ ਵੀ ਮਤਲਬ ਜਿਹੜਾ ਆ ਇਹ ਬਹੁਤ ਕੁਛ ਜਿਹੜਾ ਆ ਇਹ ਮੂਵਮੈਂਟਸ ਜਿਹੜੀਆਂ ਹੋ ਰਹੀਆਂ ਨੇ ਇਹਦੇ ਵਿੱਚ ਸਾਨੂੰ ਸੁਚੇਤ ਹੋਣ ਦੀ ਲੋੜ ਆ ਆਪਣੇ ਅੰਦਰ ਕਿਸੇ ਤਰ੍ਹਾਂ ਦਾ ਸ਼ੰਕਾ ਨਾ ਕਰ ਰੱਖ ਕੇ ਆਪਣੀ ਧਰਤੀ ਪ੍ਰਤੀ ਤੇ ਆਪਣੀ ਪੰਜਾਬ ਦੀ ਖੁਦ ਮੁਖਤਿਆਰੀ ਲਈ ਕਲੈਰਿਟੀ ਜਿਹੜੀ ਆ ਤੇ ਲਗਾਤਾਰਤਾ ਜਿਹੜੀ ਜਗਦੀਪ ਭਾਜੀ ਵੀ ਗੱਲ ਕਰਦੇ ਇਹ 2 ਚੀਜ਼ਾਂ ਬਹੁਤ ਇੰਪੋਰਟੈਂਟ ਨੇ ਇਹਨਾਂ ਦੇ ਉੱਪਰ ਦੁਨੀਆ ਦੀ ਜਿਹੜੀ ਇਹ ਪੋਲਿਟਿਕਸ ਹੈਗੀ ਇਹਦੇ ਉੱਪਰ ਆਪਣੀ ਤਿੱਖੀ ਨਜ਼ਰ ਬਣਾ ਕੇ ਚੱਲੋ ਤੇ ਜਿਸ ਤਰ੍ਹਾਂ ਹੁਣ ਆਪਾਂ ਜਿਹੜੀ ਤਸਵੀਰ ਲਾਈ ਸੀਗੀ ਮੈਂ ਉਹਦੀ ਗੱਲ ਕਰਦਾ ਸਾਡੇ ਆਪਣੇ ਗੁਰਦੁਆਰਾ ਸਾਹਿਬ ਦੀ ਜਿੱਥੇ ਦਾਸ ਸੇਵਾ ਕਰਦਾ ਜਿੱਦਣ ਭਾਈ ਹਰਦੀਪ ਸਿੰਘ ਨਿੱਜਲ ਦੀ ਸ਼ਹਾਦਤ ਹੁੰਦੀ ਆ ਤੇ ਦਾਸ ਉੱਥੇ ਜਾ ਕੇ ਇਕੱਲਾ ਹੀ ਤਸਵੀਰ ਜਿਹੜੀ ਉਹ ਫਰੇਮ ਕਰਕੇ ਮੈਂ ਉੱਥੇ ਲਾਉਣਾ ਤੇ ਮੈਂ ਸੋਚਦਾ ਕਿ ਅੱਜ ਮੈਂ ਇੱਥੇ ਇਕੱਲਾ ਆ ਤਸਵੀਰ ਲਾਉਣ ਵਾਲਾ ਉਦੋਂ ਮੇਰੇ ਮਨ ਦੀ ਭਾਵਨਾ ਸੀਗੀ ਪਰ ਅੱਜ ਮੈਨੂੰ ਮਾੜਾ ਮਾਣ ਮਹਿਸੂਸ ਹੋਇਆ ਕਿ ਅੱਜ ਇਸ ਸ਼ਹਾਦਤ ਨੇ ਕਿੰਨਾ ਰੰਗ ਲਿਆਂਦਾ ਆ ਕਿੱਦਾਂ ਅੱਜ ਕੌਮ ਦੀ ਜਿਹੜੀ ਆ ਦੁਨੀਆ ਦੇ ਹੋਈ ਆ
उस दिन मैं कला महसूस करता भी अज उस दिन तस्वीर शोभित की मैं कला सी उस दिन गुरद्वारा साहब अज मैनू बड़ा माण महसूस होया कि जो मैं भाई हरदीप सिंह निज्जर की अज तस्वीर को खड़ा सी गुरद्वारा साहब तो बहुत सारी संगत ने आके मैनू कहा कि जसवंत भी मतलब अपनी जी कौम की गल देख कितने चली गई है सिंह की शहादत करके मैं क्या कल इस सिंह की शहादत नहीं ये पिछले बड़िया लखा शहादत अज उन्होंने शहादतों के रंग जोड़े आ खून सी तकदीर बदलती कौमां दी अज वाकई निज्जर भाजी का डुलिया खून साडी तकदीर बदल गया साडी लड़ाई नूं किन्ने साल अगे लै गया है ना जिन्ने ਅਸੀਂ ਐਡੀ ਲੋਬਿੰਗ ਬਿਲੀਅਨਸ ਆਫ ਡਾਲਰ ਖਰਚ ਕੇ ਵੀ ਸ਼ਾਇਦ ਨਹੀਂ ਕਮਾ ਸਕਦੇ ਸੀ ਜਿਹੜੀ ਉਹਨਾਂ ਦੇ ਸ਼ਹੀਦੀ ਦੀ ਇਨਵੈਸਟੀਗੇਸ਼ਨ ਨੇ ਸਾਨੂੰ ਕਹਿ ਲਓ ਦੇ ਦਿੱਤੀ ਹੁਣ ਬਸ ਮੌਕਾ ਹੈ ਵੀ ਇਹਨੂੰ ਸਾਂਭੀਏ ਆਪਾਂ ਬਿਲਕੁਲ ਜੀ ਬਹੁਤ ਧੰਨਵਾਦ ਜੀ ਸੋ ਦੋਨਾਂ ਵੀਰਾਂ ਦਾ ਬਹੁਤ ਧੰਨਵਾਦ ਤੁਸੀਂ ਆਏ ਮੇਰੇ ਨਾਲ ਗੱਲਬਾਤ ਕੀਤੀ ਹੈ ਸੋ ਮਸਲਿਆਂ ਦੇ ਉੱਤੇ ਖਾਸ ਤੌਰ ਦੇ ਉੱਤੇ ਇਸ ਹਫ਼ਤੇ ਵਿੱਚ ਕਾਫੀ ਸਰਗਰਮੀਆਂ ਸੀ ਅਜੇ ਅਸੀਂ ਕਵਰ ਨਹੀਂ ਕਰ ਸਕੇ ਕਿਉਂਕਿ ਦੂਸਰੇ ਪਾਰਟ ਦੇ ਵਿੱਚ ਆਪਾਂ ਇੱਕ ਤੁਹਾਨੂੰ ਗੁਰਪਤਵੰਤ ਸਿੰਘ ਪੰਨੂ ਹੋਣਾਂ ਦੀ ਇੰਟਰਵਿਊ ਜਿਹੜੀ ਹੈ ਉਹ ਵੀ ਦਿਖਾਉਣੀ ਹੈ ਸੋ ਅਸਲ ਦੇ ਵਿੱਚ ਇਹ ਪੋਲੀਟਿਕਸ ਪੰਜਾਬ ਦਾ ਦਿਖਾਲਣ ਦਾ ਕਾਰਨ ਇਹੀ ਹੋਇਆ ਕਿ ਔਰਗਨਾਈਜੇਸ਼ਨ ਵੱਲੋਂ ਜਿਹੜਾ ਸਾਨੂੰ ਸੰਪਰਕ ਵੀ ਕੀਤਾ ਗਿਆ ਔਰ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਇੰਟਰਵਿਊ ਜਿਹੜਾ ਤੁਹਾਡਾ ਜਗਵਿੰਦਰ ਪਟਿਆਲ ਉਹਨਾਂ ਦਾ ਵਾਇਰਲ ਹੋਇਆ ਕਹਿੰਦੇ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੇ ਇਸ ਇੰਟਰਵਿਊ ਦੇ ਵਿੱਚ ਜਿਹੜੀਆਂ ਉਹ ਕੱਟ ਦਿੱਤੀਆਂ ਉਹ ਨਹੀਂ ਦਿਖਾਈਆਂ ਗਈਆਂ ਉਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡਾ ਜਿਹੜਾ ਫੁੱਲ ਵਰਜ਼ਨ ਹੈ ਇਹਨੂੰ ਆਪਣੇ ਪ੍ਰੋਗਰਾਮ ਰਾਹੀਂ ਚੈਨਲ ਰਾਹੀਂ ਜ਼ਰੂਰ ਲੋਕਾਂ ਤਾਈਂ ਪਹੁੰਚਾਓ ਕਿਉਂਕਿ ਸੱਚ ਦੀ ਆਵਾਜ਼ ਜਿਹੜੀ ਆ ਹਮੇਸ਼ਾ ਹੀ ਭਾਰਤੀ ਮੀਡੀਆ ਵੱਲੋਂ ਜਿਹੜੀ ਆ ਉਹ ਬੰਦ ਕਰ ਦਿੱਤੀ ਜਾਂਦੀ ਆ ਅੱਜ ਫਰੀਡਮ ਜਿਹੜਾ ਪ੍ਰੈਸ ਦੀ ਫਰੀਡਮ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ ਅੱਜ ਦੁਨੀਆ ਦੇ ਵਿੱਚ ਉਹਨਾਂ ਦਾ ਇਸ ਲੈਵਲ ਦੇ ਉੱਤੇ ਕਿੰਨਾ ਕੁ ਸਥਾਨ ਆ ਤੁਹਾਨੂੰ ਸਾਰਿਆਂ ਨੂੰ ਪਤਾ ਫਰੀਡਮ ਇੰਡੈਕਸ ਦੇ ਉੱਤੇ ਜਿਹੜਾ ਆ ਉਹ 150 ਨੰਬਰ ਦਾ ਮੀਡੀਆ ਰਿਹਾ ਕੁਛ ਕੁ ਮਹੀਨੇ ਪਹਿਲਾਂ ਇਹ 161 ਨੰਬਰ 'ਤੇ ਵੀ ਸੀ ਔਰ ਅੱਜ ਫਰੀਡਮ ਇੰਡੈਕਸ ਦੇ ਉੱਤੇ ਭਾਰਤ ਦਾ ਕਿਹੋ ਜਿਹਾ ਸਥਾਨ ਬਣਦਾ ਇਹ ਵੀ ਤੁਹਾਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ ਇਹਦੇ ਇਹੀ ਕਾਰਨ ਆ ਕਿ ਜਦੋਂ ਤੁਸੀਂ ਕਿਸੇ ਬੰਦੇ ਦੀ ਇੰਟਰਵਿਊ ਲੈ ਰਹੇ ਹਾਂ ਤਾਂ ਉਸ ਬੰਦੇ ਦੀ ਇੰਟਰਵਿਊ ਨੂੰ ਪੂਰਾ ਦਿਖਾਓ ਕੱਟ ਕੇ ਵੱਢ ਕੇ ਜਿਹੜਾ ਲੋਕਾਂ ਤਾਂ ਨਾ ਲਿਜਾਓ ਲੋਕਾਂ ਨੂੰ ਗੁੰਮਰਾਹ ਨਾ ਕਰੋ ਮੀਡੀਆ ਜਿਹੜਾ ਤਾਂ ਹੀ ਡੈਮੋਕਰੇਸੀ ਦਾ ਚੌਥਾ ਥੰਮ ਮੰਨਿਆ ਜਾਂਦਾ ਲੇ ਜੇਕਰ ਲੋਕਾਂ ਕੋਲ ਸਹੀ ਇਨਫੋਰਮੇਸ਼ਨ ਜਾਊਗੀ ਤਾਂ ਉਹ ਆਪਣੇ ਨੁਮਾਇੰਦੇ ਸਹੀ ਚੁਣਨਗੇ ਜੇਕਰ ਮੀਡੀਆ ਉਹ ਗਲਤ ਇਨਫੋਰਮੇਸ਼ਨ ਦੇਊਗਾ ਅਤੇ ਲੋਕ ਵੀ ਆਪਣੇ ਨੁਮਾਇੰਦੇ ਜਿਹੜੇ ਆ ਉਹ ਗਲਤ ਚੁਣਨਗੇ ਕੋਈ ਵੀ ਵਿਚਾਰਧਾਰਾ ਜਿਹੜੀ ਪੀਸਫੁੱਲ ਤਰੀਕੇ ਨਾਲ ਚੱਲਦੀ ਆ ਉਹਨੂੰ ਅੱਤਵਾਦ ਦੇ ਰੰਗ ਦੇ ਵਿੱਚ ਰੰਗਣਾ ਇਹ ਭਾਰਤੀ ਮੀਡੀਆ ਤੋਂ ਸਿੱਖਿਆ ਜਾ ਸਕਦਾ ਕਿ ਅੱਜ ਉਹਨਾਂ ਦੇ ਕੀ ਹਾਲਾਤ ਆ ਸੋ ਇਸੇ ਲਈ ਅਸੀਂ ਚਾਹੁੰਦੇ ਸੀ ਕਿ ਦੂਸਰਾ ਪਾਰਟ ਜਿਹੜਾ ਆ ਉਹ ਤੁਹਾਡੇ ਲਈ ਗੁਰਪਤਵੰਤ ਸਿੰਘ ਪੰਨੂ ਹੋਣਾਂ ਦੀ ਅਤੇ ਜਗਵਿੰਦਰ ਪਟਿਆਲ ਵੱਲੋਂ ਜਿਹੜੀ ਕੀਤੀ ਗਈ ਇੰਟਰਵਿਊ ਆ ਉਹ ਤੁਹਾਡੇ ਲਈ ਅਸੀਂ ਪੂਰੀ ਅਨਕੱਟ ਵਰਜ਼ਨ ਜਿਹੜਾ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੀਏ ਕਿਉਂਕਿ ਦੋਨਾਂ ਦੇ ਵਿੱਚ ਜਿਹੜੀ ਡਿਬੇਟ ਆ ਉਹ ਬੜੀ ਭਖਮੀ ਆ ਅਸੀਂ ਚਾਹੁੰਦੇ ਕਿ ਤੁਸੀਂ ਧਿਆਨ ਨਾਲ ਸੁਣੋ ਇਹ ਜਿਹੜੀ ਡਿਬੇਟ ਆ ਉਹ ਬੜੀ ਭਖਮੀ ਡਿਬੇਟ ਸੀ ਜਿਹਨੂੰ ਉਹਨਾਂ ਨੇ ਕੱਟ ਵੱਢ ਕੇ ਦਿਖਾਇਆ ਗਿਆ ਸੋ ਅਸੀਂ ਅਨਕੱਟ ਵਰਜ਼ਨ ਜਿਹੜਾ ਉਹ ਤੁਹਾਡੇ ਨਾਲ ਦਿਖਾ ਲੈਣਾ ਤਾਂ ਕਿ ਤੁਸੀਂ ਜਿਹੜਾ ਜਾਣੂ ਹੋ ਸਕੋ ਅਸਲ ਦੇ ਵਿੱਚ ਉਹ ਇਸ ਇੰਟਰਵਿਊ ਦੇ ਵਿੱਚ ਕਿਹੋ ਜਿਹੇ ਸਵਾਲ ਜਵਾਬ ਜਿਹੜੇ ਆ ਉਹ ਕੀਤੇ ਗਏ ਆ ਸੋ ਜਾਣਾ ਤੁਸੀਂ ਕਿਤੇ ਨਹੀਂ ਸਾਡੇ ਨਾਲ ਜੁੜੇ ਰਹਿਣਾ ਬ੍ਰੇਕ ਆਪਾਂ 10 ਮਿੰਟ ਦੀ ਲੈਣੀ ਆ ਉਸ ਤੋਂ ਬਾਅਦ ਦੂਸਰੇ ਦੌਰ ਦੇ ਵਿੱਚ ਪੂਰੀ ਉਹ ਜਿਹੜੀ ਅਨਕੱਟ ਵਰਜ਼ਨ ਆ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਨਾ ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਵਿਚਾਰ ਦਿੱਤੇ ਗਏ ਨੇ ਮੇਰੇ ਆਪਣੇ ਨੇ ਮਹਿਮਾਨਾਂ ਦੇ ਆਪਣੇ ਨੇ ਜ਼ਰੂਰੀ ਨਹੀਂ ਅਦਾਰਾ ਸਾਡੇ ਕਿਸੇ ਦੇ ਵਿਚਾਰਾਂ ਦੀ ਪ੍ਰੋੜਤਾ ਕਰੇ ਔਰ ਇਹ ਵੀ ਜ਼ਰੂਰੀ ਨਹੀਂ ਕਿ ਜਿਹੜੇ ਗੁਰਪਤਵੰਤ ਸਿੰਘ ਪੰਨੂ ਜਾਂ ਜਗਵਿੰਦਰ ਪਟਿਆਲ ਦੂਸਰੇ ਵਰਜ਼ਨ ਦੇ ਵਿੱਚ ਇੰਟਰਵਿਊ 'ਚ ਆਪਣੇ ਵਿਚਾਰ ਦੇ ਰਹੇ ਆ ਕਿ ਪੋਲੀਟਿਕਸ ਪੰਜਾਬ ਉਹਨਾਂ ਸਾਰੇ ਵਿਚਾਰਾਂ ਨਾਲ ਸਹਿਮਤ ਆ ਇਹ ਜ਼ਰੂਰੀ ਨਹੀਂ ਲੇਕਿਨ ਉਹਨਾਂ ਦੀ ਉਹ ਇੰਟਰਵਿਊ ਜਿਹੜੀ ਆ ਉਹ ਅਸੀਂ ਤੁਹਾਡੇ ਲਈ ਲੈ ਕੇ ਆਉਣੀ ਆ ਤਾਂ ਕਿ ਤੁਸੀਂ ਜਾਣੂ ਹੋ ਸਕੋ ਕਿ ਦੋਨਾਂ ਦੇ ਜਿਹੜੇ ਵਿਚਾਰ ਨੇ ਉਹ ਕੀ ਨੇ ਔਰ ਅੱਜ ਦਾ ਪ੍ਰੋਗਰਾਮ ਜਿਹੜਾ ਇੱਥੇ ਸਮਾਪਤ ਹੈ ਜੀ ਸੋ ਮਿਲਦੇ ਜੀ ਆਪਾਂ 10 ਮਿੰਟ ਦੀ ਬ੍ਰੇਕ ਤੋਂ ਬਾਅਦ ਗੁਰਪਤਵੰਤ ਸਿੰਘ ਪੰਨੂ ਅਤੇ ਜਗਵਿੰਦਰ ਪਟਿਆਲ ਦੀ ਵੀਡੀਓ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਮੀਰਾਂ ਵਿੱਚ ਜਿਹੜੇ ਤੁਸੀਂ ਮੰਦੇ ਕੰਮ ਕਰੇ ਐਸ਼ ਤੁਸੀਂ ਕਰੋ ਦੁੱਖ ਕੌਮ ਸਾਰੀ ਫਰੇ ਜੇ ਦੁੱਖ ਹੁਣ ਸਾਂਝੇ ਤਾਂ ਕੋਈ ਦਿਸੇ ਨਾ ਬੇਗਾਨਾ ਸੁਣੋ ਕੌਮ ਦੇ ਗਦਾਰੋ ਤੁਹਾਨੂੰ ਵੇਖਦਾ ਜ਼ਮਾਨਾ
ਜਦੋਂ ਆਉਗੀ ਆਜ਼ਾਦੀ ਬਚਣ ਲਈ ਲਾਇਓ ਨਾ ਬਹਾਨਾ ਸੁਣੋ ਕੌਮ ਦੇ ਗਦਾਰੋ ਤੁਹਾਨੂੰ ਵੇਖਦਾ ਜ਼ਮਾਨਾ ਜਦੋਂ ਆਉਗੀ ਆਜ਼ਾਦੀ ਫਿਰ ਲਾਇਓ ਨਾ ਬਹਾਨਾ ਸੁਣੋ ਕੌਮ ਦੇ ਗਦਾਰੋ ਤੁਹਾਨੂੰ ਵੇਖਦਾ ਜ਼ਮਾਨਾ ਹੱਥ ਵੈਰੀ ਨਾ ਮਿਲਾ ਕੇ ਤੋਕਾ ਦਿਲ ਵਿੱਚ ਪਾਲੋ ਰਾਹ ਝੂਠਿਆਂ ਤੇ ਤੋਰ ਗੱਲ ਰਾਜ ਵਾਲੀ ਟਾਲੋ ਉਦੋਂ ਦੁੱਖ ਫਿਰ ਮਾਰੇ ਜਦ ਆਪਣਾ ਬਣ ਜੇ ਬੇਗਾਨਾ ਸੁਣੋ ਕੌਮ ਦੇ ਗਦਾਰੋ ਤੁਹਾਨੂੰ ਵੇਖਦਾ ਜ਼ਮਾਨਾ ਜਦੋਂ ਆਊਗੀ ਆਜ਼ਾਦੀ ਬਚਣ ਲਈ ਲਾਇਓ ਨਾ ਬਹਾਨਾ ਸੁਣੋ ਕੌਮ ਦੇ ਗਦਾਰੋ ਤੁਹਾਨੂੰ ਵੇਖਦਾ ਜ਼ਮਾਨਾ यानी यही वो संस्थान है जो इस एजेंडा को फैला रहा है, आगे बढ़ा रहा है। हमारे साथ इस वक्त जुड़े हैं सिट फॉर जस्टिस के जनरल काउंसिल गुरपतवंत सिंह पन्नू। पन्नू, पंजाब में मोस्ट वांटेड टेररिस्ट घोषित किए जा चुके हैं और एनआईए के पास केस है। मिस्टर पन्नू, आपको ये बात की खबर है कि आप भारत में मोस्ट वांटेड टेररिस्ट हैं? जी जोगिंदर भाजी, सब तो पहला यू हैव टू जस्ट एक्सक्यूज मी बिकॉज आई डू नॉट आई कैन अंडरस्टैंड हिंदी बट आई विल नॉट बी एबल टू स्पीक। सो मैं कोशिश करांगा तुहानू पंजाबी च ते या फिर इंग्लिश च जवाब दें। जड़ा सवाल तुसी पूछिया कि जी मोस्ट वॉन्टिड टैररिस्ट है, तो इस दे उत्ते एक सवाल ये उठता भी हू डेजिग्नेटिड इट। ए कंट्री हाँ जी, ए कंट्री which itself is responsible for the extrajudicial killings, attack on Shri Darbar Sahib, genocide of Sikhs in November 1984, and then 100,000 youth of Punjab was exterminated in 10 years. ਉਹ ਕਿੰਨਾ ਦੱਸ ਸਕਦੇ ਵੀ ਅੱਤਵਾਦੀ ਕੌਣ ਹੈ? They are the one. ਤੁਸੀਂ ਕੁਝ ਵੀ, ਇਹਦਾ ਮਤਲਬ ਪੰਨੂ ਸਾਹਿਬ ਤੁਸੀਂ ਕੁਝ ਵੀ ਕਰ ਲਓਗੇ? ਮਤਲਬ ਅਗਰ 84 ਹੋਇਆ ਸੀ ਉਹਦੇ ਵਿੱਚ ਜਿਹਨਾਂ ਲੋਕਾਂ ਨੇ ਕੁਝ ਗਲਤ ਕੀਤਾ ਉਹਨਾਂ ਨੂੰ ਸਜ਼ਾ ਦੇਣਾ ਕਾਇਦੇ ਕਾਨੂੰਨ ਦੇ ਮੁਤਾਬਿਕ ਹੈ, ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਅਗਰ ਕੁਝ ਗਲਤ ਹੋਇਆ ਤਾਂ ਤੁਸੀਂ ਵੀ ਕੁਝ ਵੀ ਕਰਨ ਲੱਗ ਜਾਓਗੇ, ਫਿਰ ਤਾਂ ਹਰ ਬੰਦਾ ਆਪਣੇ ਆਪ ਹੀ ਜੋ ਮਰਜ਼ੀ ਆਏਗਾ ਉਹ ਕਰ ਲੇ। ਤੇ ਮੈਨੂੰ ਤੁਸੀਂ ਦੱਸੋ ਵੀ ਮੈਂ ਕਿਹੜਾ ਅੱਤਵਾਦ ਫੈਲਾਇਆ? ਇੱਕ ਦੱਸੋ ਤੁਸੀਂ ਨੈਸ਼ਨਲ ਟੀਵੀ ਦੇ ਉੱਤੇ ਹੋ, ਤੁਸੀਂ ਮੈਨੂੰ ਕੋਈ ਇੱਕ ਦੱਸੋ ਇੰਸੀਡੈਂਟ ਕਿ ਮੈਂ ਅੱਤਵਾਦ ਫੈਲਾਇਆ। ਲੈਟਸ ਸਟਾਰਟ ਫਰਮ ਦੀ ਟੈਰੋਰਿਜ਼ਮ। ਜੇ ਆਪਣੀ ਆਵਾਜ਼ ਚੁੱਕਣਾ, ਦੇਖੋ ਇੱਕ ਮਿੰਟ ਸੁਣੋ, ਆਪਨੇ ਟੈਰਰਿਜ਼ਮ ਨਹੀਂ ਫੈਲਾਇਆ ਜਾਂ ਆਪ ਅਲਗਾਵਾਦ ਕੇ ਬੀਜ ਹਿੰਦੁਸਤਾਨ ਮੇਂ ਨਹੀਂ ਬੋਲੇ? ਨਹੀਂ, ਅਸੀਂ ਇੰਡੀਅਨ ਸਟੇਟ ਨੂੰ ਰੈਕੋਗਨਾਈਜ਼ ਨਹੀਂ ਕਰਦੇ। ਵੀ ਡੂ ਨਾਟ ਬਲੀਵ ਇਨ ਦੀ ਯੂਨੀਅਨ ਆਫ ਇੰਡੀਆ। ਵੀ ਡੂ ਨਾਟ ਵਾਂਟ ਟੂ ਅਬਾਈਡ ਬਾਏ ਦੀ ਲਾਜ਼ ਆਫ ਇੰਡੀਆ ਐਂਡ ਵੀ ਡੂ ਨਾਟ ਅਬਾਈਡ ਬਾਏ ਦੀ ਕਾਂਸਟੀਟਿਊਸ਼ਨ ਆਫ ਇੰਡੀਆ। ਜਦੋਂ ਅਸੀਂ ਉਹਨਾਂ ਨੂੰ ਮੰਨਦੇ ਹੀ ਨਹੀਂ ਵੀ ਉਹ ਇੱਕ ਦੇਸ਼ ਹੈ, ਤੇ ਅਸੀਂ ਉਹਨਾਂ ਦੇ ਥੱਲੇ ਜਾਂ ਉਹਨਾਂ ਨੂੰ ਕੀ ਮੰਨਣਾ ਵੀ ਉਹਨਾਂ ਨੇ ਕਿਸੇ ਨੂੰ ਅੱਤਵਾਦੀ ਬਣਾਇਆ ਕਿ ਨਹੀਂ ਬਣਾਇਆ। ਦਿਸ ਇਜ਼ ਦਾ ਓਨਲੀ ਸਟੇਟ ਇਨ ਦਾ ਵਰਲਡ ਜਿਨ੍ਹਾਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਹੈ ਮੋਦੀ, ਦੈਟ ਹੀ ਵਾਜ ਬੈਂਡ ਫਾਰ ਦੀ ਹਿਊਮਨ ਰਾਈਟਸ ਵਾਇਲੇਸ਼ਨਸ ਬਾਏ US, ਬਾਏ ਕੈਨੇਡਾ, ਬਾਏ ਦੀ ਯੂਰੋਪੀਅਨ ਯੂਨੀਅਨ। ਇਹ ਇੱਕੋ ਇੱਕ ਦੇਸ਼ ਹੈ ਦੁਨੀਆ 'ਚ ਜਿਹਦਾ ਪ੍ਰਧਾਨ ਮੰਤਰੀ ਨੂੰ ਇੱਥੇ ਆਉਣ ਤੋਂ ਮਨਾਹੀ ਕੀਤੀ ਗਈ ਸੀ। ਐਂਡ ਹੀ ਇਜ਼ ਦਾ ਵਨ ਹੂ ਵਿਲ ਡਿਫਾਈਨ। ਹਾਂਜੀ, ਅਭੀ ਤੋ ਜਾ ਕੇ ਆਏ, ਕਿਆ ਬਾਤ ਕਰ ਰਹੇ ਹੋ ਆਪ? ਭਾਈ ਜੀ, ਦੈਟ ਇਜ਼ ਵੈਨ ਯੂ ਆਰ ਹੈਡ ਆਫ ਅ ਸਟੇਟ, ਉਹ ਤਾਂ ਫਿਰ ਇੱਥੇ ਗਦਾਫੀ ਵੀ ਆਉਂਦਾ ਸੀ, ਬਾਅਦ ਚ ਅਗਲਿਆਂ ਨੇ ਕੱਢ ਕੱਢ ਕੇ ਮਾਰਿਆ ਗਦਾਫੀ। ਸਦਾਮ ਹਸੈਨ ਵੀ ਆਉਂਦਾ ਸੀ, ਦਿਸ ਇਜ਼ ਅਨਦਰ ਸਦਾਮ ਹਸੈਨ ਮੇਕਿੰਗ। ਤੁਸੀਂ ਦੇਖਿਓ ਫਿਰ ਜਿੱਦਣ ਬਣਦਾ ਕੀ ਹੈ, ਜਿੱਦਣ ਪ੍ਰਧਾਨ ਮੰਤਰੀ ਨਹੀਂ ਰਹੇਗਾ, ਯੂ ਵਿਲ ਸੀ ਦਾ ਐਂਡ। ਵੀ ਆਲਰੇਡੀ ਹੈਵ ਅ ਕ੍ਰਿਮੀਨਲ ਕੇਸ ਪੈਂਡਿੰਗ ਅਗੇਂਸਟ ਹਿਮ ਇਨ ਕੈਨੇਡਾ। ਜਿਹੜੇ ਬੰਦੇ ਆਪ ਅੱਤਵਾਦ ਫੈਲਾਉਂਦੇ ਆ, ਹਾਊ ਆਰ ਦੇ ਏਬਲ ਟੂ ਡਿਫਾਈਨ, ਵੀ ਅੱਤਵਾਦ ਕੀ ਹੁੰਦਾ? ਮੈਂ ਆਪਕੇ ਕੇਸੋ ਕੀ ਬਾਤ ਕਰ ਰਹਾ ਹੂੰ, ਮੈਂ ਸਾਰੀ ਦੁਨੀਆ ਕੇ ਯਾ ਸਾਰੇ ਪੋਲੀਟੀਸ਼ੀਅਨਸ ਕੇ ਕੇਸੋ ਕੀ ਬਾਤ ਨਹੀਂ ਕਰ ਰਹਾ ਹੂੰ, ਆਪ ਆਪਣੇ ਕੇਸ ਕਾ ਬਤਾਈਏ। ਮੈਨੂੰ ਦੱਸੋ ਤੁਸੀਂ ਕਿਹੜਾ ਅੱਤਵਾਦ ਫੈਲਾਇਆ, ਇੱਕ ਇੰਸੀਡੈਂਟ ਦੱਸੋ ਵੀ ਇਹ ਤੈਂ ਅੱਤਵਾਦ ਫੈਲਾਇਆ ਜਾਂ ਕੋਈ ਕਿਸੇ ਨੂੰ ਮਾਰਿਆ, ਦੱਸੋ ਮੈਨੂੰ। ਸ਼ਮਸ਼ਾਨ ਘਾਟ ਬਣਾ ਦਿੱਤਾ, ਤੁਸੀਂ ਸਮਝਦੇ ਮੈਂ ਉੱਥੇ ਆ ਜਾਵਾਂ? ਜਸਟ ਫਾਲੋ ਦਿਸ ਬੇਟ ਤੇ ਮੈਨੂੰ ਵੀ ਮਾਰ ਦੇਣ? ਦਿਸ ਇਜ਼ ਵਾਟ ਯੂ ਵਾਂਟ? ਵਾਈ ਡੋਂਟ ਦੇ ਕਮ ਆਊਟਸਾਈਡ? ਵਟਸ, ਲੈਟਸ ਗੋ ਟੂ ਦ ਮਿਡਲ ਗਰਾਊਂਡ। ਇੱਦਾਂ ਕਰਦੇ ਆ, ਸੁਣੋ ਗੱਲ,
खालिस्तान की बात करते हैं और पंजाब आने से डरते हैं भाजी डरते थे फिर इंडिया वाले बाहरों क्यों करते सी इंडिया वाला गांधी ते जेड़ा नेहरू है ते जेड़ी तुसी बाहरों गदर मोम चलाउंदे सी ओ क्यों चलाउंदे सी व्हाई डिड दे कम आज की बात ये फिर आज अच्छा इदा करदे हां भाजी इदा फिर तो जे आपको डर लगता है इंडिया आने में नहीं मैं किसे तो नहीं डरदा ना गोली तो ना किसे ओदे तो पर एक गल सुनो जे इंडिया इतना बढ़िया है ते इंडिया दे जहाज खड़ा कर दो किसे इंडियन नु पूछो अमेरिका जाना है लटक के जानगे व्हाई आर दे आउटसाइड जे इंडिया इतना चंगा हो चले जान पीछे जाके भारत माता दे कोल व्हाई आर दे आउटसाइड झंडा चक्या हो उमर कैद कर लगता भी मेरे मथे ते लिखा भी मैं बेवकूफ हां ते मैं ताड़े कोल आ जांगा ते तुसी मैनूं अंदर कैद कर दो अमृतपाल दा तुसी की कीता अमृतपाल दा की कीता तुसी सोशल मीडिया से खालिस्तान मिल जाएगा आपको भाई जी ग्राउंड दे उत्ते काम करदे आ लेट्स डू वन थिंग जिपिंदर भाजी इंडिया इज योर कंट्री मोदी दी अमेरिका इज आवर कंट्री लेट्स फॉलो सभी सभी हिंदुस्तानियों का मुल्क है ये सारे नहीं मेरा नहीं नो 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 मैनूं ना हिंदुस्तानी बनाओ भाजी दिस इज द वेयर द फाइट इज वी आर नॉट इंडियंस असीं पंजाब दे आ पंजाब मुल्क सी एंड दिस इज व्हाट वी गोइंग टू गेट We're going to get Punjab liberated from India. Punjab भी India का ही part. कदों दा part है? कदों दा? ये जब से हिंदुस्तान बना है तब से ही part. ओ पाजी ऐसा नहीं होता होगा ना तुसी किसे दे देश दे उत्ते माल मार लो ते आर्मी रूल चलाओ ते उत्ते तुसी बंदे मारो जेनोसाइड करो ते फिर कोई ये साड़ा part है फिर तुसी पंजाब दे पानियां दा पैसा क्यों नहीं देंदे जे पंजाब साड़ा part है ता 1948 तक पैसे ही देंदे सीगे 1940 ये बताइए आप जी मिस्टर पन्नू हिस्ट्री से आगे चलते हैं आप ये बताइए कि आपके लिए खालिस्तान एक विचारधारा है या खालिस्तानी विचारधारा के लोगों में अपने आप को पॉपुलर करने के लिए एक एजेंडा क्या है आपके भाई असी पंजाब नु भारत दे कब्जे चो आजाद करवाना दिस इज व्हाट द गोल इज वी आर गोइंग टू हैव द पंजाब लिबरेटेड फ्रॉम इंडियन ऑक्यूपेशन एंड वी विल रन पंजाब एज ए खालिस्तान एज एन इंडिपेंडेंट कंट्री where we will all specifically all religious minority will be safe unlike india aj manipur de vich tusi christians maar rahe ho pehlo tusi musliman maare hai pehlo sikh maare hai punjab will be for everybody for sikhs hindus muslims christians for everyone and the world will see how we run the punjab आप खालिस्तान की बात करते हैं मैं कह रहा हूँ सोशल मीडिया और टेलीफोन कॉल से निकल के जी आज मिस्टर पन्नू ये बात करते हैं कि क्या जैसे आप बात कर रहे हैं ऐसे खालिस्तान की मांग पूरी होती है आप आइए ना पंजाब में लोगों से पूछिए कि आपको खालिस्तान चाहिए या नहीं चाहिए डेढ़ लाख बंदा शहीद होया पंजाब दे विच ओह भारत वास्ते होया कि खालिस्तान वास्ते होया सी मैं आज ओह खालिस्तान वास्ते होया सी और तुसी एदां करो ਤੁਸੀਂ ਕਾਫੀ ਤੁਹਾਡੇ ਕੋਲ ਪਾਪੂਲਰ ਟੀਵੀ ਹੈ ਐਂਡ ਯੂ ਹੈਵ ਰਿਸੋਰਸਿਸ ਔਰ ਮੋਦੀ ਸਰਕਾਰ ਕੋਲ ਵੀ ਰਿਸੋਰਸਿਸ ਹੈ ਅਸੀਂ 31 ਅਕਤੂਬਰ ਤੋਂ ਰੈਫਰੈਂਡਮ ਸ਼ੁਰੂ ਕਰ ਚੁੱਕੇ ਹਾਂ ਲੱਖ ਲੱਖ ਬੰਦਾ ਵੋਟ ਪਾਉਣ ਆਉਂਦਾ ਹੈ ਤੁਹਾਨੂੰ ਲੱਗਦਾ ਉਹ ਸੋਸ਼ਲ ਮੀਡੀਆ ਹੈ ਕਿ ਉਹ ਅਸੀਂ ਬਣਾਇਆ ਜਾਂ ਉਹਨਾਂ ਨੂੰ ਟਰੱਕਾਂ 'ਚ ਭਰ ਕੇ ਲੈ ਕੇ ਆਉਂਦੇ ਹਾਂ ਅੱਛਾ ਮਿਸਟਰ ਪੰਨੂ ਇੱਕ ਗੱਲ ਕਰਦੇ ਹਾਂ ਜੀ ਆਪ ਕੈਨੇਡਾ अमेरिका जी अगर आपको लगता है कि वहां पर आपका इतना इन्फ्लुएंस है आप वहां से चुनाव लड़िए मैं देखता हूं कि क्या आप पानी तुसी कम्युनिटी आपको चुनाव में तानू बेसिक्स ही नहीं पता नो योर बेसिक्स आर रॉन्ग द व्हाट वी आर डूइंग इज लिबरेटिंग पंजाब फ्रॉम इंडियन ऑक्यूपेशन आई एम नॉट रनिंग फॉर अ कांग्रेसमैन आई एम नॉट रनिंग फॉर अ मेंबर पार्लियामेंट तुसी इस व्हाई डोंट वी डू दैट व्हाई डोंट वी डू दिस वन के शुड इंडियन गवर्न पंजाब बी एन इंडिपेंडेंट कंट्री तुसी इस दे उत्ते कर लो चोणा पंजाब दे विच तुसी ए वाली गल मैनू लै के दस दो अपने प्रधानमंत्री तो कागज लिखा दो कि इस दे उत्ते वोटां होणगियां जे तुहाडा कॉन्स्टिट्यूशन दा एक बंदा 10 वोटां भी लै गया मैं काम करना बंद कर दांगा लोकां ने कपड़े पार देने तुहाडे मैं तुहानू दसदा बिकॉज यू आर फोर्सिंग इंडिया एंड बिकॉज ऑफ द जेनोसाइड एंड व्हाट यू हैव डन इन द पास्ट के लोग जाने काम कराने चुप करके बैठे है तुसी इस गल दे उत्ते वोट पाओ ना भाई होता है पंजाब के लोग भारत दे संविधान थले हुंदा सर के लोग अपनी सरकार चुनते हैं भाई जी भारत दे संविधान थले हुंदा है भारत दे संविधान थले हुंदा है खालिस्तान दे वोट पवाओ खालिस्तान दी वोट पाओ ध्यान नाल सुनो गल दैट्स वेयर द आप आओ ना मैं तुसी करवाओ मैं आ जाना लेट्स डू इट तुसी करवा दो वोट करवाओ वोटां इस गल दे उत्ते वन क्वेश्चन ते कराओ मैं आ जाऊंगा आपके साथ खड़े हो जाएंगे आपको वहां का चीफ मिनिस्टर बना देंगे भाई जी इदां थोड़ी हुंदा मैं भारत दे संविधान नु ठुड नहीं मारदा व्हाट आर यू टॉकिंग अबाउट बिकमिंग ए चीफ मिनिस्टर दैट वी हैव लेफ्ट इन 1990s
इस कॉन्स्टिट्यूशन नु असि रेकॉग्नाइज नहीं करदे। अगर आप किसी चीज की इज्जत ही नहीं करते तो फिर आपको खालिस्तान तुहानु लगदा भी संविधान सिखा नु सिख मानदा ओ जदों सानू हिंदू कहंदा उस संविधान नु असि क्यों मन्नी वाई लख बंदा शहीद किया चल के देखो परिवार एक लख मुंडा पंजाब च शहीद किया व्हाई डिडंट यू गो विद देम सरकार नु कहो उन्हां दे नाल चले मिस्टर पन्नू पिछली बातों को करके आप अगली नई विचारधारा और अगला नया अपना एजेंडा सेट नहीं कर सकते। अच्छा ये बताइए कितने खालिस्तानी समर्थक आपके साथ हैं कनाडा और अमेरिका में अगर बात करें समर्थक का की मतलब होगा टेल मी क्वेश्चन की है तो द्वारा पूछो एक मिनट आप बताइए कि ये जो पूरी खालिस्तान रेफरेंडम मूवमेंट आप चला रहे हैं कितने बड़े खालिस्तानी जिनका खालिस्तान मूवमेंट में कोई वास्ता रहा है पंजाब की में कितने लोग हैं वो आपके साथ पाजी मेनू दसो जो तो इंडिया आजाद हुंदा सी ते वास्ता कितना पाई दा मेनू दसो हाउ डू यू कोई मेंबरशिप है गी है टेररिस्ट उन्हें बंब किया पार्लीमेंट के उत्ते और असि कहने बैलेट के नाल असि पार्लीमेंट अपनी बनावांगे वो तुहाडा हीरो है जे असि बैलेट की गल करते तुसी सानू कहने तुसी अतवादी हो तुसी आ जाओ बाहर एक वारी लेट्स डू 10 सितंबर नूं आपका हीरो नहीं है भाजी साडा हीरो नहीं है जिहड़ा बंदा बंब चलाएगा वह भी भारत की आजादी वास्ते साडा हीरो नहीं है तुहाडा हीरो हो सकता साडे हीरो होणगे जिहड़े साडे लिए जान देणगे पंजाब नूं आजादी कराउण वास्ते जान देणगे वह साडे हीरो है की बातें करते हैं आप खुद बंब चलाने की बातें करते कितन कीती है इत्थे चलाओ टीवी दे उत्ते मैनूं दिखाओ दिखाओ हुणे दिखाओ तुसीं सारयां दे सामने क्लीयर हो जाएगा मैं तो खाओ आप रोज कहते हैं कि फलाने को मार दिया जाएगा फलाने की मिनिस्टर को चेतावनी है बिल्कुल नहीं क्या करेंगे पंजाब में ये करेंगे बिल्कुल नहीं करेंगे रोज आपके भाई तुम्हारे कहन के उत्ते नहीं ना चलना सर तुम्हारे कहन ते नहीं मानना टीवी के उत्ते बैठे हो टीवी से चलाओ भी मैं क्या बंब चलावांगे शो करो मैं मैं सामने बैठा थोड़े Show me that एक दिन तुहानू मैं क्या भी बंब चलावांगे मैनू दिखाओ तुसीं रोज जो ऑडियो रोज जो ऑडियो आपके ऑडियो चला दो फिर वीडियो आपके आते हैं नहीं भाई तुसीं मैनू चला के विखाओ मेरा रोज ऑडियो आंदा है कि असी पंजाब नू वोटां दे नाल आजाद करवाउणा है ते तुहाडे उत्ते जिम्मेवारी है कि ईश्वरी जिहड़ा है ओह बंदूकां वल ना जाओ ये मैं रोज कहना कि याद करो 1995 दे विच बेअंत सिंह नाल की होया सी याद करो तुहाडे जरनल नाल की होया सी जे बंदूक चलाओगे गोली का जवाब गोली नाल भी देंगे पर असी हजे वोटां दी गल करन दे आ मैं नहीं कदी किसी नू क्या मारन वास्ते पर जे तुसीं वायलेंस करोगे हरदीप निज्जर तुसीं मारिया इत्थे तुहाडे सरकार ने असैसिनेट कीता उहदा असीं बदला कानूनी तौर ते हजे लवांगे जिन्नी क्या सबूत है जरा बताइए ते तुहाडे कोल की सबूत है भी मैं टैररिस्ट हां रोज टीविया ते चलाउंदे हो भी इहनू फड़ के लैके आओ इहदा एड्रेस है होर की प्रूफ देना तुहानू व्हाट एल्स मिस्टर पन्नू एक बात बताइए जी बोलो आपने कहा कि हरदीप निज्जर को मरवाया बिल्कुल कोई भी कत्लो वारत कुछ भी कत्लेआम करना सरासर गलत है आप ये बताइए आपके पास ऐसा क्या सबूत है जिससे आपको ये लगता है कि उसको भारतीय एजेंसियों ने मरवाया भाजी NIA ने उसनू पहला डेजिग्नेट किया टेररिस्ट विदाउट प्रूफ फिर उसकी जमीन ले ली फिर रोज नैशनल टीवी से चलाते भी 20 लाख नाम है इसके उत्ते जेड़ा इसनू फड़ेगा जां इसनू मारेगा भी किया हुआ है फिर मैं समझ नहीं इसका की मतलब मेरे नाल कीता ये डिक्लेयर करने का आप ये बताइए कि कत्ल से कैसे संबंध कर दिया अच्छा एक बात बताओ दिस इज व्हाट मीडिया इज डूइंग पाजी दिस इज इंडिया इज डूइंग कि किसी तरीके दे नाल जेड़े आवाज चुकदे है खालिस्तान दी उन्हां नु मरवाया जा सके इनसाइटमेंट की हुंदी है कनाडा पुलिस पे आपको यकीन है किते कनाडा पुलिस पे यकीन है कनाडा पुलिस जदों इन्वेस्टिगेट करेगी फिर पता लगेगा मैं कह रहा हूं कि आपको यकीन है ना किस दे उत्ते कनाडा पुलिस पर यकीन है जदों इन्वेस्टिगेशन हो के कोई रिपोर्ट आएगी फिर दसांगा तो इन्वेस्टिगेशन तो वो कर ही रहे तो आप सबर कर लो ना अगर किसी का हाथ होगा तो कनाडा पुलिस बता देगी फिर तुसी तुसी क्यों नहीं मेरी गल फिर तुसी किसी पे भी इल्जाम लगा रहे हो फिर तुसी क्यों नहीं सबर करदे तुसी मेनू अतवादी कह रहे हो निज्जर नु अतवादी किसे कोर्ट ने कन्विक्ट किया तुहाडे किसे कोर्ट ने कोई दिखाया प्रूफ
आप तो कोर्ट को फेस करने के लिए यहाँ आओ ना। ओ पाजी इदा थोड़ी हुंदा हुंदा है, डू यू थिंक के दिस इज द ओल्ड 1990s के बंदे हथियार लेके घरां च बैठे सी ते उन्होंने कहा जी खालसा अंदरों गोली नहीं चलांदा बाहरों अज कदे मत्थे च मार दोगे, डू यू थिंक दिस इज व्हाट इट इज। भाई जी दिस इज ए रियल कंपेन, दिस इज ए सिस्टमैटिक कंपेन जिदे विच ਇਹ ਤੁਹਾਨੂੰ ਮੇਕ ਸ਼ੋਰ ਕਰਾਂਗੇ ਅਸੀਂ ਕਿ ਵੀ ਫਾਲੋ ਦਾ ਲਾਅ, ਵੀ ਫਾਲੋ ਦਾ ਇੰਟਰਨੈਸ਼ਨਲ ਲਾਅ, ਵੀ ਫਾਲੋ ਦਾ ਯੂ ਐਨ ਲਾਅ ਐਂਡ ਵੀ ਆਰ ਗੋਇੰਗ ਟੂ ਮੇਕ ਸ਼ੋਰ ਦੈਟ ਵੀ ਲਿਬਰੇਟ ਪੰਜਾਬ ਥਰੂ ਖਾਲਿਸਤਾਨ ਰੈਫਰੈਂਡਮ। ਆਪ ਖੁਦ ਪੰਜਾਬ ਮੈਂ ਰੈਫਰੈਂਡਮ ਕਰਵਾਓਗੇ ਆ ਕੇ, ਮੈਂ ਤਾਂ ਇਹ ਚਾਹਤਾ ਹੂੰ ਕਿ ਜੇ ਹਮੇ ਹਕੀਕਤ ਪਤਾ ਲੱਗ ਜਾਏਗੀ ਪੰਜਾਬ ਚਾਹਤਾ ਸਰਕਾਰ ਨੂੰ ਕਹੋ ਵੀ ਸਾਨੂੰ ਇਜਾਜ਼ਤ ਦਿਓ, ਉਹ ਤਾਂ ਰੈਫਰੈਂਡਮ ਨੂੰ ਬੈਨ ਕਰਦੀ ਪਈ ਹੈ, ਸਾਨੂੰ ਟੈਰਰਿਸਟ ਆਰਗੇਨਾਈਜੇਸ਼ਨ ਕਰਦੀ ਪਈ ਹੈ। ਤੁਸੀਂ ਕਹੋ ਹੋਮ ਮਿਨਿਸਟਰ ਨੂੰ ਜਿਹਨੇ ਪਿੱਛੇ ਮੀਟਿੰਗ ਕੀਤੀ ਹੈ ਸਤੰਬਰ 10 ਨੂੰ, ਪਿਛਲੇ ਮਹੀਨੇ ਪਿਛਲੇ ਸਾਲ ਉਹਨਾਂ ਨੇ ਮੀਟਿੰਗ ਕੀਤੀ ਹੈ, ਸਾਰੀਆਂ ਏਜੰਸੀਆਂ ਇਕੱਠੀਆਂ ਕੀਤਾ ਹੈ, ਜਿਹਨੂੰ ਤੁਸੀਂ ਇੰਡੀਅਨ ਜੇਮਸ ਬਾਂਡ ਬਣਾਇਆ ਉਹਨੂੰ ਕਹੋ ਬਾਹਰ ਆ ਕੇ ਮਿਲ ਲੈ ਮੈਨੂੰ, ਜੇਮਸ ਬਾਂਡ ਨੂੰ ਕਹੋ ਆਪਣੇ ਭਾਈ ਜਮਿੰਦਰ ਜੀ ਏਦਾਂ ਕਰੋ ਜ਼ਮੀਨ, ਭਾਈ ਗੱਲ ਸੁਣੋ ਵਿਦੇਸ਼ੀ ਜ਼ਮੀਨ ਤੇ ਆਤੰਕ ਕੀ ਫੈਕਟਰੀ ਚਲਾਓਗੇ ਤੋ ਆਪਕੋ ਟੈਰਰਿਸਟ ਡਿਕਲੇਅਰ ਕਰੇਗਾ। ਭਾਈ ਤੁਹਾਨੂੰ 20 ਮਿੰਟ ਹੋ ਗਏ ਮੈਨੂੰ ਅੱਤਵਾਦੀ ਕਹਿੰਦੇ ਆ, ਤੁਸੀਂ ਕੋਈ ਦੱਸੋ ਐਸਾ ਕਿਉਂ ਹੋਇਆ। ਫਿਰ ਏਦਾਂ ਕਰੋ ਆਪਣੇ ਓਰਨ ਡੋਵਲ ਨੂੰ ਤੇ ਆਹ ਦਿਨਕਰ ਗੁਪਤਾ ਨੂੰ ਭੇਜੋ, ਉਹਨੂੰ ਕਹਾ ਮੈਨੂੰ ਮਿਲ ਲੈ ਆ ਕੇ, ਪਤਾ ਲੱਗ ਜਾਏਗਾ ਵੀ ਕਿੱਥੇ ਖੜੇ ਆ। ਜੇਮਸ ਬਾਂਡ ਨੂੰ ਕਹੋ ਵੀ ਫਿਰ ਉਹ ਸਿਕਿਉਰਿਟੀ ਲੈ ਕੇ ਕਿਉਂ ਘੁੰਮਦਾ ਪੰਜਾਬ 'ਚ, ਮੈਨੂੰ ਦੱਸ ਦਿਓ ਕਿੱਥੇ ਆਉਣਾ ਉਹਨੇ, ਦਿੱਲੀ 'ਚ ਦੱਸ ਦਿਓ ਅਰੁਣ ਡੋਵਲ ਨੂੰ, ਤੁਹਾਡਾ ਆਪਦਾ ਦੇਸ਼ ਹੈ ਨਾ, ਅਰੁਣ ਡੋਵਲ ਦਿਨਕਰ ਗੁਪਤਾ ਅਮਿਤ ਸ਼ਾਹ ਨੂੰ ਕਹੋ ਕਿ ਬਿਨਾਂ ਸਿਕਿਉਰਿਟੀ ਤੋਂ, ਲਿਸਨ ਕਰੋ ਇੱਕ ਮਿੰਟ ਪਲੀਜ਼, ਸੁਣਿਆ ਨਾ ਦੂਸਰੇ ਦੀ ਵੀ ਗੱਲ, ਤੁਹਾਡਾ ਆਪਦਾ ਦੇਸ਼ ਹੈ, ਤੁਹਾਡਾ ਆਪਦਾ ਕਾਨੂੰਨ ਹੈ, ਅਮਿਤ ਸ਼ਾਹ ਦਿਨਕਰ ਗੁਪਤਾ ਅਰੁਣ ਡੋਵਲ ਮੋਦੀ ਨੂੰ ਕਹੋ ਸੜਕ ਦੇ ਉੱਤੇ 5 ਮਿੰਟ ਬਿਨਾਂ ਸਿਕਿਉਰਿਟੀ ਤੋਂ ਚੱਲ ਕੇ ਦਿਖਾ ਦੇਣ, ਜੇ ਜ਼ਿੰਦਾ ਰਹਿ ਗਏ ਮੈਂ ਖਾਲਿਸਤਾਨ ਰੈਫਰੈਂਡਮ ਦੀ ਗੱਲ ਕਰਨੀ ਬੰਦ ਕਰ ਦਾਂਗਾ, 5 ਮਿੰਟ ਦਿਖਾਓ ਬਿਨਾਂ ਸਿਕਿਉਰਿਟੀ ਤੋਂ, ਮੈਨੂੰ ਦੱਸੋ ਵੀ ਕਿੱਥੇ ਆ ਰਹੇ ਹੈ। ਭਾਈ ਤੁਹਾਡੇ ਦੇਸ਼ ਦੇ ਵਿੱਚ ਤੁਹਾਡੇ ਬੰਦੇ ਤੁਹਾਨੂੰ ਨੋਚ ਨੋਚ ਕੇ ਮਾਰ ਦੇਣਗੇ, ਦਿਸ ਇਜ਼ ਵਾਟ ਇਟ ਇਜ਼ ਬੇਸਿਕਲੀ, ਵਿੱਚ ਤੁਹਾਨੂੰ ਸਮਝ ਨਹੀਂ ਆ ਰਹੀ ਜਿਹੜੀ ਤੁਹਾਨੂੰ। ਮਿਸਟਰ ਪੰਨੂ ਜੀ ਇਤਨੇ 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 ਜ਼ਿਆਦਾ ਰਿਸੋਰਸਿਸ ਵੀ ਨਹੀਂ ਆਪਕੇ ਪਾਸ, ਜਿਤਨੀ ਹਵਾ ਮੈਂ ਆਪ ਘੂਮ ਰਹੇ ਹੈ, ਐਸਾ ਨਹੀਂ ਹੈ ਚੈੱਕ ਕਰ ਲੈਣੇ ਆ ਭਾਜੀ, ਕੀੜਾ ਮਕੌੜਾ ਨਹੀਂ ਹੁੰਦਾ ਹੈ ਕਿ ਐਸੇ ਮਾਰ ਦਿਆ ਜਾਂਦਾ ਹੈ। ਪਰ ਮੇਰੀ ਗੱਲ ਸੁਣੋ, ਤੁਹਾਡੇ ਲੋਕ ਮਾਰਨਗੇ, ਤੁਹਾਡੇ ਠੀਕ ਲੱਗਦੀ ਹੈ ਉਹ, ਭਾਈ ਮੇਰੀ ਗੱਲ ਸੁਣੋ, ਤੁਹਾਡੇ ਲੋਕ ਇੰਡੀਅਨਸ ਮੇਰੇ ਤੋਂ ਨਹੀਂ ਡਰ ਉਹਨਾਂ ਨੂੰ, ਜੇ ਤੁਸੀਂ ਕਹਿੰਦੇ ਰਿਸੋਰਸਿਸ ਨਹੀਂ ਗਏ ਤੇ ਫਿਰ ਇੰਨੀ ਸਿਕਿਉਰਿਟੀ ਲੈ ਕੇ ਕਿਉਂ ਤੁਹਾਨੂੰ ਮੋਦੀ ਨਹੀਂ ਹੈ ਭਾਈ, ਐਸਾ ਕੁਛ ਨਹੀਂ ਹੈ, ਫਿਰ ਉਹਨਾਂ ਨੂੰ ਕੋਹਾ ਜੋ ਸੜਕ ਤੇ ਭਾਈ ਆ ਕੇ ਦੇਖੀਏ, ਉਹ ਜਾਓ ਅਗਰ ਆਪ ਬੇਕਸੂਰ ਹੋਗੇ ਤਾਂ ਕੋਰਟ ਆਪਕੋ ਛੋੜ ਦੇਗੀ। ਭਾਈ ਮੇਰੀ ਗੱਲ ਛੱਡੋ, ਲੈਟਸ ਟਾਕ ਅਬਾਊਟ ਜੇਮਸ ਬਾਂਡ ਦੀ ਗੱਲ ਕਰੀਏ, ਜਿਹੜਾ ਬਦਮਾਸ਼ ਤੁਸੀਂ ਇਕੱਠਾ ਕੀਤਾ ਦਾਨ ਵੱਡਾ, ਜਿਹੜਾ ਦੁਨੀਆ ਦੇ ਵਿੱਚ ਅੱਤਵਾਦ ਫੈਲਾ ਰਿਹਾ, ਜਿਹਨੇ ਟੈਰਰ ਦੀ ਫੈਕਟਰੀ ਲਾਈ ਹੋਈ ਹੈ ਦਿਲਕਰ ਗੁਪਤਾ, ਵਾਈ ਡੋਂਟ ਵੀ ਡੂ ਦੈਟ। ਇਤਨਾ ਬੜਾ ਮੁਲਕ ਹੈ, ਇਤਨੀ ਆਬਾਦੀ ਰਹਿ ਰਹੀ ਹੈ, ਉਨਕੋ ਨਹੀਂ ਲੱਗ ਰਿਹਾ, ਆਪ ਹੀ ਕੋ ਪਤਾ ਨਹੀਂ ਕਿਉਂ ਲੱਗਤਾ ਹੈ। ਚਲੀਏ ਆਗੇ ਬੜਤੇ ਹੈਂ, ਅਗਲਾ ਸਵਾਲ ਕਰ ਲੇਤੇ ਹੈਂ, ਇਸ ਚੀਜ਼ ਕੇ, ਯੇ ਬਤਾਈਏ ਕਿ ਜਿਤਨਾ ਆਪ ਰੈਫਰੈਂਡਮ ਕੇ ਯੇ ਸਾਰੇ ਕਾਰਜਕ੍ਰਮ ਕਰਵਾਤੇ ਹੈਂ, ਉਸਮੇ ਕਾਫੀ ਪੈਸਾ ਲੱਗਤਾ ਹੋਗਾ, ਯੇ ਪੈਸਾ ਕਹਾਂ ਸੇ ਆਤਾ ਹੈ। ਮੇਰੇ ਪੱਲੇ ਪੈਸੇ ਹੈਗੇ, ਮੈਂ ਖਰਚਦਾ, ਜੇ ਤੁਹਾਡੇ ਕੋਲ ਕੋਈ ਪ੍ਰੂਫ ਹੈ ਕਿੱਥੋਂ ਆਉਂਦਾ ਦੱਸ ਦਿਓ। ਸਾਡੀ ਕਮਿਊਨਿਟੀ ਜਿਹੜੀ ਹੈ ਉਹਦਾ ਇੱਕ ਗੁਰਦੁਆਰਾ 50-50 ਮਿਲੀਅਨ ਦਾ, ਅਤੇ ਹਰ ਕਾਰਨਰ 'ਤੇ ਗੁਰਦੁਆਰਾ, ਜੇ ਅਸੀਂ ਆਪਣਾ ਗੁਰਦੁਆਰਾ ਬਣਾਉਣ ਵਾਸਤੇ 50 million ਇੱਕ ਕਾਰਨਰ 'ਤੇ ਲਗਾਉਂਦੇ ਹਾਂ, ਦੇਸ਼ ਲਗਾਉਣ ਵਾਸਤੇ $1 billion ਅਸੀਂ ਸਾਲ ਦਾ ਖਰਚ ਸਕਦੇ ਹਾਂ ਔਰ ਖਰਚਦੇ ਹਾਂ, ਸਾਡੇ ਕੋਲ ਪੈਸੇ ਹੈਗੇ ਆ, ਵੀ ਵਿਲ ਡੂ ਇਟ। ਮਿਸਟਰ ਪੰਨੂ ਇਸਕਾ ਮਤਲਬ ਇਹ ਹੁਆ ਕਿ ਇਹ ਖਾਲਿਸਤਾਨ ਕਾ ਏਜੰਡਾ ਸਾਰਾ ਇਹ ਡਾਲਰਸ ਕਾ ਖੇਲ ਤੋਂ ਨਹੀਂ ਚੱਲ ਰਿਹਾ ਹੈ। ਤੁਸੀਂ ਦੇਖਿਆ ਕਿਸੇ ਤੋਂ ਲੈ, ਹੁਣ ਮੈਂ ਕੋਈ ਹੈ ਪ੍ਰੂਫ ਤੁਹਾਡੇ ਕੋਲ? ਇਹ ਤਾਂ ਬੜਾ ਸਟਰੋਂਗ ਵਿਊ ਹੈ ਕਿ ਦਿਖਾਓ ਤੁਸੀਂ ਕਾ ਏਜੰਡਾ ਹੀ ਹਾਂਜੀ ਫੰਡਿੰਗ ਕੇ ਲਈ ਚੱਲ ਰਿਹਾ ਹੈ, ਤੇ ਫੰਡਿੰਗ ਫਿਰ ਤੁਸੀਂ ਦੇ ਦਿਓ, ਜੇ ਇਦਾਂ ਤੁਹਾਨੂੰ ਲੱਗਦਾ ਵੀ ਫੰਡਿੰਗ ਵਾਸਤੇ ਆ, ਫਿਰ ਤੁਸੀਂ ਆਫਰ ਕਰੋ ਕਿਸੇ ਨੂੰ, ਜੇ ਤੁਹਾਨੂੰ ਐਕਟੀਵਿਟੀਜ਼ ਕੇ ਲਈ ਹਮ ਕਿਉਂ ਦੇਂਗੇ ਨਾ ਟੈਰਰਿਸਟ ਐਕਟੀਵਿਟੀ, ਨਾਲੇ ਤੁਸੀਂ ਕਹਿ ਹਮ ਕਿਉਂ ਦੇਂਗੇ ਖਾਲਿਸਤਾਨ ਟੈਰਰਿਸਟ ਐਕਟੀਵਿਟੀ, ਕਿਦਾਂ ਹੋ ਗਿਆ ਭਾਜੀ ਆਜ਼ਾਦੀ, ਕਿਦਾਂ ਟੈਰਰਿਸਟ ਐਕਟੀਵਿਟੀ ਹੋ ਗਈ, ਹਾਊ ਇਜ਼ ਦੈਟ ਟੈਰਰਿਸਟ ਐਕਟੀਵਿਟੀ, ਦਿਸ ਇਜ਼ ਅ ਫੰਡਾਮੈਂਟਲ ਰਾਈਟ ਹੈ ਤੁਹਾਡਾ। ਫਿਰ ਤੁਸੀਂ ਭਾਈ ਫਿਰ ਤੁਸੀਂ ਗੋਰਿਆਂ ਦੇ ਨਾਲ ਕਾਹਤੋਂ ਨਹੀਂ ਰਹੇ, ਆਜ਼ਾਦੀ ਕਿਉਂ ਮੰਗਦੇ ਸੀਗੇ? ਆਪ ਆਪ ਯਹਾਂ ਆਈਏ, ਰੈਫਰੈਂਡਮ ਕਰਵਾਈਏ, ਲੋਗੋ ਤੁਸੀਂ ਕਹੋ ਕੀਜੀਏ, ਕਰੋ ਕਰੋ ਕਰੋ, ਆਪਣਾ ਏਜੰਡਾ ਚਲਾਣਾ ਕਰੋ ਕਰੋ, ਡਿਕਲੇਅਰ ਕਰੋ। ਆਪ ਕਹਤੇ ਹੈ ਜੀ ਜੀ, ਅਭੀ ਆਪ ਕਹਿ ਰਹੇ ਕਿ ਕੋਈ ਬਾਹਰ ਨਿਕਲੇਗਾ ਉਸਕੋ ਮਾਰ ਦਿਆ ਜਾਏਗਾ। ਭਾਈ ਮੈਂ ਨਹੀਂ ਕਿਹਾ ਮਾਰ ਦਿੱਤਾ ਜਾਏਗਾ, ਮੈਂ ਕਹਿ ਰਿਹਾ ਤੁਹਾਡਾ ਦੇਸ਼ ਇੰਨਾ ਚੰਗਾ ਹੈ, ਤੁਹਾਡੇ ਪ੍ਰਾਈਮ ਮਿਨਿਸਟਰ ਜਿਹੜਾ ਹੈ ਉਹ 500 ਬੰਦੇ ਦੀ ਸਿਕਿਉਰਿਟੀ ਲੈ ਕੇ ਚੱਲਦਾ ਹੈ, ਉਹਨੂੰ ਕਿਹਦੇ ਕੋਲੋਂ ਡਰ ਹੈ? ਮੇਰੇ ਕੋਲੋਂ ਡਰ ਹੈ ਉਹਨੂੰ? ਪਾਕਿਸਤਾਨ ਮੈਂ ਇਹੀ ਕਰਨਾ ਚਾਹਤੇ ਹਾਂ, ਤਾਲਿਬਾਨ ਬਣਾਉਣਾ ਚਾਹਤੇ ਹੈ। ਰੈਫਰੈਂਡਮ ਹੋਏਗਾ ਇਸ ਤਰੀਕ ਨੂੰ, ਅਸੀਂ ਆ ਜਾਵਾਂਗੇ, ਕੋ ਮੋਦੀ ਨੂੰ ਡਿਕਲੇਅਰ ਕਰੇ, ਅਸੀਂ ਤਾਂ ਉੱਥੇ ਸਰਕਾਰ ਬਣਾ ਰਹੀ ਹੈ, ਵੋਟ ਪਾਇਆ ਹੋਇਆ,
ਭਗਵੰਤ ਮਾਨ ਦੀ ਸਰਕਾਰ ਬਣ ਗਈ ਭਾਜੀ ਭਗਵੰਤ ਮਾਨ ਹੋ ਗਿਆ ਕੈਪਟਨ ਹੋ ਗਿਆ ਬਾਦਲ ਹੋ ਗਏ ਇਹ ਸਾਰੇ ਤੁਹਾਡੇ ਜਿਹੜੇ ਨਾ ਸੰਵਿਧਾਨ ਥੱਲੇ ਚੱਲਦੇ ਆ ਐਂਡ ਬੇਸਿਕਸ ਤੋਂ ਮੈਂ ਤੁਹਾਨੂੰ ਦੱਸਦਾ ਪਿਆ ਜਿੱਦਣ ਭਗਵੰਤ ਮਾਨ ਬਣਿਆ ਕੈਪਟਨ ਬਣਦਾ ਉਦਣ ਇਹ ਸਰਕਾਰ ਨਹੀਂ ਬਣੀ ਹਿੰਦੁਸਤਾਨ ਸੰਵਿਧਾਨ ਦੇ ਥੱਲੇ ਚੱਲਦਾ ਹੈ ਭਾਜੀ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ ਇਸ ਕਰਕੇ ਇਸ ਤਰ੍ਹਾਂ ਦੀਆਂ ਗੱਲਾਂ ਮੇਰੀ ਗੱਲ ਤਾਂ ਸੁਣੋ ਜਿਹੜੇ ਸੰਵਿਧਾਨ ਨੂੰ ਅਸੀਂ ਮੰਨਦੇ ਨਹੀਂ ਤੁਸੀਂ ਉਸ ਸੰਵਿਧਾਨ ਨੂੰ ਖੋ ਖੋ ਕੇ ਸਾਡੇ ਕੋਲ ਕਿਉਂ ਲੈ ਕੇ ਆ ਰਹੇ ਹੋ ਦੈਟ ਇਜ਼ ਡਨ ਇਟਸ ਓਵਰ ਆਪਕੇ ਮਾਨਨੇ ਨਾ ਮਾਨਨੇ ਸੇ ਕਿਆ ਫਰਕ ਪੜਤਾ ਹੈ ਤੇ ਤਾਂ ਹੀ ਤੇ ਫਿਰ ਤੁਸੀਂ ਤਾਂ ਹੀ ਤੇ ਖਾਲਸਾ ਰੈਫਰੈਂਡਮ ਚੱਲ ਰਿਹਾ ਤਾਂ ਹੀ ਤੇ ਆਜ਼ਾਦੀ ਦੀ ਮੁਹਿੰਮ ਚੱਲ ਰਹੀ ਹੈ ਭਾਜੀ ਸੰਵਿਧਾਨ ਕੋ ਨਹੀਂ ਮੰਨਤਾ ਤੋ ਕਿਆ ਫਰਕ ਪੜਤਾ ਹੈ ਤੇ ਤੁਸੀਂ ਗੋਰਿਆਂ ਦੇ ਸੰਵਿਧਾਨ ਨੂੰ ਮੰਨਦੇ ਹੋ ਤੁਸੀਂ ਗੋਰਿਆਂ ਦੇ ਸੰਵਿਧਾਨ ਨੂੰ ਕਿਉਂ ਨਹੀਂ ਸੀ ਮੰਨਦੇ ਵਾਈ ਡਿਡਨਟ ਯੂ ਵਾਂਟ ਟੂ ਹੈਵ ਅ ਫਰੀਡਮ ਫਰਮ ਬ੍ਰਿਟਿਸ਼ ਰੂਲ ਵਾਈ Why didn't you want? हम वहां जाके हम ब्रिटेन के खिलाफ कोई साजिश को नहीं रच रहे ना इंडिया से भाई करते सीगे तुसी हम कोई प्रोपेगेंडा बिल्कुल बिल्कुल करते सीगे तुसी जदों आजादी लेनी सी क्यों नहीं सी करदे तुसी 50 देशां च घूमदे सी तुसी इथों दी हथियार लेके भेजदे सीगे अमरीका तों क्यों नहीं सी भेजदे तुहाडा भरिया पिया उत्थे जाके देखो सैन फ्रांसिस्को जाके देखो 1900 दियां तुहाडियां लिस्टां पईयां के तुसी 1-1 सेंट इकट्ठा करके अतवाद फैलाउंदे सी भारत दे विच उत्थे तुसी हथियार लेके जांदे सी इथों असीं तां फिर भी वोटां दी गल करदे आं Look into that one. पन्नू ये मिस्टर पन्नू एक बात बताइए आपका खालिस्तान मूवमेंट जब चल रही थी आपकी क्या उम्र रही होगी तब पंजाब में जब मूवमेंट चल रही थी अभी आप 55-60 के बीच में होंगे 15-16 साल रही होगी बिल्कुल जी आपने क्या देखा मैं देखा कि इन्होंने 1,00,000 की फौज लिया अमृतसर 1,00,000 की फौज इन्होंने अमृतसर च लिया ਅਤੇ ਇਹਨਾਂ ਨੇ ਦਰਬਾਰ ਸਾਹਿਬ ਢਾ ਦਿੱਤਾ 10,000 ਜਿਹੜੇ ਉੱਥੇ ਸਿੱਖ ਗਏ ਹੋਏ ਸੀ ਚਾਹੇ ਉਹ 8 ਦਿਨਾਂ ਦਾ ਬੱਚਾ ਸੀ ਚਾਹੇ 2 ਦਿਨਾਂ ਦਾ ਸੀ ਭਾਰਤ ਦੀ ਆਰਮੀ ਨੇ ਉਹਨਾਂ ਦੀਆਂ ਲੱਤਾਂ ਫੜ ਕੇ ਚੀਰੀਆਂ ਇੱਦਾਂ ਜਿੱਦਣ ਇਹ ਖਤਮ ਹੋਇਆ ਇਹਨਾਂ ਨੇ ਟੈਂਕ ਚੜਾਏ ਸੁਲਤਾਨ ਬ੍ਰਿਗੇਡ ਦੇ ਉੱਤੇ ਪ੍ਰੂਫ ਹੈ ਚੈੱਕ ਕਰ ਲਿਓ ਜਾ ਕੇ ਮੈਂ ਬਿਲਕੁਲ ਲਾਗੇ ਹੀ ਰਹਿੰਦਾ ਸੀ ਉਸ ਤੋਂ ਬਾਅਦ ਇਹਨਾਂ ਨੇ ਓਪਰੇਸ਼ਨ ਵੁੱਡਰੋਜ਼ ਕਰਕੇ 14 ਸਾਲ ਦੇ ਬੱਚੇ ਤੋਂ ਲੈ ਕੇ 35 ਸਾਲ ਦੇ ਬੱਚੇ ਆਰਮੀ ਦੇ ਟਰੱਕਾਂ ਦੇ ਵਿੱਚ ਟਾਰਚਰ ਕਰ ਕਰਕੇ ਮਾਰੇ ਉਹਨਾਂ ਦੇ ਲੱਕ ਤੋੜ ਦਿੱਤੇ ਮੈਂ ਆਪਣੀ ਅੱਖੀਂ ਦੇਖੇ ਇਹ मैं अपनी अखी देखा वो एक बात बताइए अभी आप जो बोलते हैं कि दीवार पे किसी चौराहे पे खालिस्तान जिंदाबाद लिख दीजिए उसमें आपको नहीं पता कि 25-25, 20-20 साल के लड़के गिरफ्तार हो रहे हैं आप उनके केस क्यों नहीं लड़ते फिर सारे लड़ते हैं कि लिखा आप वीडियो डाल देते हैं कितने लड़कों के केस लड़े आपने ਭਾਜੀ ਇਹ ਚੀਜ਼ਾਂ ਡਿਸਕਸ ਕਰਨ ਵਾਲੀਆਂ ਹੈਗੀਆਂ ਟੀਵੀ ਦੇ ਉੱਤੇ ਕਿੰਨਿਆਂ ਦੇ ਲੜਦੇ ਕਿੰਨਿਆਂ ਦੇ ਨਹੀਂ ਲੜਦੇ ਤੁਸੀਂ ਉਹਨਾਂ ਨੂੰ ਹੋਰ ਕੇਸ ਪਵਾਉਣਾ ਬਤਾਈਏ ਨਾ ਕਿਉਂ ਨਹੀਂ ਲੜਦੇ ਅਸੀਂ ਮੋਗਾ ਦਾ ਇੱਕ ਗਿਰੋਹ ਪਕੜਾ ਗਿਆ ਮੋਗਾ ਮੈਂ ਵੀ ਗਿਰੋਹ ਪਕੜਾ ਗਿਆ ਜਿਨ ਜਿਨ ਸੇ ਆਪ ਖਾਲਿਸਤਾਨ ਲਿਖਵਾਤੇ ਥੇ ਅਬ ਉਹ ਲੜਕੇ ਜੇਲੋਂ ਮੈਂ ਪੜੇ ਹੈ ਆਪ ਉਨਕੋ ਨੌਕਰੀ ਦੀਜੀਏ ਨਾ ਆਪ ਉਨਕੋ ਕੈਨੇਡਾ ਭਾਜ ਕੇ ਉਨਕੀ ਪੜ੍ਹਾਈ ਕਰਵਾਈਏ ਨਾ ਅੱਛਾ ਫਿਰ ਜਦੋਂ ਤੁਸੀਂ ਭਾਰਤ ਆਜ਼ਾਦ ਕਰਾਉਣਾ ਸੀ ਜਿਹੜੇ ਤੁਹਾਡੇ ਫਰੀਡਮ ਫਾਈਟਰ ਸੀ ਤੁਸੀਂ ਤਨਖਾਹਾਂ ਉਹਨੂੰ ਉਦੋਂ ਦਿੰਦੇ ਸੀ ਕਿ ਦੇਸ਼ ਬਣਾਉਣ ਤੋਂ ਬਾਅਦ ਦਿੰਦੇ ਸੀ ਤਨਖਾਹਾਂ ਉਹਨਾਂ ਨੂੰ ਫਰੀਡਮ ਫਾਈਟਰ ਔਰ ਹਰ ਚੀਜ਼ ਕੋ ਆਪ 1947 ਸੇ ਔਰ ਬ੍ਰਿਟਿਸ਼ ਰਾਜ ਸੇ ਜੋੜ ਕੇ ਆਪਣੀ ਚੀਜ਼ੋਂ ਸੇ ਬਚ ਨਹੀਂ ਸਕਤੇ ਆਪਨੇ ਆਜ ਤੱਕ ਕਿਤਨੇ ਬੱਚੋਂ ਕੇ ਮੁਕਦਮੇ ਲੜੇ ਜੋ ਖਾਲਿਸਤਾਨ ਜਿੰਦਾਬਾਦ ਲਿਖ ਰਹੇ ਭਾਜੀ ਸਾਰਾ ਕੁਝ ਇਹ ਬਿਜ਼ਨਸ ਨਹੀਂ ਕੋਈ ਹੈਗਾ ਭਾਜੀ ਐਵਰੀਬਾਡੀ ਜਿਨ੍ਹਾਂ ਨੇ ਜਾਨਾਂ ਦਿੱਤੀਆਂ ਉਹ 4 ਦਿਨ ਅੰਦਰ ਰਹਿ ਲੈਣਗੇ ਕੋਈ ਪ੍ਰੋਬਲਮ ਨਹੀਂ ਗੀ ਜਿੱਦਣ ਦੇਸ਼ ਬਣੇਗਾ ਸਾਰਿਆਂ ਨੂੰ ਉਹਨਾਂ ਦਾ ਹੱਕ ਮਿਲੇਗਾ ਦੈਟਸ ਵਾਟ ਦਾ ਫਰੀਡਮ ਫਾਈਟਿੰਗ ਐਂਡ ਰੈਵੋਲੂਸ਼ਨ ਇਜ਼ ਇਹ ਬਿਜ਼ਨਸ ਨਹੀਂਗਾ ਕਿ ਜੀ ਤੁਸੀਂ ਜੀ ਬਾਹਰ ਬੈਠ ਕੇ ਲੋਕਾਂ ਨੂੰ ਗ੍ਰਿਫਤਾਰ ਕਰਵਾਤੇ ਰਹੀਏ ਔਰ 4 ਦਿਨ ਅੰਦਰ ਰਹਿ ਲੈਣਗੇ ਫਰਕ ਨਹੀਂ ਪੜੇਗਾ ਬਿਲਕੁਲ ਫਰਕ ਨਹੀਂ ਪੈਂਦਾ ਕਿਉਂਕਿ ਉਹ ਆਜ਼ਾਦੀ ਚਾਹੁੰਦੇ ਆ ਭਾਜੀ ਉਹ ਆਜ਼ਾਦੀ ਚਾਹੁੰਦੇ ਆ ਦੈਟਸ ਵਾਈ ਜਿਸ ਕੌਮ ਨੇ ਆਪਣਾ 1,00,000 ਬੱਚਾ ਭਾਈ ਗੱਲ ਡਾਲਤੇ ਹੈ ਉਹ ਆਪਣੀ ਸਰਕਾਰ ਚੁਣਤੇ ਹੈ ਆਪ ਉਨਕੇ ਨਾਮ ਤੇ ਬਾਹਰ ਬੈਠ ਕੇ ਪ੍ਰੋਪਾਗੈਂਡਾ ਕਰਤੇ ਹੋ ਆਪਣੀ ਦੁਕਾਨ ਚਲਾਤੇ ਹੋ ਤੁਹਾਨੂੰ ਕਿੰਨੇ ਕਿਹਾ ਵੀ ਅਸੀਂ ਦੁਕਾਨ ਖੋਲੀਏ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਕੋਈ ਮੈਨੂੰ ਦਿਖਾਓ ਵੀ ਡਾਲਰ ਇਕੱਠਾ ਕੀਤਾ ਦਿਖਾਓ ਤਾਂ ਸਹੀ ਬਹੁਤ ਸੇ ਔਰ ਖਾਲਿਸਤਾਨੀ ਮੁਝੇ ਜਾਣਤੇ ਜੋ ਇਹ ਕਹਤੇ ਹੈ ਕਿ ਇਹ ਦੁਕਾਨ ਚਲਾ ਰਹੇ ਉਹਨਾਂ ਨੂੰ ਕਾ ਸਾਹਮਣੇ ਆ ਕੇ ਦੋ ਤੁਹਾਨੂੰ ਟੀਵੀ ਦੇ ਉੱਤੇ ਬੋਲ ਕੇ ਦੱਸਣ ਫਿਰ ਤੁਸੀਂ ਲਗਾ ਦਿੰਦੇ ਹੋ ਨਿਊਜ਼ ਐਨੋਨਿਮਸ ਹੀ ਡਿਡ ਨਾਟ ਵਾਂਟ ਟੂ ਗਿਵ ਹਿਸ ਨੇਮ ਤੁਹਾਡੀ ਤਾਂ ਪੁਲਿਸ ਨਾਂ ਨਹੀਂ ਦੇਣਾ ਚਾਹੁੰਦੀ ਸਰ ਤੁਹਾਡੀ ਤਾਂ ਪੁਲਿਸ ਆਪਣਾ ਨਾਂ ਨਹੀਂ ਅਗਰ ਮੈਂ ਕੋਈ ਫਾਰਮਰ ਖਾਲਿਸਤਾਨੀ ਲੈ ਆਉਂ ਤਾਂ ਆਪ ਆਪਣੀ ਗਲਤੀ ਮੰਨ ਲੈਂਗੇ ਕਿ ਹਾਂ ਆਪਕਾ ਏਜੰਡਾ ਗਲਤ ਹੈ ਜੋ ਇਹ ਉਹ ਬੋਲ ਦੇਗਾ ਜਿਸਨੇ ਭਾਜੀ ਮੂਵਮੈਂਟ ਕੋ ਝੇਲਾ ਹੈ ਹੁਣੇ ਤਾਂ ਤੁਸੀਂ ਉਹਨੂੰ ਫਾਰਮਰ ਕਹਿਤਾ ਫਾਰਮਰ ਦੇ ਨਾਲੇ ਵੀ ਕਾਹੂ ਹੁੰਦਾ ਫਾਰਮਰ ਖਾਲਿਸਤਾਨੀ ਕੀ ਚੀਜ਼ ਹੁੰਦੀ ਹੈ ਮੈਨੂੰ ਦੱਸੋ ਖਾਲਿਸਤਾਨੀ ਤਾਂ ਖਾਲਿਸਤਾਨੀ ਹੁੰਦਾ ਦਿਸ ਮੀਨਸ ਉਹ ਪਹਿਲਾਂ ਵੀ ਵਿਕਿਆ ਸੀ ਹੁਣ ਵੀ ਵਿਕਿਆ ਵਟ ਡੂ ਯੂ ਮੀਨ ਬਾਈ ਫਾਰਮਰ ਖਾਲਿਸਤਾਨੀ ਝੇਲਾ ਹੈ ਜਿਨ੍ਹਾਂ ਨੇ ਕੇਸ ਝੇਲੇ ਆ ਆਪਣੀ ਤਰ੍ਹਾਂ ਜੋ ਭਾਜੀ ਵਟ ਡੂ ਦੇ ਨੋ ਮੀ ਉਹਨਾਂ ਨੂੰ ਕੀ ਬਾਤ ਨਹੀਂ ਕਰ ਰਹਾ ਹਾਂ ਤੇ ਉਹਨਾਂ ਨੂੰ ਪੇਲ ਰਹੇ ਹੋ ਉਹਨਾਂ ਨੂੰ ਕੀ ਪਤਾ ਜੇ ਉਹਨਾਂ ਨੇ ਝੇਲਿਆ ਤਾਂ ਫਿਰ ਹਟ ਕਿਉਂਗੇ ਪਹਿਲਾਂ ਕਿਉਂ ਝੇਲਿਆ ਸੀ ਉਹਨਾਂ ਨੇ ਕੀ ਉਹਨਾਂ ਨੂੰ ਮਿਲਿਆ ਇਹਦਾ ਮਤਲਬ ਕੀ ਡੀਲ ਹੋਈ ਉਹਨਾਂ ਦੀ ਆਪਸ 'ਚ ਸਰਕਾਰ ਨਾਲ ਤੁਹਾਡੀ ਕਿ ਅੱਜ ਉਹ ਸਾਹਮਣੇ ਆ ਕੇ ਬੋਲਣਗੇ ਲੋ ਹਾਂਜੀ ਆਪ ਕੇ ਪੰਜਾਬ ਦੇਖ ਤੋ ਲੋ ਕੈਸਾ ਹੈ ਪੰਜਾਬ ਬਹੁਤ ਬੜੀਆ ਹੈ ਭਾਜੀ ਤਾਂ ਆਪਨੇ ਉਸ ਕੋ ਵਿਦੇਸ਼ੋਂ ਮੈਂ ਬਣਾ ਦਿਆ ਹੈ ਵੈਸਾ ਨਹੀਂ ਹੈ ਪੰਜਾਬ ਤੇ ਮਨੀਪੁਰ ਚ ਕੀ ਚੱਲਦਾ ਪਿਆ ਤੁਸੀਂ 300 ਹੈਲੋ ਮਨੀਪੁਰ ਛੋੜੀ ਆਪ ਜਗਵਿੰਦਰ ਭਾਜੀ ਮਨੀਪੁਰ ਦੇ ਵਿੱਚ 300 ਚਰਚ 300 ਜਿਹੜੇ ਚਰਚ ਹੈ ਅੱਜ ਸਾੜੇ ਹੈ ਨੰਨਸ ਦੇ ਰੇਪ ਹੋ ਰਹੇ ਹੈ ਬੰਗਾ ਰੱਖਾ ਹੈ ਵਾਂਚੀ ਭਾਈ ਤੋਂ ਹੈ ਵਾਂਗੇ ਜੀ ਮਿਨਿਸਟਰ ਦੇਖ ਲੈ ਸੋ ਇਹਦਾ ਮਤਲਬ ਤੁਸੀਂ ਇਹ
ਤੂੰ ਆ ਜਾ ਤੇ ਤੈਨੂੰ ਵੀ ਮਾਰੀਏ ਤੇ ਗੱਲ ਖਤਮ ਕਰੀਏ ਰਾਈਟ ਨਹੀਂ ਮੈਂ ਕਹਿ ਰਹਾ ਹਾਂ ਹਾਂਜੀ ਪਾਕਿਸਤਾਨ ਕੀ ਲੜਾਈ ਲੜਨੀ ਹੈ ਨਾ ਤੋ ਯਹਾਂ ਆਕੇ ਲੜੋ ਅੱਛਾ ਪੰਨੂ ਸਾਹਿਬ ਇੱਕ ਬਾਤ ਬਤਾਈਏ ਜੀ ਜੀ आप एक बात बताइए आपका अच्छा खासा धंधा है अच्छा खासा आप जो है वो अच्छा खासा पैसा इस पूरी मूवमेंट को चलाने के लिए अच्छे खासे बंगलों में रहते होंगे आप ग्रैंडा वैगन में घूमते भी हैं ये बात सही है गलत है बाबा जी मैं जो छोटा हुंदा सी ना BMW ओदो भी सीगी मेरे कोल जदों प्यो दे कोल पैसे होण ते ओदो ये गल्लां दी परवाह नहीं करी दी जदों लोकां कोल सैकल नहीं सी ना हुंदा पंजाब च ओदो साडे कोल BMW सीगी जदों लोकां कोल सैकल ते सुनो लोकां कोल सैकल लैण दे पैसे नहीं हुंदे ना ओदो इटालियन दी ओदो इटली दी गड्डी लैंदी सी मैनूं दसो कि मोदी कित्थे रहिंदा झोंपड़ी च रहिंदा अमेरिका बैठे हो कनाडा चले गए आप ये बताइए आपको कभी इस बात का अफसोस नहीं होता कि जो काम मैं कर रहा हूँ इसका नतीजा कुछ नहीं निकलना है और मैं एक ब्रांडेड टेररिस्ट डिक्लेयर हो चुका हूँ आपको कभी लगता नहीं कि किस फैमिली से थे और क्या काम आप कर रहे हो भाई मैं ना किसी अपनी फैमिली दे नाल मेरा कोई संबंध है ना पहला संबंध सी जेड़े भारतीय हुकूमत थले काम करना चाहते हैं चाहे हुण भी करना चाहन उन्हां दी मर्जी है मेरा मकसद है पंजाब दे सिख कौम दे लई खड़ना एंड आई एम प्राउड ऑफ इट के गुरु साहब ने मैनू इत्थे तक भेजिया मैं पढ़िया मैं वकील बनिया और मैं आवाज़ चकांगा ना मैं गोली तो ना मैं थोड़े मीडिया तो ना मैं मोदी तो ना मैं डोल तो डरांगा जिन्नी देर तक असी रहांगे असी खालिस्तान की जंग जारी रहेगी और असी खालिस्तान लैके रहांगे ये तुसी नोट कर लियो ये गल्लां जिहड़ियां तुहाडियां रह जाणियां चलिए खाब आपका अच्छा है आप ये बताइए मुझे कि जो डिप्लोमेट्स को टारगेट करने की बात आप कनाडा में कर रहे हो उनके खिलाफ क्या एविडेंस है आपके आपके पास ये भी एक एजेंडा है नहीं डिप्लोमेट नु किसी ने नहीं कीता तुसी जगविंदर पाजी पहला पढ़ लो पोस्टर पढ़ लो पोस्टर लगाए पहला पोस्टर पढ़ लो पोस्टर ते की लिखा है ना फिर मैं तुहानू दस सकांगा आप जो टारगेट करने की बात कर रहे हो ना नहीं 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 तुहानू फिर गलत लगी पैमी ओदे ते लिखा किल इंडिया किसी नु नहीं कहा दी डिप्लोमेट नु मारो इंडिया कोई बंदा थोड़ी जेड़ा उन मारना है Kill India का मतलब है we are going to make sure that we dismantle the system that is responsible for the genocide of Sikhs. जेड़ा सिस्टम है भारत का उसनों मार देंगे ये रिप्रेजेंटेटिव है हाँ बिल्कुल लगाए they are representing India. और दो जेंट्स के फोटो कैसे लगा दिया बिल्कुल लगाए because they represent India. These are the terror houses which runs terror from these places over here in consulates. बंदा मार दो आके बाहर तुसी बाहर आके बम ब्लास्ट कर दो एयर इंडिया चला दो तुसी हरदीप निज्जर मार दो ते तुहानू की लगता असीं चूड़ियां पा के बैठ जांगे असीं कोई भी मिशन का बंदा इसनों गल ध्यान नाल इक होर नोट कर लो अगस्त 15 ਨੂੰ ਮੈਂ ਤੁਹਾਨੂੰ ਦੱਸ ਰਿਹਾ देयर इज ए कंपेन कमिंग और ਤੁਹਾਡੇ ਅਸੀਂ ਜਿਹੜੇ ਮਿਸ਼ਨ ਹੈ ਨਾ ਚੱਲਣ ਨਹੀਂ ਦੇਣੇ 15 ਅਗਸਤ ਨੂੰ ਇਟ ਵਿਲ ਬੀ ਬੀਸੀਸ ਇੰਡੀਅਨ ਮਿਸ਼ਨ ਦਾ ਟੈਰਰ ਹਾਊਸਿਸ ਹਰ ਦੇਸ਼ ਦੇ ਵਿੱਚ ਅਸੀਂ ਦਰਵਾਜ਼ਿਆਂ ਤੇ ਤਾਲੇ ਲਾ ਦੇਣੇ ਆ ਝੰਡਾ ਨਹੀਂ ਚੜਨ ਦੇਣਾ ਅਸੀਂ ਇਹ ਦੇਖ ਲਿਓ ਤੁਸੀਂ ਜਿੰਨੀ ਮਰਜ਼ੀ ਸਿਕਿਉਰਿਟੀ ਲੈ ਆਇਓ ਫਿਰ ਤੁਸੀਂ ਆ ਜੇਮਸ ਬੌਂਡ ਨੂੰ ਭੇਜਿਓ ਇੱਥੇ ਨਾਲੇ ਬਾਹਰ ਸਾਡੇ ਕੋਲ ਵੀ ਭਾਈ ਝੰਡੇ ਚੜਾ ਕੇ ਆ ਝੰਡਾ ਸਿਰਫ ਭਾਰਤ 'ਚ ਤੁਹਾਡਾ ਚੜਿਆ ਕਰੇਗਾ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਪੰਜਾਬ ਨਹੀਂ ਆਜ਼ਾਦ ਹੁੰਦਾ ਜਿੱਦਣ ਪੰਜਾਬ ਆਜ਼ਾਦ ਹੋ ਗਿਆ ਰੈੱਡ ਫੋਰਟ ਵੀ ਤੁਸੀਂ ਦੇਖ ਲਿਓ पूरे देश में भी चढ़ेगा पूरी दुनिया में जहां जहां भारतीय दूतावास है वहां भी चढ़ेगा तो फिर वो पुलिस प्रोटेक्शन क्यों मांग दे भाई फिर पुलिस प्रोटेक्शन क्यों मांग दे मान करके क्या अपने आप को महान समझने लगते हो भाई झंडा तुम्हारी कोई भगवत गीता है मेरी गल सुनो भगवत गीता है तुम्हारा झंडा महान नहीं पहला झंडा की है झंडे नहीं देना
ਜਗ੍ਹਾ ਜਗ੍ਹਾ ਦੇ ਉੱਤੇ ਚਾਡਾ ਚਮੜਾ ਫੂਟ ਕੇ ਫੂਕਿਆ ਕਰਨਗੇ ਲੋਕ ਯੂ ਵਿਲ ਸੀ ਦੈਟ ਇਨ ਹਰਕਤੋਂ ਕਾ ਮਿਸਟਰ ਪੰਨੂ ਕੋਈ ਫਾਇਦਾ ਨਹੀਂ ਹੋਣਾ ਆਪ ਆਪਣੇ ਮਨ ਕੋ ਤਸੱਲੀ ਦੇ ਲੀਜੀਏ ਭਾਜੀ ਇਹ ਬਿਜ਼ਨਸ ਥੋੜੀ ਹੈ ਫਾਇਦਾ ਨੁਕਸਾਨ ਭਾਈ ਜੀ ਲੰਡਨ ਵਿੱਚ ਇਸ ਸੰਡੇ ਬਿਜ਼ਨਸ ਵੀ ਕਾਰਵਾਈ ਹੋਈ ਹੈ ਔਰ ਅਗਰ ਆਪ ਅੱਗੇ ਸੇ ਕਰੇਂਗੇ ਤੋ ਆਪਕੇ ਖਿਲਾਫ ਵੀ ਕਾਰਵਾਈ ਹੋਗੀ ਕਿਸੇ ਹਿੰਮਤ ਹੈ ਤਾਂ ਮੈਨੂੰ ਸਮਾਂ ਦੱਸ ਦਿਓ ਭਾਈ ਜੀ ਮੈਨੂੰ ਸਮਾਂ ਦੱਸੋ ਟਾਈਮ ਦੱਸੋ ਜੇਮਸ ਬੰਡ ਦੱਸੋ ਆਪਣੇ ਜਿਹੜੇ ਹਥਿਆਰੇ ਤੁਸੀਂ ਇਕੱਠੇ ਕੀਤੇ ਦੱਸੋ ਪਰ ਪਿੱਠ ਤੇ ਵਾਰ ਨਹੀਂ ਕਰਨਾ ਸਮਾਂ ਦੇ ਦਿਓ ਮੈਨੂੰ 3 ਵਜੇ ਤੈਨੂੰ ਅਸੀਂ ਮਿਲਣ ਆਣਾ ਹੈ ਤੇ ਚਾਹੇ AK-47 ਲੈ ਆਓ ਚਾਹੇ ਨਿਊਕਲੀਅਰ ਲੈ ਆਓ ਦੇਖਾਂਗੇ ਭੱਜਦਾ ਕੌਣ ਹੈ ਆਮਣੇ ਸਾਹਮਣੇ ਆ ਜਾਓ ਕਿਸ ਦਿਨ ਦਿੱਲੀ ਇੰਟਰਨੈਸ਼ਨਲ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਕਿਸ ਦਿਨ ਉਤਰ ਰਿਹਾ ਮੈਂ ਆਪਕੋ ਲੈਣੇ ਆ ਜਾਊਂਗਾ ਭਾਜੀ ਆਪਣੇ ਆਪਣੇ ਦਾ ਦੇਸ਼ ਚ ਕੁੱਤੇ ਵੀ ਸ਼ੇਰ ਹੁੰਦੇ ਆ ਮੈਂ ਤੁਹਾਨੂੰ ਇੰਡੀਪੈਂਡੈਂਟ ਦੇਸ਼ ਚ ਕਹਿ ਰਿਹਾ ਜਿੱਥੇ ਦੂਜੀਆਂ ਸਰਕਾਰਾਂ ਆ ਉਹ ਭਾਜੀ ਮੈਂ ਕਹਿ ਰਿਹਾ ਜਿਹੜੇ ਮਰਜ਼ੀ ਦੇਸ਼ ਚ ਇਰਾਕ ਚ ਆ ਜਾਓ ਤੁਸੀਂ ਕੁਰਦਿਸਤਾਨ ਚ ਆ ਜਾਓ ਤੁਰਕੀ ਚ ਆ ਜਾਓ ਤੁਰਕੀ ਚ ਆ ਜਾਓ ਲੈਟਸ ਗੋ ਟੂ ਤੁਰਕੀ ਇਹ ਆਪੀ ਦਾ ਦੇਸ਼ ਹੈ ਭਾਈ ਮੇਰੇ ਮੈਂ ਪਾਕਿਸਤਾਨ ਨਹੀਂ ਕਹਿ ਰਿਹਾ ਤੁਰਕੀ ਕਹਿ ਰਿਹਾ ਸੈਂਟ ਜੇਮਸ ਬੌਂਡ ਟੂ ਤੁਰਕੀ ਲੈਟਸ ਸੀ ਉਹ 4 ਗਿੱਠ ਦਾ 2 ਗਿੱਠ ਦਾ ਬਣਾ ਦੇਵਾਂਗੇ ਨੋਟ ਕਰ ਲਓ ਮੈਂ ਹੋਏ ਨਹੀਂ ਪਾਪਾ ਐਦਾਂ ਕਰਦੇ ਆ ਲੈਟਸ ਡੂ ਵਨ ਥਿੰਗ Let's do one thing. ये आपका देश है या नहीं? केड़ा? आप यही हुए नहीं पहले ये बताइए मुझे नहीं मैं पंजाब चो हां पंजाब भारत का हिस्सा नहीं है पहले दिन तो नहीं है मैं अमृतसर चो हां गुरुआ की धरती से हां उत्थे दा पानी पीता है ਅਸੀਂ ਭਾਰਤ ਦੇ ਜਿਹੜੇ ਇਕੱਲੇ ਪੰਜਾਬ ਦੇ ਹੁਣ ਟੁਕੜੇ ਨਹੀਂ ਕਰਨੇ ਯੂ ਵਿਲ ਸੀ ਦੈਟ ਉਸੇ ਪੀਰੋ ਫਕੀਰ ਹੋ ਗੁਰੂਆਂ ਦੀ ਧਰਤੀ ਕੇ ਲਈ ਜ਼ਹਿਰ ਉਗਲ ਰਹੇ ਹੋ ਮੈਂ ਪੰਜਾਬ ਵਾਸਤੇ ਬਦਨਾਮੀ ਕਰ ਰਹੇ ਹੋ ਮੈਂ ਪੰਜਾਬ ਵਾਸਤੇ ਤੇ ਨਹੀਂ ਕਰ ਰਿਹਾ ਮੈਂ ਤੇ ਜਿਨ੍ਹਾਂ ਨੇ ਸਿੱਖ ਨਸਲਗੁਸ਼ੀ ਕੀਤੀ ਹੈ ਮੈਨੂੰ ਹਿੰਦੂਆਂ ਨਾਲ ਕੋਈ ਲੈਣਾ ਦੇਣਾ ਨਹੀਂਗਾ ਮੈਨੂੰ ਕਿਸੇ ਵਰਗ ਨਾਲ ਕੋਈ ਲੈਣਾ ਹਰਦੀਪ ਨਿੱਜਰ ਆਪਕੇ ਦੋਸਤ ਤੇ ਬਿਲਕੁਲ ਜੀ ਮੇਰਾ ਭਰਾ ਸੀ ਛੋਟਾ 20 ਸਾਲ ਤੋਂ ਇਕੱਠੇ ਸੀ ਅਸੀਂ ਕੀ ਆਪਕੋ ਖਤਰਾ ਥਾ ਕਿ ਉਨਕੀ ਹੱਤਿਆ ਹੋ ਸਕਤੀ ਹੈ ਅਸੀਂ ਖਤਰਿਆਂ ਤੋਂ ਡਰਦੇ ਹੁੰਦੇ ਤੇ ਭਾਜੀ ਗੱਡੀਆਂ 'ਚ ਨਹੀਂ ਨਾ ਚੱਲਦੇ ਇਦਾਂ ਫਿਰ ਤਾਂ ਅਸੀਂ ਸਿਕਿਉਰਟੀਆਂ ਲੈ ਕੇ ਚੱਲਦੇ ਖਤਰੇ ਖੁਤਰੇ ਨਹੀਂ ਅਸੀਂ ਜਾਣਦੇ ਸਿਕਿਉਰਟੀ ਤਾਂ ਆਪਕੋ ਦੇਤਾ ਨਹੀਂ ਹੋਗਾ ਨਾ ਵਹਾਂ ਪੇ ਕੋਈ ਸਾਨੂੰ ਸਿਕਿਉਰਟੀ ਦੀ ਜ਼ਰੂਰਤ ਨਹੀਂ ਹੈ ਨਾ ਅਸੀਂ ਡਰਪੋਕ ਥੋੜੀ ਹਾਂ ਮੋਦੀ ਵਰਗੇ ਯਾਰ ਕੀ ਗੱਲਾਂ ਕਰਦੇ ਹੋ ਤੁਸੀਂ ਜੇ ਅਸੀਂ ਬਿਲੀਅਨ ਡਾਲਰ ਖਰਚ ਸਕਦੇ ਹਾਂ ਸਾਡੀ ਸਿਕਿਉਰਟੀ ਕਿਉਂ ਨਹੀਂ ਮਿਲਦੀ ਮਿਨਿਸਟਰ ਕੇ ਲਈ ਪ੍ਰੋਟੋਕੋਲ ਹੁੰਦਾ ਹੈ ਤੇ ਜਿਹੜੇ ਬਾਕੀ ਤੁਹਾਡੇ ਉਹ ਜਿਹੜਾ ਸਿੰਟ ਟਰੂਡੋ ਉਹ ਜਿਹੜਾ ਗਿੱਠ ਮੁਠੀਆ ਬਿਨਾਂ ਸਿਕਿਉਰਟੀ ਕੇ ਹੈ ਬਾਬਾ ਜੀ ਉਹ ਜਿਹੜਾ ਤੁਹਾਡਾ ਗਿੱਠ ਮੁਠੀਆ ਜੇਮਸ ਬੌਂਡ ਅਰੁਣ ਡੋਵਲ ਤੇ ਆ ਜਿਹੜਾ ਐਮਈਏ ਦਾ ਜੈਸ਼ੰਕਰ ਘੁੰਮਦਾ ਹੈ ਐਨਕਾਂ ਦੀਆਂ ਲਾ ਕੇ ਫਿਰ ਟਾਈਆਂ ਲਾ ਲੈਂਦੇ ਵੱਡੀ ਵੱਡੀ ਗੱਲਾਂ ਕਰਦੇ ਆ ਉਹ ਸਿਕਿਉਰਟੀ ਕਿਉਂ ਲੈ ਕੇ ਘੁੰਮਦੇ ਆ ਸਾਨੂੰ ਕਿਸੇ ਦਾ ਕੋਈ ਡਰ ਨਹੀਂਗਾ ਅਸੀਂ ਖੁੱਲੇ ਆਮ ਘੁੰਮਦੇ ਆ ਤੁਸੀਂ ਜਗ੍ਹਾ ਦੱਸੋ ਕਿੱਥੇ ਆਉਣਾ ਪ੍ਰੋਟੋਕੋਲ ਹੁੰਦਾ ਹੈ ਆ ਪ੍ਰੋਟੋਕੋਲ ਬੁੱਕ ਪੜ ਲੈਂਗੇ ਆ ਬਾਬਾ ਵੀ ਹੈ ਔਰ ਪੜੇ ਲਿਖੇ ਵੀ ਹੈ ਉਹ ਯਾਰ ਤੁਸੀਂ ਆ ਤੁਸੀਂ ਇਹ ਆ ਤੁਸੀਂ ਲਫ਼ਜ਼ਾਂ ਆ ਤੁਸੀਂ ਲਫ਼ਜ਼ਾਂ ਦੇ ਮੇਰੀ ਗੱਲ ਸੁਣੋ ਨਹੀਂ ਹੈ ਕਿ ਆਪਸੇ ਡਰ ਕੇ ਮੇਰੀ ਗੱਲ ਸੁਣੋ ਤੇ ਪੰਨੂ ਤੁਸੀਂ ਲਫ਼ਜ਼ਾਂ ਦੇ ਹੇਰ ਫੇਰ ਲਾ ਕੇ ਸਿਕਿਉਰਿਟੀ ਨਹੀਂ ਰੱਖਦੇ ਹੈ ਫਿਰ ਕਿਹਦੇ ਤੋਂ ਡਰਦੇ ਗੱਲ ਨਹੀਂ ਹੈ ਕਿਸੇ ਕੋ ਭਾਈ ਉਹ ਤਾਂ ਇੰਡੀਅਨਸ ਤੋਂ ਡਰਦੇ ਮੈਂ ਤਾਂ ਇਹ ਕਹਿ ਰਿਹਾ ਸਾਡੇ ਤੋਂ ਥੋੜੀ ਡਰਦੇ ਆ ਅਸੀਂ ਕੋਈ ਅੱਤਵਾਦੀ ਥੋੜੀ ਆ ਸਾਡੇ ਤੋਂ ਡਰੇਗਾ ਕੋਈ ਆਪਣੇ ਸਾਰੇ ਜੋ ਹੈ ਨਾ ਜੋ ਥੂਕ ਮੇ ਆਪ ਜੋ ਥੂਕ ਮੇ ਪਕੌੜੇ ਤਲਤੇ ਹੈ ਨਾ ਇਹ ਸਭ ਉਹ ਚੱਲ ਰਹਾ ਹੈ ਇਸ ਤਰ੍ਹਾਂ ਸੇ ਨਹੀਂ ਹੋਤਾ ਹੈ ਕੋਈ ਨਹੀਂ ਡਰਤਾ ਪ੍ਰੋਟੋਕੋਲ ਫਾਲੋ ਕਰਨਾ ਪੜਤਾ ਹੈ ਤੇ ਫਿਰ ਤੁਸੀਂ ਇਦਾਂ ਕਰੋ ਤੁਸੀਂ ਦੱਸੋ ਪ੍ਰੈਜ਼ੀਡੈਂਟ ਕੇ ਬਿਨਾਂ ਸਿਕਿਉਰਿਟੀ ਕੇ ਰਹਤਾ ਹੈ ਤੇ ਫਿਰ ਤੁਸੀਂ ਸਾਨੂੰ ਕਿਉਂ ਕਹਿ ਰਹੇ ਵੀ ਤੁਸੀਂ ਡਰਦੇ ਹੋ ਤੇ ਹਾਈਡਿੰਗ 'ਚ ਹੋ ਗਏ ਹੋ ਜੇ ਪ੍ਰੋਟੋਕੋਲ ਉਹਨਾਂ ਦਾ ਤੇ ਅਸੀਂ ਵੀ ਤੇ ਰਨ ਕਰਦੇ ਹਾਂ ਲੜਾਈ ਸਾਨੂੰ ਤੁਸੀਂ ਕਹਿੰਦੇ ਹੋ ਹਾਈਡਿੰਗ 'ਚ ਹੋ ਗਏ ਆ ਤੁਸੀਂ ਆਪ ਤੋਂ ਇਲੈਕਸ਼ਨ ਲੜੋ ਨਾ ਆ ਕੇ ਕਿੱਥੇ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ ਭਾਜੀ ਫਿਰ ਤੁਸੀਂ ਵਾਪਸ ਘੁੰਮ ਫਿਰ ਕੇ ਉੱਥੇ ਆ ਜਾਂਦੇ ਹੋ ਜ਼ੀਰੋ ਤੇ ਲੈਟਸ ਮੂਵ ਫਾਰਵਰਡ ਜਦੋਂ ਇੱਕ ਵਾਰੀ ਤੁਹਾਨੂੰ ਦੱਸਤਾ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ ਉਸ ਸੰਵਿਧਾਨ ਨੂੰ ਅਸੀਂ ਤੋੜਨਾ ਅਸੀਂ ਭਾਰਤ ਦੇ ਟੁਕੜੇ ਕਰਨੇ ਆ ਫਿਰ ਤੁਸੀਂ ਮੈਨੂੰ ਵਾਪਸ ਕਿਉਂ ਲੈ ਕੇ ਆਉਂਦੇ ਉੱਥੇ ਗੱਲ ਨੂੰ ਅੱਗੇ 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 ਪੁੱਛੋ ਦਿਲ ਬਹਿਲਾਨੇ ਕੇ ਲਈ ਖਵਾਬ ਅੱਛਾ ਹੈ ਤੇ ਫਿਰ ਤੁਹਾਡੀਆਂ ਫਿਰ ਜਿਹੜੀਆਂ ਐਮਆਈਏ ਹੈ ਤੇ ਰੋਜ਼ ਉਹਨਾਂ ਦੀਆਂ ਚੀਕਾਂ ਕਿਉਂ ਨਿਕਲ ਰਹੀਆਂ ਦੁਨੀਆ ਦੇ ਦੇਸ਼ਾਂ ਨੂੰ ਉਹ ਕਿਉਂ ਤਲਬ ਕਰਦੇ ਪਏ ਹੈ ਕੈਨੇਡਾ ਦੇ ਹਾਈ ਕਮਿਸ਼ਨਰ ਨੂੰ ਕਿਉਂ ਬੁਲਾਇਆ ਜੇ ਤੁਹਾਨੂੰ ਲੱਗਦਾ ਵੀ ਇਹ ਖਾਬ ਹੈ ਸਾਰੇ ਫਿਰ ਤੁਸੀਂ ਘਰੇ ਸੌਂ ਜਾਓ ਚਾਦਰਾਂ ਲੈ ਕੇ ਇਹ ਕਹਿਣੇ ਕੇ ਲਈ ਇਹ ਕਹਿਣੇ ਕੇ ਲਈ ਬੁਲਾਇਆ ਥਾ ਕਿ ਜਾਂ ਤੋ ਇਨ ਲੋਗੋ ਕੇ ਖਿਲਾਫ ਜੋ ਆਪ ਜੈਸੇ ਲੋਗ ਹੈ ਉਨਕੇ ਖਿਲਾਫ ਕਾਰਵਾਈ ਕਰੋ ਨਹੀਂ ਤੋ ਇਨਕੋ ਭਾਰਤ ਭੇਜੋ ਫਿਰ ਇਨਕੋ ਬਤਾਤੇ ਹੈ ਕਾਇਦਾ ਕਾਨੂੰਨ ਕੀ ਹੋਤਾ ਹੈ ਭਾਜੀ ਤੁਸੀਂ ਲੈ ਜਾਓ ਆ ਕੇ ਇਸ ਤਰ੍ਹਾਂ ਸੇ ਅਮਲ ਮੇ ਲਾਣਾ ਹੈ ਇਹ ਯਹਾਂ ਕੀ ਏਜੰਸੀਆਂ ਜਾਣਦੀ ਭਾਈ ਜੀ ਜੇ ਤੁਸੀਂ ਇੰਨੇ ਸ਼ੇਰ ਹੋ ਤੁਸੀਂ ਲੈ ਜਾਓ ਆ ਕੇ ਯਾਰ ਸਾਨੂੰ ਇਥੋਂ ਦੀ ਪਲੀਜ਼ ਮੈਂ ਤਾਂ ਕਹਿ ਤਿਆਰ ਹਾਂ ਆਉਣ ਨੂੰ ਤੁਸੀਂ ਲੈ ਜਾਓ ਆ ਕੇ ਜੇ ਇੰਨੇ ਵੱਡੇ ਸ਼ੇਰ ਹੋ ਤੁਸੀਂ ਐਡਾ ਵੱਡਾ ਦੇਸ਼ ਹੈ ਤਾਂ ਆਪ ਵੀ ਆਈ ਜਾਓ ਉਹ ਵੀ ਉਹ ਕਾਨੂੰਨ ਦੇ ਤਹਿਤ ਲਾਤੇ ਹੈ ਉਹ ਫਿਰ ਉਹ ਤੁਹਾਡੀ ਗੱਲ ਦੇ ਤਹਿਤ ਲਾਤੇ ਹੈ ਉਹ ਤੁਹਾਡੀ ਜਾ ਕੇ ਹੁਣੇ ਨੈਟ ਕਰਕੇ ਥੋੜਾ ਲੈ ਆਏਗੇ ਭਾਈ ਹੁਣੇ ਤੁਸੀਂ ਕਿਹਾ ਨਾ ਉਹ ਥੁੱਕ ਚ ਪਕੌੜੇ ਹੁਣ ਤੁਸੀਂ ਤਾਂ ਉਸ ਤੋਂ ਵੀ ਥੱਲੇ ਵਾਲੀ ਗੱਲ ਕਰਤੀ ਥੁੱਕ ਤੋਂ ਪਕੌੜਿਆਂ ਦੀ ਪੱਲੇ ਤੁਹਾਡੇ ਕੱਖ ਹੈ ਨਹੀਂਗਾ ਗੱਲਾਂ ਕਰਦੇ ਹੋ ਤੁਸੀਂ ਸ਼ੇਰ ਬਣਨ ਦੀਆਂ ਗੱਲਾਂ ਕਰਦੇ ਹੋ ਡੈਮੋਕ੍ਰੇਸੀ ਦੀਆਂ ਜੇ ਤੁਸੀਂ ਇੱਕ ਬੰਦੇ ਨੂੰ ਨਹੀਂ ਗੱਲ ਸੁਣੋ ਤਾਂ ਕਿਸਕੇ ਹੈ ਕਿਸਕੇ ਨਹੀਂ ਹੈ ਇਹ ਪਤਾ ਨਹੀਂ ਦੱਸੋ ਫਿਰ ਪੰਨੂ ਇਹ ਇਤਨਾ بڑا ਮੁਲਕ ਹੈ ਨਾ ਇਹ ਆਪ ਜੈਸੇ ਚਾਰ ਲੋਗੋ ਕੇ ਬੋਲਨੇ ਤੇ ਨਾ ਟੁੱਟਦਾ ਹੈ ਨਾ ਬਿਕਰਦਾ ਹੈ ਨਾ ਇਸ ਕੋ ਕੋਈ ਫਰਕ ਪੜਤਾ ਹੈ ਤੇ ਫਿਰ ਤੁਸੀਂ ਇਤਨਾ ਜ਼ਰੂਰ ਹੈ ਤੇ ਫਿਰ ਤੁਸੀਂ ਚੀਕਾਂ ਕਿਉਂ ਮਾਰ ਰਹੇ ਹੋ ਯਾਰ ਇਹ
क्या आईएसआई रन करती है आपको, पाकिस्तानी खुफिया एजेंसी है, नाम तो आपको पता ही होगा। ਹੁਣੇ ਤਾਂ ਤੁਸੀਂ ਰਿਪੋਰਟ ਕੱਢੀ ਹੈ ਮੈਨੂੰ ਸੀਆਈਏ ਰਨ ਕਰਦੀ ਹੈ, ਕੁਐਸਚਨ ਨੂੰ ਤੁਸੀਂ ਆਈਐਸਆਈ ਦਾ ਪੁੱਛਦੇ ਪਿਓ। ਬੈਠਾ ਮੈਂ ਅਮਰੀਕਾ ਚ ਹਾਂ, ਸੀਆਈਏ ਨਹੀਂ, ਮੈਨੇ ਕਹਾ ਸੀਆਈਏ ਜੈਸੀ ਏਜੰਸੀਆਂ ਹੈ, ਮੈਂ ਆਪਕੋ ਪਾਕਿਸਤਾਨੀ ਏਜੰਸੀ ਰਨ ਕਰਤੀ ਹੈ, ਆਈਐਸਆਈ ਰਨ ਕਰਤਾ ਆਪਕੋ। ਅਸੀਂ ਅਮਰੀਕਾ, ਕੈਨੇਡਾ, ਯੂਕੇ, ਆਸਟ੍ਰੇਲੀਆ ਤੇ ਬਾਕੀ ਮੁਲਕਾਂ ਚ ਬੈਠੇ ਹਾਂ, ਸਾਨੂੰ ਉਹ ਏਜੰਸੀਆਂ ਰਨ ਕਰਦੀਆਂ। ਪਾਕਿਸਤਾਨ ਚ ਨਹੀਂ ਅਸੀਂ ਬੈਠੇ, ਅਸੀਂ ਇੱਥੇ ਬੈਠੇ ਹਾਂ ਨਿਊਯਾਰਕ ਦੇ ਵਿੱਚ, ਅਸੀਂ ਟੋਰਾਂਟੋ ਦੇ ਵਿੱਚ, ਅਸੀਂ ਲੰਡਨ ਚ, ਅਸੀਂ ਜਨੀਵਾ ਚ। ਏਜੰਸੀ ਤੋਂ ਹਰ ਜਗ੍ਹਾ, ਪਾਕਿਸਤਾਨ ਕੀ ਏਜੰਸੀ ਕੇ ਆਦਮੀ ਤੋਂ ਹਰ ਜਗ੍ਹਾ ਹੋਤੇ ਹੈ। ਤੇ ਫਿਰ ਤੁਸੀਂ ਹਮਲਾ ਕਰ ਦਿਓ ਪਾਕਿਸਤਾਨ ਤੇ, ਬੰਦ ਹੋ ਜਾਊਗਾ ਕੰਮ ਸਾਰਾ, ਠੋਕ ਦਿਓ ਪਾਕਿਸਤਾਨ ਸਾਰਾ, ਸਵੇਰੇ ਜਾੜ ਦਿਓ, ਚੜ੍ਹਾਈ ਕਰ ਦਿਓ। ਤੁਹਾਡਾ ਮੋਦੀ ਕਹਿੰਦਾ ਸੀਗਾ ਵਿਚਾਰੇ ਭਾਈ, ਤੁਹਾਡਾ ਮੋਦੀ ਕਹਿੰਦਾ ਸੀਗਾ ਖਰਾਬ ਹੈ, ਉਸਕੋ ਹਮਲਾ ਕਰਕੇ ਟਾਈਮ ਖਰਾਬ ਕਰਨੇ ਕੀ ਜ਼ਰੂਰਤ ਨਹੀਂ ਹੈ। ਉਹ ਨਹੀਂ ਬਾਜੀ, ਉਹ ਤੁਹਾਡੇ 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 ਸਰਕਾਰ ਦੇ, ਪਤਾ ਕੀ ਆ, ਯੂ ਨੋ ਤੁਹਾਡੇ ਇੰਡੀਆ ਦੇ ਨਾ, ਉਹ ਹੁੰਦਾ ਇੱਕ ਲਿਫਾਫਾ ਹੁੰਦਾ ਨਾ, ਉਹਦੇ 'ਚ ਫੂਕ ਮਾਰੋ ਫਿਰ ਰੋਜ਼ ਐਦਾ ਪਟਾਕਾ ਮਾਰੋ, ਦੈਟਸ ਵਾਟ ਇੰਡੀਆ ਇਜ਼ ਬੇਸਿਕਲੀ। ਜੇ ਤੁਹਾਡੇ ਪੱਲੇ ਕੁਛ ਹੁੰਦਾ, ਤੁਹਾਡਾ ਮੋਦੀ ਕਹਿੰਦਾ ਸੀ ਵੀ ਮੈਂ ਸਿਆੜੀ ਟੈਰਰ ਫੈਕਟਰੀ ਬੰਦ ਕਰ ਦੂੰਗਾ, ਪਾਕਿਸਤਾਨ 'ਤੇ ਚੜ੍ਹਾਈ ਕਰ ਦੂੰਗਾ। ਜੇ ਤੁਹਾਨੂੰ ਲੱਗਦਾ ਵੀ ISI ਸਾਨੂੰ ਕਰਦੀ ਹੈ ਅਤੇ 14 ਕਿਲੋਮੀਟਰ ਦੂਰ ਹੈਗਾ ਉਹਨਾਂ ਦਾ ਆਫਿਸ ਲਾਹੌਰ ਤੋਂ, ਕਰ ਦਿਓ ਚੜ੍ਹਾਈ ਤੁਸੀਂ, ਫਿਰ ਦੇਖ ਲੂਗਾ ਕੀ ਬਣਦਾ ਤੁਹਾਡਾ, ਕਿਉਂਕਿ ਤੁਹਾਡੇ ਪੱਲੇ ਦਾ ਖਰੀਗਾ ਬਾਜੀ। ਯੂ ਡੋਂਟ ਹੈਵ ਗਟਸ ਐਂਡ ਕਰੇਜ ਆਫ ਦਾ ਇੰਡੀਅਨ ਗਵਰਨਮੈਂਟ। ਓਨਲੀ ਥਿੰਗ ਦੇ ਕੈਨ ਡੂ ਇਜ਼ ਕਿ ਉਹ 1 ਬਿਲੀਅਨ ਬੰਦੇ ਨੂੰ ਬੇਵਕੂਫ ਬਣਾਉਂਦੇ ਆ ਮੀਡੀਆ ਦੇ ਰਾਹੀਂ ਤੇ ਆਪਣੀ ਗੱਲਾਂ ਰਾਹੀਂ। ਉਹ ਆਪ ਘਰਾਂ ਦੇ ਵਿੱਚ ਸਿਕਿਉਰਿਟੀ ਲੈ ਕੇ ਬੈਠਦੇ ਆ, ਲੋਕਾਂ ਨੂੰ ਕਹਿੰਦੇ ਤੁਸੀਂ ਬਾਰਡਰ ਤੇ ਜਾ ਕੇ ਮਰੋ, ਪਿੱਛੇ ਬੈਠ ਕੇ ਉਹਨਾਂ ਦੇ ਨਾਲ। ਪਾਕਿਸਤਾਨ ਗਏ? ਨਹੀਂ, ਮੈਂ ਨਹੀਂ ਗਿਆ। ਕਦੇ ਵੀ ਪਾਕਿਸਤਾਨ ਗਏ? ਨੋ ਜੀ, ਨੈਵਰ ਨੈਵਰ। ਵਹਾਂ ਬਾਤਚੀਤ ਹੋਤੀ ਹੋਗੀ ਕਿਸੀ ਸੇ? ਕਿਸੇ ਨਾਲ ਨਹੀਂ ਗਈ, ਜ਼ੀਰੋ। आप कभी ISI के टच में नहीं रहे, जनरल टॉक कर रहे? बिल्कुल नहीं, किसी के टच च नहीं हूं मैं, किसी सरकार के भी टच च नहीं, ना इतों की, ना ISI की, ना कनेडा की, मैं किसी के टच च नहीं हूं। ये पंजाब को बदनाम करने की सारी खुराफात आपकी अपने दिमाग की देन है? नहीं, जिहड़ी तुसी नसलकुशी कीती है, जिहड़ा तुसी अटैक कीता है, जिहड़े तुसी साडे मुंडे मारे है, यह खून बोलता उन्हां दा, 100,000 बंदा तुसी मारिया। This is the blood that is boiling, jehda ke tusi mariya Indian sarkar ne, that's what it is, that is the force behind, and that's what we're going to do. Mr. Pannu, sikhon ki itni successful stories hain, videshon mein hum jate hain, sikhon ne itna bada naam kamaya, itne bade bade business kiye ji, aap un logon ki successful stories ko aap propaganda karne ki bajaye Bharat ke khilaf, Punjab ke khilaf propaganda karte hain, mujhe lagta hai ki Punjabi hone ke nate mujhe शर्म भी आती है कि आप ऐसा क्यों कर रहे हैं। सक्सेसफुल स्टोरीज में इस तरह का जहर बोलने के लिए आपको कभी ये नहीं लगता कि यार मेरी गैरत ये क्या करवा रही है मेरे से? ਤੇ ਤੁਸੀਂ ਫਿਰ ਭਾਰਤ ਪੰਜਾਬ ਨੂੰ ਹਿੱਸਾ ਦੇ ਦਿਓ, ਉਹਨਾਂ ਨੂੰ ਦੱਸ ਦਿਓ ਵੀ ਇਹ ਜਿਹੜੇ ਆਜ਼ਾਦ ਹੈ ਅਤੇ ਅਸੀਂ ਉਹਨਾਂ ਦੀ ਸਕਸੈਸ ਸਟੋਰੀਆਂ ਬਣਾਉਣ ਲੱਗ ਜਾਂਗੇ। ਫਿਰ ਜਿੰਨੀ ਦੇਰ ਤੱਕ ਆਜ਼ਾਦੀ ਨਹੀਂ ਲੈਂਦੇ ਅਸੀਂ, ਉਨੀ ਦੇਰ ਤੱਕ ਕੋਈ ਸਕਸੈਸ ਨਹੀਂ ਹੈਗੀ, ਕੋਈ ਸਕਸੈਸ ਸਟੋਰੀ ਨਹੀਂ ਹੈ। ਜੇ ਕੋਈ ਸਕਸੈਸ ਹੈਗਾ ਉਹ ਆਪਣੇ ਆਪ ਨੂੰ ਇੰਡੀਅਨ ਕਹਿਣਾ ਚਾਹੁੰਦਾ, ਮੋਸਟ ਵੈਲਕਮ, ਕੋਈ ਸਾਨੂੰ ਪ੍ਰੋਬਲਮ ਨਹੀਂ ਗੀ। ਪਰ ਸਾਡਾ ਮਕਸਦ ਜਿਹੜਾ ਉਹ ਖੁਸ਼ ਕਰਨਾ ਨਹੀਂ ਹੈ ਕਮਿਊਨਿਟੀ ਨੂੰ ਜਾਂ ਤੁਹਾਨੂੰ ਖੁਸ਼ ਕਰਨਾ ਨਹੀਂ ਹੈ, ਸਾਡਾ ਮਕਸਦ ਹੈ ਆਜ਼ਾਦੀ ਪੰਜਾਬ। ਆਪਕੇ ਦਿਮਾਗ ਮੈਂ ਅੱਛਾ ਭਲਾ ਪਹਿਲੇ ਆਪ कभी सोनिया गांधी को नोटिस भेज दिया, कभी अमरिंदर सिंह को नोटिस भेज दिया, कभी किसी और लीडर को नोटिस भेज दिया, वो करते करते ये आप इतने एग्रेसिव और इतने उपद्रवी कैसे हो गए? क्या ये एजेंडा आपको सूट करता था इसलिए? नहीं भाजी, तुसी मैनू ये दसो, तुसी मैनू भेजते थे, भेजते रहते। मैं तो लगातार इसे विषय पे काम करता फ्रॉम 2004, तुसी नोट नहीं किया शायद। You didn't take a notice. नोट कर रहा हूं आपको। ते साड़ा अजेंडा पहले दिन तो ही है, right to self-determination. We follow the laws of UN and we wanted to make sure every human rights violator, we hold them accountable, which will. आप तो खुद violation करते हैं कायदे कानून की। ते गांधी की सीगा, गांधी की सीगा, नेहरू की सीगा। मैं इसको justify किया जा सकता। नेहरू ते गांधी की सीगे, वो क्यों फिर जाके उथे केस लड़ाया करदे सी थोड़े? बात करें उनको छोड़िए आप। क्यों जदों तुहाडी भाई, जदों तुहाडी आजादी, जदों तुहाडी आजादी दी कोई गल करे उस गल नूं छड्डो। 50 साल 100 साल पीछे क्यों चले जाते हैं? क्यों चल जाइए जो मारे बंदे तुसी क्यों दोबारा आजादी लै रहे थे आजादी पीछे चले जाने लगता भी तुसी सानू मार दो ते असी चुप करके घर चल जाइए? दिस व्हाट यू वांट? मुझे ये लगता है कि खालिस्तान के नाम पे आप टाइम पास कर रहे हैं, टाइम निकाल रहे हैं। ते भाजी फिर तुसी सोचो सारे इंडिया जाके, व्हाई आर यू ऑल द गवर्नमेंट्स आर फोर्सिंग। और जब जागना होता है जागते भी हैं। मैं तो सिर्फ आपके एजेंडा और आपके प्रोपेगेंडा पे एतराज है मुझे। ਭਾਈ ਇਹ ਤਾਂ ਚੱਲੇਗਾ ਜਿੰਨੀ ਦੇਰ ਤੱਕ ਪੰਜਾਬ ਆਜ਼ਾਦ ਨਹੀਂ ਹੁੰਦਾ। ਵੋਟਾਂ 16 ਜੁਲਾਈ ਨੂੰ ਪੈ ਰਹੀਆਂ ਟੋਰਾਂਟੋ, ਤੁਸੀਂ ਆਪਣਾ ਕਰੂ ਭੇਜ ਦੇਣਾ। ਵੋਟਾਂ 10 ਸਤੰਬਰ ਨੂੰ ਪੈਣਗੀਆਂ ਸਰੀ ਦੇ ਵਿੱਚ, ਤੁਸੀਂ ਆਪਣਾ ਕਰੂ ਭੇਜ ਦੇਣਾ। ਉਸ ਤੋਂ ਬਾਅਦ ਵਾਪਸ ਆਸਟ੍ਰੇਲੀਆ ਜਾ ਰਹੇ ਹਾਂ। ਪੰਜਾਬ ਦਾ ਚੀਫ ਮਿਨਿਸਟਰ ਡਿਸਾਈਡ ਹੋ ਜਾਏਗਾ ਤੇ ਪੰਜਾਬ ਦੇ ਚੀਫ, ਤੁਹਾਨੂੰ ਲੱਗਦਾ ਵੀ ਅਸੀਂ ਪੰਜਾਬ ਦੀ ਚੀਫ ਮਿਨਿਸਟਰ, ਨਾ ਤੁਹਾਨੂੰ ਲੱਗਦਾ ਵੀ ਅਸੀਂ ਪੰਜਾਬ ਦੀ ਚੀਫ ਮਿਨਿਸਟਰੀ ਵਾਸਤੇ ਲੜਾਈ ਲੜਦੇ ਪਏ ਹਾਂ? ਇਹ ਡੂ ਯੂ ਥਿੰਕ ਸੋ? ਦਿਸ ਇਜ਼ ਨਾਟ ਦਾ ਕੁਐਸਚਨ। ਫਿਰ ਵਾਪਸ ਆਪਾਂ ਘੁੰਮ ਕੇ ਜ਼ੀਰੋ ਤੇ ਆ ਜਾਂਦੇ ਹਾਂ।
दिस इज अबाउट इंडिपेंडेंस, दिस इज ए पीपल्स रेवोल्यूशन भाजी, समझने की कोशिश करो। ये सिखा की होंद ते आजादी की लड़ाई है, चीफ मिनिस्टरशिप की लड़ाई नहीं गी, पैसे की लड़ाई नहीं गी। दिस इज अबाउट द फंडामेंटल राइट के साडा हक है पंजाब दे उत्ते, तुसी कब्जा किया होया है, एंड यू हैव कमिटेड द जेनोसाइड ऑफ सिक्स, एंड इकोनॉमिकली यू आर क्रिएटिंग इट राइट नाउ। फार्मर्स सुसाइड जड़ी है वो हर महीने 90 आप यूएन में चले क्यों नहीं जाते? आप कल परसों मैं देख रहा था आपका वीडियो, आप यूएन हेडक्वार्टर के बाहर खड़े होके बोल रहे थे, आप चले जाइए वहाँ पे, जो सबसे बड़ी अदालत लगती है, आप आइए सुप्रीम कोर्ट में अपना अधिकार मांगिए। केड़ा सुप्रीम कोर्ट भाजी, केड़ा विच सुप्रीम कोर्ट? फिर वही घूम गया वापस। आप टोरंटो वाले में मांग लीजिए, ऐसा नहीं होता होगा। यूएन के मिलेंगे आप 2025 च, लेट्स फिगर इट आउट, बिल्कुल मिलेंगे। तो आपने 3 साल और जो है वो आपने टाइम पास कर दिया इस पे, मुद्दे पे। कि थानू की लगता की है कल बन जाएगा घर जेड़ा तुसी लेंदे हो, किन्ने किन्ने साल बाद लगते घर बनाउन च, मैनू दसो थोड़ा जा। जे अपना पर्सनल घर तुसी बना रहे हो किन्ने पैसे लगते है? ये तो कोम्बी घर बनता पाया, तो 1 साल में भी बन जाता है भाजी, ये देश बनता पाया है भाई, मेरे घर नहीं बनता पाया ना, ये मैं तुम दसन की कोशिश कर रहा। This is we are trying to liberate. देश बना रहे हैं। We are trying to get rid of India. We are trying to get rid of India, which is going to take time. India में हुई नहीं। भाई India में नहीं। India की कह रहे थे? या तो आप India में हो तब तो बात करो। भाई ऐदा नहीं हुंदा ना, जेड़े बंदा जेड़ा रेवोल्यूशन हैगा वो इस वक्त बाहरों चलता पे है। There was a phase that people in Punjab revolted. उन्होंने आम स्ट्रगल की, 1 लाख बंदा शहीद होया, उस तो बाद नवा जड़ा फेज है वो हुन बाहर दा है, असी बाहरों बैठ के आजाद करांगे। आपने आपने ये बताइए 2004 के बाद आपने क्या हासिल कर लिया? ये तुसी अपनी भारत सरकार नु पुछो, मैनू क्यों पुछते हो? जिहड़े बंदे तुहाडा मोदी जड़ा वो अज तक खुलेआम नहीं आ सकता, उन्हें जहाज रोक लिया सी अपना बेलजियम दे विच। Why do they go and tell के साढ़े उल्ट केस ना चलाओ तुसी? पन्नू के लिए कोई प्राइम मिनिस्टर जो है ना, तो वो जवाब देने के लिए वादे है, और ना ही मिस्टर पन्नू के लिए कोई आदमी अपना रास्ता बदलने के लिए बातें है। ते फिर हो, मैं तो कह रहा भी बिल्कुल तुहाडी गल्लां सच्चियां हैगियां, ते फिर रेफरेंडम क्यों नहीं करवाउंदे हो पंजाब दे विच? What are they afraid of? What are they afraid of? रेफरेंडम क्या होता है ये? 2022 में क्या हुआ था जो वोट डलते हैं हर 5 साल बाद? रेफरेंडम भी तो और क्या, वो तो गुलाम रखने वास्ते होया सी। नो वो तो गुलाम रखने वास्ते होया सी, हुन कौन गुलाम रखेगा? पहला आम आदमी पार्टी है, फिर कांग्रेस रखेगी गुलाम, फिर ये हुन नवा एक शोशा आ गया बीजेपी रखेगी। संविधान की, लोकतंत्र की, वोटिंग की, चुनाव की परिभाषा ही नहीं पता भाजी, तुहानू पता ही नहीं सवाल की है, फिर हुन मैं की कर सकदा? तुसी जदों इंडिया दी बोली बोली जानी है, सवाल तुसी रखो, असी आ जांगे। सवाल रखो तुसी, The question is, should Indian go and Punjab be an independent country, Khalistan or not? जे इस दे उते तुझे वोटां करवानी है, फिर दसो, why are you? आपने की है, आप अगर 5-7 हैं, आप आइए यहाँ पे चुनाव लड़िए। केड़े जमाना? कोई अरेस्ट भी करता है, तो आप जेल जाइए, आप जेल से चुनाव जीत जाएंगे। तुझे सीधे, पाजी में सीधे तरीके ना, तुझे कहो ना भी तेरे तो खतरा है, ते बाहर साढ़े असी तेरा कुछ कर नहीं सकते पे, असी सारा कुछ करके देख लिया, तू साढ़े को ला, असी तेनू बंद कर दिए। गलतफहमी है आपकी, इतने बड़े मुल्क को कोई खतरा नहीं है आपसे। फिर उन्होंने को लोग आए बाहर से चले गए, फिर वो टेररिस्ट क्यों डिक्लेयर करते हैं भाई? टेररिस्ट क्यों डिक्लेयर करते हैं भाई? अभी तो भाई आप अभी तो कह रहे थे अगर कोई देश के खिलाफ जहर उगलेगा तो क्या बोलेंगे उसे? तो आपे कह रहे भी थोड़े तो डर नहींगा किसी नु? सर तुसी हुने ते कह रहे भी डर नहींगा किसी नु, हुन तुसी कह रहे हो जहर उगलूगा, एदा मतलब कोई फर्क पैंदा ना? जहर उगलना और डर अलग बात होती है, जहर उगलना और डर अलग बात होती है, डरता डरता कोई नहीं आपसे। रियली जित गया वो ठीक है, दूजा पद डरन वाली गल ही नहीं, कोई बंदा थोड़ी मारना। वी आर टॉकिंग अबाउट डिबेट, डिबेट करने के लिए आपको पहले ना डिबेट करने वाले के बराबर बनना पड़ेगा। अभी एक आपके एक्सीडेंट की खबर बहुत जबरदस्त मीडिया में वायरल हुई, वो क्या हुआ था सर? केड़े मीडिया चे जेड़ा पैसे लेके बिकदा ओदे ते मैं तो तुहाडे सामने बैठा होया, हुन मीडिया दा मैं कंट्रोल करदा नहीं हुई थी।
वाले ने भेजी थी, जो आपका बड़ा वहाँ का ईमानदार मीडिया है उसी ने भेजी केड़ा? थी सोशल मीडिया पे आपके एक्सीडेंट की, वो सिर्फ हमदर्दी के लिए थी या वाकई कोई वैसा हुआ था? ਭਾਜੀ ਆਪਣੇ ਆਪਣੇ ਚੈਨਲਾਂ ਨੂੰ ਪੁੱਛੋ ਜਿਨ੍ਹਾਂ ਨੇ ਇਹ ਖਬਰ ਲਾਈ ਹੈ। ਮੈਂ ਤਾਂ ਲਾਈ ਨਹੀਂ ਖਬਰ, ਮੈਂ ਤਾਂ ਉਦੋਂ ਤਾਂ ਬੋਲਦਾ ਪਿਆ ਵੀ ਭਾਈ ਮੈਂ ਅਮਰੀਕਾ 'ਚ ਬੈਠਾ, ਮੈਂ ਯੂਐਨ ਦੇ ਸਾਹਮਣੇ ਖਲੋਤਾ ਵਾਂ, ਮੈਂ ਖਬਰ ਚੈਨਲ ਮੈਂ ਚਲਾਉਂਦਾ ਤੁਹਾਡੇ ਕਿ ਤੁਸੀਂ ਚਲਾਉਂਦੇ ਹੋ ਆਪਣੇ ਚੈਨਲ? ਨਹੀਂ ਨਹੀਂ ਸੋਸ਼ਲ ਮੀਡੀਆ 'ਤੇ ਆਈ ਭਾਈ, ਸੋਸ਼ਲ ਮੀਡੀਆ 'ਤੇ ਨਹੀਂ, ਆਪਣੇ ਚੈਨਲ ਦੇਖੋ ਆਜ ਤੱਕ ਤੋਂ ਲੈ ਕੇ ABP ਤੋਂ ਲੈ ਕੇ ਉਹਨਾਂ ਨੇ ਇਹ ਰੋਲਾ ਪਾ ਪਾ ਕੇ ਚੈਨਲ ਮੈਂ ਚਲਾਉਂਦਾ? ਮੈਂ ABP 'ਤੇ ਬੋਲ ਰਿਹਾ ਹਾਂ, ਹਮਨੇ ਨਹੀਂ ਚਲਾਈ, ਆਪ ਸਾਬਿਤ ਕਰ ਦਿਓ ਕਿ ਹਮਨੇ ਚਲਾਈ। ਚੈੱਕ ਕਰ ਲਓ ਸੋਸ਼ਲ ਮੀਡੀਆ 'ਤੇ ਜਾ ਕੇ, ਤੁਹਾਡੀ ਸਭ ਤੋਂ ਪਹਿਲਾਂ ਪੰਜਾਬੀ 'ਚ ਖਬਰ ਆਈ ਹੋਈ ਹੈ, ਸਭ ਤੋਂ ਪਹਿਲਾਂ ABP ਨੇ ਕੱਢੀ ਸੀਗੀ ਕਿ ਉਸਦਾ ਐਕਸੀਡੈਂਟ ਹੋ ਗਿਆ। ਚੈੱਕ ਕਰੋ ਜਾ ਕੇ ਹੁਣੇ, लेट्स फिगर इट आउट द ऑनेस्ट कौन गल करदा। अच्छा आप चेक करो, आप तमाशा देख रहे थे, आपने इसका विरोध का वीडियो क्यों नहीं डाला कि मैं जिंदा हूं? आपने तो दो दिन बाद डाला, 5 जुलाई को आया आपका वीडियो। पाजी दो पैसे दे, कुत्ते दा भौंकदे रहंदे, मैं हर कुत्ते दा जवाब दूंगा जाके। ਹੁਣ ਇਹ ਤਾਂ ਰੋਜ਼ ਭੌਂਕਦਾ ਮੀਡੀਆ ਤੁਹਾਡਾ, ਦੇ ਕੀਪ ਔਨ ਕਰਾਇੰਗ ਫਾਉਲ, ਦੇ ਕੀਪ ਔਨ, ਤੁਹਾਨੂੰ ਕੀ ਲੱਗਦਾ ਮੇਰੇ ਪੱਲੇ? ਆਪਨੇ ਖੁਦ ਇਹ ਆਪਨੇ ਖੁਦ ਕੀਤਾ ਥਾ ਜਾਂ ਹੋ ਗਿਆ ਥਾ? ਇਹ ਪਾਜੀ ਤੁਹਾਡੇ ਮੀਡੀਆ ਨੇ, ਇਹ ਤੁਹਾਡੇ ਮੀਡੀਆ ਨੇ ਕਿਹਾ ਸੀ ਉਹ ਦੇਵਰ, ਉਹ ਜਿੱਦਾਂ ਹੁੰਦਾ ਨਾ, ਉਹ ਕਹਿੰਦਾ, ਮੈਨੂੰ ਕਹਾਵਤ ਨਹੀਂ ਆ ਰਹੀ, ਉਹ ਕੁੱਤਾ ਹੁੰਦਾ ਨਾ ਉਹਨੂੰ ਛਿਛੜਿਆਂ ਦੇ ਸੁਪਨੇ ਆਉਂਦੇ ਹੁੰਦੇ ਆ, ਉਹ ਇਦਾਂ ਦੇਖਦਾ ਸੁੱਤਾ। ਦੈਟਸ ਵਾਟ ਦ ਮੀਡੀਆ ਵਾਸ ਡੂਇੰਗ ਵੀ, ਕਿਸੇ ਤਰੀਕੇ ਨਾਲ ਪੰਨੂ ਮਰ ਜੇ, ਚਲ ਝੂਠੀ ਸੱਚੀ ਖਬਰ ਅਸੀਂ ਫੈਲਾ ਦਈਏ। ਦਿਸ ਇਜ਼ ਨਾਟ ਗੋਇੰ ਟੂ ਹੈਪਨ, ਵੀ ਆਰ ਗੋਇੰ ਟੂ ਫਿਨਿਸ਼ ਦਿਸ ਲਾਈਨ ਵਿਚ ਇਜ਼ ਦ ਇੰਡੀਪੈਂਡੈਂਸ ਆਫ ਪੰਜਾਬ। ਪਰ ਜਦ ਕਿਸੇ ਦੀ ਡੈਥ ਹੋਈ ਨਹੀਂ ਤਾਂ ਖਬਰ ਫੈਲਾਉਣ ਦੇ ਕੋਈ ਡੈਥ ਥੋੜਾ ਹੋ ਜਾਏਗੀ, ਤੇ ਫਿਰ ਤੁਸੀਂ ਕਿਉਂ ਖੜਾਈਆਂ ਖਬਰਾਂ? ਮੀਡੀਆ ਨੂੰ ਪੁੱਛੋਗੇ ਸਰ? ਤੁਸੀਂ ਮੈਨੂੰ ਕੋ ਪੁੱਛਦੇ ਪਏ ਹੋ? ਆਪਣੇ ਮੀਡੀਅਮ ਨੂੰ, ਆਪਣੇ ਨਾਲ ਦੇ ਜਰਨਲਿਸਟਾਂ ਨੂੰ ਪੁੱਛੋ ਜਿਹੜੇ ਚੀਖ ਮਾਰ ਮਾਰ ਕੇ ਕਹਿ ਰਹੇ ਸੀ, ਪਹਿਲਾਂ ਨਿੱਜਰ ਉਡਾਤਾ, ਫਿਰ ਪੰਨੂ ਉਡਾ ਦਿੱਤਾ, ਫਿਰ ਅਸੀਂ ਰਹਿਣ ਹੀ ਕੋਈ ਨਹੀਂ ਦੇਣਾ। ਮੈਂ ਤਾਂ ਨਹੀਂ ਚਲਾਈ ਇਹ ਖਬਰ, ਤੁਸੀਂ ਚਲਾਈ ਹੈ ਸਾਰਿਆਂ ਨੇ ਸਾਹਿਬ। ਥੋੜਾ ਜਿਹਾ ਤੇ ਆਨੈਸਟੀ ਕਰੋ, ਥੋੜਾ ਜਿਹਾ ਆਪਣੇ ਧਰਮ ਦੇ ਨਾਲ ਆਨੈਸਟੀ ਕਰੋ ਭਾਜੀ, ਇਦਾਂ ਨਾ ਕਰੋ, ਬਿਲਕੁਲ ਸ਼ੁਰੇਆਮ ਕਾਲਾ ਝੂਠ ਨਾ ਬੋਲੋ। ਮਿਸਟਰ ਪੰਨੂ ਜੀ, ਕੂਲਰ, मैं ये कह रहा हूँ कि अगर आपको भारत आने से डर लगता है और आप मान लीजिए कि कनाडा में चुनाव लड़के सिखों के लीडर नहीं बनना चाहते हैं, तो क्या आप ये जो प्रोपेगेंडा है, मैं ये मान लूं कि आप जब तक चाहेंगे तब तक चलाते ही रहेंगे? नहीं सर, जिन्नी देर एक मिनट सुन लो, जे भारत एग्री हुंदा भी असीं रेफरेंडम करावांगे ते मैं सवेरे आ जाना, जे भारत नहीं कराएगा तो जे असी फिर UN को जावांगे तो UN नहीं कराएगा तो फिर मैं आ जाऊँगा, जे UN नहीं कराएगा फिर आखिरी हथियार फौजा का रह जाता, फिर फौजा लैके चढ़ाई कर देंगे, फिर आ जाएंगे। आप UNO में कब जाओगे रेफरेंडम के लिए, और आप बताइए मुझे आज की आप कब वहां पे अपील दाखिल कर रहे हो? आप 2025 च उम्मीद है, इट कैन चेंज आल्सो। ऐसा चलिए मान लेते हैं, हाँ जी एक सेकेंड ब्रीफ में बताइएगा, मान लेते हैं दो मिनट के लिए कि आपको कह दिया कि ठीक है आपने खालिस्तान बना लो, आप मुझे बताइए आपके पास क्या एजेंडा है कि खालिस्तान बनने के बाद सिक्योरिटी, इकोनॉमी, नेशनल अफेयर्स को लेके, करेंसी को लेके आप कैसे रन करेंगे? कोई एजेंडा है आपके पास? तुम्हारे को सिगा इंडिया कोई एजेंडा है? इंडिया आजाद होया, ऐसे चलता कोई भी मुल्क? ਤੁਹਾਨੂੰ ਕੀ ਲੱਗਦਾ ਵੀ ਪੰਜਾਬ ਜਿਹੜਾ ਹੈਗਾ ਉਹ ਭੁੱਖਮਰ ਮਰੀ ਹੋਈ ਹੈ ਜਿੱਦਾਂ ਬਾਕੀ ਇੰਡੀਆ 'ਚ ਮਰੀ ਹੈ? ਵੈਨ ਵੀ ਆਰ ਪ੍ਰੋਡਿਊਸਿੰਗ, ਖੁਦ ਹੀ ਮੰਨ ਲਿਆ ਨਾ, ਪਹਿਲੇ ਆਪ ਕਹਿ ਰਹੇ ਸੀ ਕਿ ਬੜਾ ਬੁਰਾ ਹਾਲ ਹੈ, ਅਬ ਕਹਿ ਰਹੇ ਕਿ ਭੁੱਖਮਰੀ ਨਹੀਂ ਹੈ, ਤੁਹਾਨੂੰ ਤਾਂ ਮੈਂ ਕਹਿ ਰਿਹਾ ਤੁਹਾਡੇ ਭੁੱਖਮਰੀ ਹੈ ਪੰਜਾਬ 'ਚ ਨਹੀਂ ਹੈ ਭਰਾਵਾ, ਸੁਣ ਲਓ ਗੱਲ, ਲਿਸਨ ਟੂ ਮੀ ਵੈਰੀ ਕੇਅਰਫੁਲੀ ਪਲੀਜ਼, ਤੁਸੀਂ ਵੀ ਥੋੜ੍ਹੇ ਠੰਡੇ ਹੋ ਕੇ ਸੁਣੋ ਤਾਂ ਸਹੀ ਨਾ, ਤੁਸੀਂ ਜਵਾਬ ਨਹੀਂ ਸੁਣਦੇ, ਸਵਾਲ ਕਰਦੇ ਹੋ ਤੁਸੀਂ। ਪੰਜਾਬ ਦੇ ਵਿੱਚ 27 million ਬੰਦੇ ਆ ਐਂਡ 400 million ਦੀ ਵੀਟ ਅਤੇ ਰਾਈਸ ਪ੍ਰੋਡਿਊਸ ਹੈ, ਅਸੀਂ ਤੁਹਾਨੂੰ ਫੂਡ ਦਿਆਂਗੇ ਤਾਂ ਜੇ ਤੁਸੀਂ ਸਾਨੂੰ ਪੈਸੇ ਦਿਓਗੇ, ਅਸੀਂ ਤਾਂ 27 million ਆ, ਅਸੀਂ ਤੁਹਾਨੂੰ ਪਾਣੀ ਦਿਆਂਗੇ ਤਾਂ ਜੇ ਤੁਸੀਂ ਪੈਸੇ ਦਿਓਗੇ, ਨਹੀਂ ਤਾਂ ਤੁਹਾਡਾ ਅਸੀਂ ਗਲਾ ਘੁੱਟ ਦਿਆਂਗੇ। ਪੈਸੇ ਹੈ ਇੱਥੋਂ ਖਰੀਦਣ ਕੇ, ਪੈਸੇ ਕਹਾਂ ਸੇ ਜਾਤੇ, ਆਪਕੋ ਪਤਾ ਪੰਜਾਬ ਕੀ ਫਸਲ ਕੌਣ ਖਰੀਦਤਾ ਹੈ? ਤੇ ਤੁਸੀਂ ਨਾ ਖਰੀਦੇ ਹੋ, ਅਸੀਂ ਲੈ ਜਾਂਗੇ, ਅਸੀਂ ਓਪਨ ਮਾਰਕੀਟ ਚ ਲੈ ਜਾਂਗੇ। MSP ਪਤਾ ਵੀ ਹੈ ਕਿਆ ਹੁੰਦੀ ਹੈ ਭਾਈ ਜੀ? ਉਹ ਤਾਂ ਤੁਸੀਂ ਸਿੱਖਾਂ ਨੂੰ ਮਾਰਨ ਵਾਸਤੇ ਰੱਖੀ ਹੋਈ ਹੈ, ਅਸੀਂ ਓਪਨ ਮਾਰਕੀਟ ਚ ਕਰ ਦਾਂਗੇ ਸਾਰੀ, ਤੁਸੀਂ ਤਾਂ ਨਹੀਂ ਖਰੀਦਦੇ, ਤੁਸੀਂ ਤਾਂ ਖਰੀਦਦੇ ਹੋ ਕਿਉਂਕਿ 400 million ਭਾਜੀ, ਤੁਸੀਂ ਤਾਂ ਖਰੀਦਦੇ ਹੋ, 400 million ਬੰਦਾ ਭੁੱਖਾ ਮਰਨਾ ਹੈ ਤਾਂ ਤੁਸੀਂ ਪੈਸੇ ਦਿੰਦੇ ਹੋ, ਨਾ ਦਿਓ ਤੁਸੀਂ ਪੈਸੇ? ਅਸੀਂ ਆਜ਼ਾਦੀ ਚ ਤੁਹਾਨੂੰ ਆਖਰੀ ਜੀ ਆਖਰੀ ਆਖਰੀ ਸਵਾਲ ਜੀ ਜੀ ਮੈਨੂੰ ਲੱਗਦਾ ਹੈ ਕਿ ਆਪਕੋ ਵਿਦੇਸ਼ ਮੈਂ ਬੈਠ ਕੇ ਬੜੇ ਬੜੇ ਭਾਸ਼ਣ ਦੇਣੇ ਕੀ ਬਜਾਏ ਔਰ ਪੁਰਾਣੀ ਬਾਤੇ ਰਿਪੀਟ ਕਰ ਕਰਕੇ ਆਪਣੀ ਬਾਤ ਰੱਖਣੇ ਕੀ ਬਜਾਏ ਪੰਜਾਬ ਮੈਂ ਆਉਣਾ ਚਾਹੀਏ, ਆਪਣਾ ਫੈਨ ਬੇਸ ਦੇਖਣਾ ਚਾਹੀਏ ਔਰ ਯਹਾਂ ਆ ਕੇ ਆਪਣੀ ਬਾਤ ਰੱਖਣੀ ਚਾਹੀਏ, ਤਾਂ ਕਿ ਆਪਕੋ ਇਹ ਸਮਝ ਆ ਜਾਏ ਕਿ ਅਗਰ ਪਾਕਿਸਤਾਨ ਅਗਰ ਪੰਜਾਬ खालिस्तान का सपोर्टर होता या अलगाववादी होता तो सिमरनजीत सिंह मान को एक बाई इलेक्शन जीतने के लिए 32 साल ना लगते, 90 के बाद रोज जो है वो हार्डलाइनर थिंकिंग के लोग जो है वो चुनाव जीत रहे होते, आज तक कोई नहीं जीता 90 के बाद, तो पंजाब अमन शांति चाहता है तभी ना। सर हुण तुसीं सुन लियो जवाब, मैं बिल्कुल पंजाब आवांगा जदों खालिस्तान रेफरेंडम दीआं वोटां ऑफिशियली ते जदों ग्लोबली अनाउंस होणगीआं,
जे भारत मेनू अतवादी दस के फिर सुन तो लो जवाब तो सुन लो सर फिर तुम सवाल दोबारा पूछ लियो मैं बिल्कुल आवांगा ना मैं गोली तो डरदा ना मैं तुहाडी हुकूमत तो डरदा असी आजादी लैनी है ते आजादी ताई लई जा सकदी जे मैं जिंदा रहांगा राइट तुसी चाहुंदे हो भी मर जाए जिदा उदन तुसी झूठा बोले सी बाकी रही गल वोटां दी जिहड़ियां तुसी वार वार सिमरनजीत सिंह मान अलगवादी की गल करदे हो मैं पहलों भी पहले शुरू च ही दस चुका असी भारत के संविधान नू नहीं मानते असी भारत के संविधान थले वोटां नू नहीं मानते जिदन सवाल यह होएगा कि की पंजाब भारत का हिस्सा हजे रहना चाहता कि अलग मुल्क खालिस्तान बनेगा वह वोटां दे विच असी हिस्सा लाँगे तुसी करवा दो वोटां मैं आ जाऊँगा दैट्स इट सिर्फ पंजाब दी वोट च उदों हिस्सा लेना जो आजादी के उत्ते अदरवाइज नहीं लेंदे असी बहुत बहुत शुक्रिया मिस्टर पन्नू आप इतनी देर के लिए हमारे साथ जुड़े लेकिन मैं ये चाहता हूँ कि ये नफरत भरी बातें छोड़कर आप थोड़ा सदबुद्धि से काम लें और कायदे कानून और दायरे में रह के अगर काम करेंगे तो बहुत बेटर होगा बहुत बहुत शुक्रिया आपका थैंक यू वेरी मच जी रविंद्र पाजी थैंक यू वेरी मच